असलामुअलैकम जी ते चढ़दे पंजाब वाले मेरे मित्र भरावां नूं प्यार भरी सति श्री अकाल। मैं आ सुहेल ज़िया गिरेवाल ते तुसी देख रहे हो काका कनेडा प्रोडक्शन यूट्यूब चैनल पंजाबी शौकी कबूतरां दे। अज पहुंचिया जी तहसील गोजरे दा पिंड 44 गाफवे ककड़ा, उत्थे दे बड़े ही मशहूर कबूतरबाज बाबा जी समुद्री आ, तहसील समुद्री आ जी। हाँ जी, पिंड 44 गाफवे ककड़ा जी, तहसील समुद्री, उत्थे पहुंचे हाँ बाबा जी हुणा कोल, बाबा जी अली अहमद हुणा कोल। बहुत ही पुराने खिडारी हैं माशाला, कबूतरबाजी का एक बड़ा वड्डा नाम आ जी। बाबा जी हुणा कोल अज असीं पुछांगे कि बाबा जी हुणा नूं कबूतरबाजी का शौक किहदे वल देख के पिया, कित्थे कित्थे कबूतरबाजी की आ। बाबा जी के बहुत ज़्यादा माशाला शागिर्द भी ने, हाजी माजिद जिहड़े आ उन्हां दा इंटरव्यू आपां कीता, बाबा जी दे शागिर्दां विचों इक मशहूर खिडारी। बाकी गल्लां असीं बाबा जी हुणा कोल पुछांगे। अस्सलाम वालेकुम जी। वालेकुम सलाम, की हाल चाल है बाबा जी? खैर जनाब, बहुत बहुत शुक्रिया जनाब तुहाडा, जिहड़ा इंटरव्यू लैण आए जे मेरा, ते चैनल ये बंद ना करो, चैनल बहुत अच्छा है। हाँ जी, है जी, हाँ जी, ते बहुत दुनिया नू खुश होकर वेखदी है। असीं बाबा जी उन्हां दा बड़ा शुक्रिया अदा करदे हां कि साडे चैनल दे बारे उन्होंने एडे चंगे दस्सिया। ते जिहड़ा कबूतरबाजी दा बाबा जी शौक आ, हाँ जी, ये थोड़ी किन्नी उम्र सीगी जदों तुहानूं शौक पिया कबूतरबाजी दा, ते किहदे वल देख के तुहानूं कबूतरबाजी दा शौक? बेशक बेशक, हाँ जी, तुहानूं मैं तीसरी जमात पढ़दा सी। अच्छा जी, जदों शौक मैनूं शुरू होया, हाँ जी, करदिआं करदिआं गोहरे दे फिरोजपुर दे उस्ताद सी गामा, बहुत वड्डा कबूतरबाजी दे विच इक नाम सीगा, नाम सी, हाँ जी। असीं बच्चे ही उन्होंने उत्थे इत्थे आण के आपस में रिश्तेदारां नाल बाजी छड्डी। अच्छा जी, उन्हां दे असीं कबूतर लाउंदिआं वेख्या, कोठे वाले कबूतर सी पहले, साढ़े तीन जमातां जदों पढ़दिआं छड्डे रखे। अच्छा जी, उन्हां नाल इक बग्गा सराव वाला आया, उन्हें आख्या इन्हां नूं दफ़ा कर, तैनूं असीं चंगे देईए। अच्छा जी, उहने जी मैनूं दो लिया ते उह सारे मेरे चौके लै गया। हाँ जी, ते दो लिया ते उह टालियां ते बहि जा करन। हाँ जी, फिर दोस्त ते इक तों लिआंदे बच्चे। अच्छा जी, लिआण के मसीह सी इत्थे मुख्तार, उहदे चंगे कबूतर सी, उसे ही बाजी च कबूतर जगदें गया ते उह वापस इत्थे लिआंदा, उहदे बच्चे जिहड़े उह मैं काबू कीते। उह जिहड़े मुख्तार मसीह सीगे जी, हाँ जी, उहनां दे छतरी वाले कबूतर सी? छतरी वाले। अच्छा जी, सी उह लिआण के मैं फिर ना शाखा भलेरिया बशीरा सी इक, अच्छा जी, जट उहदे शाखे मशहूर सी, उह दोवें मेल करके मैं बच्चे लए। अच्छा जी, लै के ते थोड़े जिहे हुशियार हुंदे गए रखदे रहे, उहो ही गोहरे वाले। हाँ जी, जदों इश्क हो गया कबूतर उड्डण लग पे थोड़े बहुते, उस्ताद कोई नहीं सी अजे मैं फड़िया। अच्छा जी, उम्र थोड़ी उदों किन्नी हो गई? उम्र सारी 18-20 साल दी सी। अच्छा जी, जे टाइम 47 दा मेला लगता सी। अच्छा, इत्थे आ के उन्होंने बाजी लई बंदा कोई ना लभना। हाँ जी, कबूतरबाजी थोड़ी सी। हाँ जी, उन्हें मैनू लभ लेना। अच्छा जी, बाजी क्योंकि उदों कबूतरबाजी बहुत ही घट घट सी। हाँ जी, वह मेले तो मैनू लभ लेना आखड़ा बाजी पा, तो मैं डरदा पहले ही उन्होंने तो अपना कबूतर सामना शुरू कर लेता सी। अच्छा, अद्धे माघ तो शुरू करता ही। हाँ जी, 25 चेतर की बाजी होंगी सी। अच्छा जी, मैं थोड़ा हम एक गल पूछ लगा। हाँ जी, जदों तुसीं कबूतर सामदे सीगे, हाँ जी, उदों किस तरीके नाल कबूतर सामदे सी? उस कबूतर नूं ठंडा रखना। अच्छा जी, बदाम देने रजवें। अच्छा जी, ये वेख के बदाम बदूम उदों दिंदे सी? उदों दिंदे सी जी। ठीक, 4-4.5 किलो मेरा कबूतर बदाम खा जांदा ही। हाँ जी, वो उस्ताद बंदे सी, मैं अनजाण सी। थोनूं उदों कबूतर उड़ाने दे बारे बिल्कुल पता? बिल्कुल पता नहीं सी। अच्छा जी, फिर लग गया लौंग लाचियाँ का पता भी इन्हां नाल काढ़ा देख के गर्म हो जाते ने। अच्छा जी, असी फिर जी जदों उन्होंने बाजी लाउणी शुरू कर दी, साड़ी 50 रुपया की बाजी लगी है सखीरे चक की। अच्छा जी, उन्हें भी उसे नसल चो छड्या, मैं भी उसे नसल चो छड्डी। अच्छा, तुसीं नवें पिंड जाके दोवें कबूतर छड्डे? छड्डे। अच्छा जी, उन्हां दी आउंदी जांदी रही, मेरी खलोती रही। अच्छा जी, थागी जा जा के फिर 1:30 बजे चक्कर मारिया उन्होंने। अच्छा जी, आण के मेरे पिंड ही आ गए। उन्हां दी? उन्हां दी। अच्छा, थोड़े वाली उत्थे ही रस्ते च आउंदी। हाँ जी, पानी लगता ही बराबर 2:30 बजे डिग पी। अच्छा जी, तो साढ़े वाली कबूतरी घर आन खलोती, सानू इन्हें हेरा फेरिया का पता नहीं ही, उन्होंने पता ही पुराने ही, वो साढ़े मगर आए भी फिर लिया ला के लिया के छड ना दे। अच्छा जी, असी जी उस गल के कैटागरी नहीं, साढ़े पता नहीं जान बंदे ही बच्चे। अच्छा, तो नाले अज तक जिंदगी लंघ गई, मैं ये काम भी नहीं करा के राजी। अच्छा, दो नंबर काम नहीं किया। हाँ जी, लो जी बाजी बराबर हो गई। हाँ जी, उस तो बाद जी उ कबूतरी लिजा के छी, वो कि हारा की कबूतरी से? बेदाग चिट्टी अख दी। अच्छा जी, चिट्टी सफेद? सफेद। अच्छा जी, उन्हें कबूतर दसोगी जी दस दें? मैं शाह खरे आके जोड़ा लाया। जोड़ा लाया। अच्छा जी, वो जी बाजी छुट्टी तो 3 दिन इन्होंने अपने रिश्तेदार शीतला चो 2 बंदे भेज के मेरे वाल, कहते बाजी छड, फिर ना तो लाउनी नहीं, उन्हें उन्हें निका न्याणा तो तू ही बन के आओ। अच्छा जी, जग्गा तो पीरू आए, उन्होंने आख्या बाजी भाई पा लो भाई अभी छड़नी है, मैं पा लो 50 रुपया की बाजी होंगी, 50 रुपया की बाजी पा ली। अच्छा जी, पा के एक मेरा दोस्त नाई सी भलेरिया। अच्छा जी, वो मैनू कहिंदा इत्थे आ कब्जा लिया ही रकबे का ऐसा, उदों असी एक दिन पहला तो वह कहें सवेरे लाँगे हूँ तो फिर असी लाँगे अच्छे तू ही ला लिया। हाँ जी,
ਉਹ ਮੈਨੂੰ ਸ਼ਾਮ ਨੂੰ ਕਹਿੰਦਾ ਉੱਥੇ ਚੱਲੀਏ ਉੱਥੇ ਸਾਂਭ ਕੇ ਅਤੇ ਆਪਾਂ ਕਬੂਤਰੀ ਗੋਖੂ ਵਾਲ ਛੱਡਣੀ। ਅੱਛਾ ਜੀ। ਜਦੋਂ ਉੱਥੇ ਜਾ ਕੇ ਰਾਤ ਚਲੇ ਗਏ ਦਿਨੇ ਕਬੂਤਰੀ ਛਡਾ ਕੇ ਮੈਂ ਉਹਨੂੰ, ਹਾਂਜੀ, ਜਦੋਂ ਇਹ ਪਾਰਟੀ ਗੋਹਰੇ ਵਾਲੀ ਉੱਥੇ ਆ ਗਈ, ਮੈਂ ਆਖਿਆ ਭਾਅ ਜੀ ਤਾਂ ਮੇਰੀ ਫਲਾਨਿਆਂ ਨੇ ਲੱਗੀ ਆ ਤਾਂ ਤੁਸੀਂ ਕਿੱਦਾਂ ਆਏ ਜੇ? ਉਹ ਵੀ ਗੋਰੋ ਨੇ ਮੈਨੂੰ ਲਾਈ ਨਹੀਂ ਦੱਸਿਆ ਵੀ ਇੱਦਾਂ ਇਹਨਾਂ ਨੂੰ ਆਖ। ਹਾਂਜੀ। ਮੈਨੂੰ ਤਾਂ ਪਤਾ ਨਹੀਂ, ਪਤਾ ਨਹੀਂ ਸੀ। ਮੈਂ ਕਿਹਾ ਜਿਹੜੇ ਬਾਜੀ ਪਾ ਕੇ ਆਇਆ ਵੀ ਉਹ ਤਾਂ ਕਿੱਥੇ ਨੇ, ਅਤੇ ਤੁਸੀਂ ਛੱਡਣੀ ਆ ਨਵੀਂ ਛੱਡ ਲਓ, ਜਿਵੇਂ ਉਹਨੇ ਮੈਨੂੰ ਪੜ੍ਹਾਇਆ ਮੈਂ ਫਿਰ ਉਹਨੂੰ ਉੱਦਾਂ ਆਖਿਆ। ਯਾਨੀ ਕਿ ਤੁਹਾਨੂੰ ਇਹ ਵੱਲ ਉਦੋਂ ਨਹੀਂ ਸੀ? ਨਹੀਂ ਸੀ। ਅੱਛਾ ਜੀ। ਜਿਸ ਟਾਈਮ ਉਹਨਾਂ ਨੂੰ ਉਹ ਪੈਲੀ 'ਚ ਚਲੇ ਗਿਆ ਨਾ, ਦੋ ਚਾਰ ਪੈਲੀਆਂ ਅਸੀਂ ਤਾਂ ਉਹੀ ਬਾਜੀ ਛੱਡਣੀ ਆ ਜੀ, ਨਹੀਂ ਤਾਂ ਅਸੀਂ ਚੱਲੇ। ਅੱਛਾ ਜੀ। ਉਹ ਜਦੋਂ ਗਏ ਦੋ ਤਿੰਨ ਪੈਲੀਆਂ ਅਸੀਂ ਫਿਰ ਆਵਾਜ਼ ਮਾਰ ਲਈ ਵੀ ਆ ਜਾਓ ਤੁਸੀਂ ਉਹਦੇ ਥਾਂ ਛੱਡ ਲਓ। ਅੱਛਾ ਜੀ। ਛੱਡ ਤੇ ਮੈਂ ਉੱਥੋਂ ਫਿਰ ਵਾਪਸ ਆਇਆ ਵੀ ਪਤਾ ਵੀ ਲਿਆਵਾਂ, ਨਾਲੇ ਢੰਗ ਹੀ ਲਿਆਵਾਂ ਵੀ ਪਿੰਡ ਖੈਰ ਸੱਲਾ ਹੀ ਆ, ਕਿਤੇ ਉਹੀ ਨਾ ਗੱਲ ਬਣ ਜੇ, ਲੋਕ ਮਜ਼ਾਕ ਡਾ ਲੈਣ ਵੀ ਦੋ ਤਿੰਨ ਭਰਾ ਉੱਥੇ ਅਤੇ ਦੋ ਭਰਾ ਪਿੱਛੇ ਸੀ ਅਤੇ ਆਪ ਕਬੂਤਰ ਡੋਲਦਾ ਫਿਰਦਾ। ਅੱਛਾ ਜੀ। ਪਿੰਡ ਆਏ ਮੇਰੇ ਦੋਸਤ ਆ ਕੇ ਖੁਆਲੀਓ, ਉਹਨਾਂ ਆਖਿਆ ਜਾ ਮੌਜ ਕਰ ਘੋੜੀ 'ਤੇ ਆਣ ਕੇ ਗੜਾ ਗੁੜਾ ਇੱਥੇ ਮਾਰਿਆ, ਉਹਨਾਂ ਆਖਿਆ ਜਾ ਬੁੜੇ ਦੇ ਮੇਲੀ ਸੀ ਸਰਦਾਈ ਪਾਣੀ ਪੀਤਾ ਅਤੇ ਆਰਾਮ ਨਾਲ ਟਿਕੇ ਰਹੇ, ਮੈਂ ਉੱਥੇ ਚਲ ਗਿਆ ਬਾਜੀ। ਅੱਛਾ ਜੀ। ਉੱਥੇ ਜਾਂਦਿਆਂ ਨੂੰ ਮੇਰਾ ਦੋਸਤ ਉਹ ਬਾਬਾ ਗਾਵਾਂ ਬੁੱਢਾ ਸੀ, ਦੋਵੇਂ ਖਾਲ 'ਚ ਘੁਲ ਰਹੇ, ਕਬੂਤਰ ਆਉਣ ਜਾਣ ਆਉਣ ਜਾਣ, ਬੜਾ ਤਗੜਾ। ਜਿਹੜੀ ਉਹਨਾਂ ਨੇ ਕਬੂਤਰੀ ਖੁਦ ਹੀ ਛੱਡੀ ਜੀ? ਕਾਲਾ ਚੀਨਾ ਉਹਨਾਂ ਛੱਡਿਆ। ਅੱਛਾ ਜੀ। ਮੈਂ ਉਹੀ ਕਬੂਤਰੀ ਚਿੱਟੀਆਂ ਖਾਲੀ ਛੱਡ। ਅੱਛਾ ਜੀ, ਠੀਕ ਹੈ। ਆਉਣ ਜਾਣ ਬਰੀਕ ਹੋਏ। ਹਾਂਜੀ। ਜਦੋਂ ਮੈਂ ਪਹੁੰਚਿਆ ਉੱਥੇ ਤਿੰਨ ਸਾਢੇ ਤਿੰਨ ਦੇ ਕਰੀਬ ਉੱਥੇ ਪਹੁੰਚ ਗਿਆ। ਅੱਛਾ ਜੀ। ਟਾਂਗੀ ਲੈ ਕੇ। ਅੱਛਾ। ਬਲਕਿ ਜਾਂਦਿਆਂ ਮੇਰੇ ਸਾਈਕਲ ਦੀਆਂ ਘੁਰੀਆਂ ਵੀ ਨਿਕਲ ਗਈਆਂ, ਬਸ ਸਾਈਕਲ ਕਿਸੇ ਨੂੰ ਫੜਾ, ਟਾਂਗੀ ਕਿਸੇ ਨੂੰ ਫੜਾਈ, ਮੈਂ ਫਿਰ ਤੁਰ ਕੇ ਗਿਆ। ਅੱਛਾ ਜੀ। ਉਹਦੇ ਜਾਂਦਿਆਂ ਨੂੰ ਜਦੋਂ ਮੈਂ ਜਾ ਪਹੁੰਚਿਆ, ਇੱਕ ਸੀਤਲਾ ਲੋਮ ਵਕਤ ਮਾੜੇ ਉਹਨਾਂ ਦੇ ਕਬੂਤਰ ਆਣ ਕੇ ਰਲਿਆ, ਰਲ ਕੇ ਤਰਾ ਹੋ ਗਏ। ਅੱਛਾ। ਉਹ ਜਦੋਂ ਤੁਰੇ ਸੀਤਲਾਂ ਨੂੰ ਲੈ ਕੇ ਤੁਰਿਆ, ਉਹਨਾਂ ਦਾ ਕਬੂਤਰ ਉਹਦੇ ਮਗਰੇ ਹੀ ਚਲੇ ਗਿਆ ਅਤੇ ਆਪਣੀ ਕਬੂਤਰੀ ਖਲੋ ਗਈ, ਅਤੇ ਫਿਰ ਮੈਂ ਪਿੰਡ 'ਚ ਵੀ ਕਦੇ ਨਹੀਂ ਹਿਲਾਈ, ਜਿਹੜੀ ਰੜੀ ਹੋਣੀ ਉੱਥੇ ਜਾ ਕੇ ਛਣਕਾਰ ਦੇਣਾ ਅਤੇ ਉੱਥੇ ਮੇਰੀ ਕਬੂਤਰੀ ਪੈ ਜਾਂਦੀ ਸੀ। ਅੱਛਾ ਜੀ। ਜਿੱਤ ਲਈ। ਕਿੰਨੇ ਵਜੇ ਜਿੱਤੀ ਜੀ ਤੁਸੀਂ? ਇਹ ਸਾਢੇ ਤਿੰਨ ਚਾਰ ਦੇ ਕਰੀਬੋਂ ਭੱਜ ਗਿਆ। ਅੱਛਾ। ਇਹ ਮੌਸਮ ਕਿਹੜਾ ਸੀ, ਤੁਹਾਨੂੰ ਯਾਦ ਆ ਵੀ ਕਿਹੜਾ ਮੌਸਮ ਸੀ? ਹਾਂਜੀ, ਸਖਤੀ ਜੇਠ ਦੀ। ਜੇਠ ਦੀ? ਹਾਂਜੀ। ਅੱਛਾ। ਬੜਾ ਹੀ ਤਕੜੇ ਕਬੂਤਰ ਸੀ ਉਹ ਜਿਹੜੇ ਸੀ। ਅੱਛਾ। ਹਾਂਜੀ। ਬਾਬਾ ਜੀ ਗਾਮੇ ਹੋਣਾ ਵਾਲੇ? ਨਾ ਨਾ ਨਾ, ਸਾਈ ਮੁਖਤਾਰ ਦੇ ਜਿਹੜੇ ਬਸ਼ੀਰੇ ਵਾਲੇ, ਮੈਂ ਮੇਲਦਾਰ। ਅੱਛਾ ਜੀ, ਤੁਸੀਂ ਜਿਹੜੇ ਮੇਲਦਾਰ ਕਰੇ। ਅੱਛਾ ਜੀ। ਬਾਅਦ ਹੀ ਤੁਸੀਂ ਸਾਢੇ ਤਿੰਨ ਵਜੇ ਜਿੱਤ ਲਈ? ਅੱਛਾ ਜੀ। ਫਿਰ ਜੀ 10 ਸਾਲ ਹੋਣੇ ਆ ਕੋਈ ਮੇਲੇ 'ਤੇ ਨਾ ਮੈਨੂੰ ਘੇਰ ਲੈਣਾ, ਮੈਂ ਤਕੜਾ ਕਰਕੇ ਇਹਨਾਂ ਨੂੰ ਸਿੱਧਾ ਹੀ ਛੱਡ ਦੇਣਾ। ਅੱਛਾ ਜੀ। 70 ਕਬੂਤਰ ਆਇਆ, ਫਿਰ 7 ਕਬੂਤਰ ਚੰਦੋ ਵਟਾਲੇ ਹੋ ਗਏ। ਅੱਛਾ ਜੀ। ਹੁਣ ਉਹ ਉਹਨਾਂ ਨੇ ਗਰਮ ਕੀਤੇ ਯਾਰ, ਉਹਨਾਂ ਨੇ ਉੱਦਾਂ ਹੀ ਮੁੱਠ ਲਾਤੀ। ਅੱਛਾ ਜੀ। ਉਹ ਮੇਰਾ ਲੇਕਿਨ ਬਦਾਮ ਬਦੂਮ ਤੁਸੀਂ ਪਾਉਂਦੇ ਸੀ ਪੂਰਾ? ਅੱਛਾ ਅੱਛਾ। ਬਦਾਮ ਖੁੱਲ੍ਹੇ ਪਾਏ ਸੀ, ਸਿਰਫ ਗਰਮ ਨਹੀਂ ਕੀਤਾ ਨਾ ਪਤਾ ਸੀ, ਯਾਨੀ ਕਿ ਖੇਡ ਨਹੀਂ ਸੀ ਆਉਂਦੀ ਆਉਂਦੀ। ਅੱਛਾ। ਮੈਂ ਉੱਥੇ ਛੱਡਤਾ, ਛੱਡ ਕੇ ਤਾਂ ਇਹਨਾਂ 6 ਅਸਮਾਨ ਜਾ ਵੜੇ, ਮੇਰਾ ਉੱਥੇ ਠੱਪੇ ਮਾਰਦਾ, ਫਿਰ ਮੇਰਾ ਯਾਰ ਵੀ ਮੇਰੇ ਤੋਂ ਪਰਾਂ ਹੋ ਗਿਆ। ਅੱਛਾ। ਮੈਂ ਕਿਹਾ ਅੱਛਾ, ਸ਼ਾਮ ਨੂੰ ਦੱਸੂੰ ਤੈਨੂੰ। ਸ਼ਾਮ ਨੂੰ ਮੈਂ ਮਜ਼ਾਕ ਕੀਤਾ, ਇੱਕ ਆ ਘੋੜੀ ਦਾ ਇਹਦਾ ਵੱਡਾ ਭਰਾ ਮਸਤਾ ਹੁੰਦਾ ਸੀ, ਇਹਦਾ ਕਬੂਤਰ ਬੜਾ ਤਗੜਾ, ਭਰੀ ਢੰਗ 'ਤੇ 6 ਵਜੇ ਪੈਂਦਾ ਸੀ। ਅੱਛਾ। ਉਹ ਆਪਣੀ ਸਰਾਵਾਂ ਤੋਂ ਆਇਆ ਸੀ ਲਾਲ ਚੀਨਾ। ਅੱਛਾ ਜੀ। ਗੋਰੇ ਵਾਲੇ ਨੂੰ ਦੋ ਨੂੰ ਮੈਂ ਮਜ਼ਾਕ ਕੀਤਾ, ਮੈਂ ਕਿਹਾ ਮੈਂ ਕਿਤਾਬ ਖਿਲਾਈ ਆ ਰਾਵਲ ਤੋਂ, ਇੱਕ ਤੋਂ ਤੁਹਾਡੇ 1:30 ਵਜੇ ਇਕੱਠੇ ਜਾਣੇ। ਮਜ਼ਾਕ ਜਦੋਂ ਕੀਤਾ, ਅੱਲਾ ਨੇ ਗੱਲ ਹੀ ਇਹ ਬਾਈ 1:30 ਵਜੇ ਦੋਵੇਂ ਹੀ ਕੱਟੇ ਗਏ, ਤੀਸਰੀ ਨਾਗਰੇ ਵਾਲੇ ਬਸ਼ੀਰਤ ਦੀ ਬਰਕਤ ਦੇ ਮੁੰਡੇ ਦੀ ਵੀ ਕੱਟੀ। ਅੱਛਾ ਜੀ। ਬਸ਼ੀਰ ਵਾਲੇ ਨਾਗਰੇ ਦਾ ਬੜਾ ਵੱਡਾ ਨਾਮ, ਵੱਡਾ ਮਸ਼ਹੂਰ, ਉਹਦੇ ਨਾਲ ਵੇਚਾ ਪਿਆ ਸੀ ਮੇਰਾ ਜਲੰਧਰ। ਅੱਛਾ ਜੀ। ਹਾਂਜੀ, ਉਹ ਗੱਲ ਬਾਅਦ 'ਚ ਫਿਰ ਬਾਅਦ 'ਚ ਦੱਸ। ਹਾਂਜੀ। ਜੇ ਟਾਈਮ ਸਰਕਾਰ ਇਹ ਹੋਇਆ ਕੰਮ, ਅਤੇ ਕਬੂਤਰ ਸ਼ਾਮ ਨੂੰ ਉਹਨਾਂ ਦੇ 3 ਕੱਟੇ ਗਏ, 4 ਰਹਿ ਗਏ। ਅੱਛਾ ਜੀ। ਸੀਤਲਾ ਵਾਲੇ ਬਤਲਕਾ ਕਬੂਤਰ ਸ਼ਾਖਾ ਲਾਉਣ ਲੱਗਿਆਂ ਫੜ ਲੱਗਿਆ, ਹਨੇਰੇ 'ਚ ਵੜ ਗਿਆ। ਅੱਛਾ ਜੀ। ਨਾਈ ਮੇਰੇ ਬੇਲੀ ਦਾ ਡੱਬਾ, ਮੇਰਾ 70 ਵਾਲਿਆਂ ਦਾ, ਅਤੇ ਰਹਿ ਗਏ 470 ਜੀ ਸਾਡੇ ਇਲਾਕੇ ਵਿੱਚ। ਹਾਂਜੀ। ਅੱਛਾ, ਉੱਥੋਂ ਦਾ ਰਹਿ ਗਿਆ। ਭੱਟੀ ਡਾਉਂਦੇ ਇੱਥੇ ਬੜੇ ਕਬੂਤਰ। ਹਾਂਜੀ, ਬੜੇ ਪੁਰਾਣੇ ਜੀ। ਹਾਂਜੀ। ਅੱਛਾ, ਜਿਹੜੇ 7 ਕਬੂਤਰ ਉੱਡੇ ਸੀਗੇ, ਹਾਂਜੀ, ਇੱਕ ਤੁਹਾਡਾ ਹੋ ਗਿਆ, ਹਾਂਜੀ, ਬਾਕੀ 6 ਖਿਡਾਰੀਆਂ ਦੇ ਸਾਨੂੰ ਨਾਮ ਦੱਸੋ ਕਿਹੜੇ ਕਿਹੜੇ ਸੀ? ਇੱਕ ਤਾਂ ਉਹੀ ਭੱਟੀ ਸੀ। ਹਾਂਜੀ, 70 ਵਾਲੇ, ਅਤੇ ਦੂਸਰਾ ਗਾਮਾ ਗੋਇਰੇ ਵਾਲਾ ਬੁੱਢਾ, ਹਾਂਜੀ, ਤੀਸਰਾ ਬੱਤਲ ਰਾਈ ਸੀ, ਬੱਤਲ ਬੱਤਲ ਉਹਨੂੰ ਕਹਿੰਦੇ ਸੀ, ਕੁਲ ਆ ਸੀਤਲਾਂ ਦਾ। ਅੱਛਾ ਜੀ। ਤਿੰਨ ਹੋ ਗਏ। ਹਾਂਜੀ। ਨਾਗਰਿਆਂ ਵਾਲੇ ਬਸ਼ੀਰ ਦੀ ਇੱਕ ਪੁੱਤਰੀ ਜੱਗਾ ਲੈ ਕੇ ਆਇਆ ਸੀ ਝੀਰ। ਹਾਂਜੀ, 4 ਹੋ ਗਿਆ। ਪੰਜਵੀਂ ਗਾਮੇ ਦਾ, ਗਾਮੇ ਵਾਲਾ ਗਿਣ ਲਿਆ ਜੀ, ਗਾਮੇ ਦਾ 6-7 ਸੀ, ਇੱਕ ਮੇਰਾ। ਹਾਂਜੀ, 7 ਚਲੋ ਹੋ ਗਿਆ ਜਿਹੜੇ ਵੀ ਸੀਗੇ, ਚਲੋ। ਹਾਂਜੀ, ਇੱਕ ਮੇਰਾ ਹੋ ਗਿਆ, 7 ਹੋ ਗਏ। ਹਾਂਜੀ। ਸ਼ਾਮ ਨੂੰ 3 ਰਹਿ ਗਏ ਸਾਡੇ। ਅੱਛਾ ਜੀ। ਇੱਕ ਤੁਹਾਡਾ ਰਹਿ ਗਿਆ, ਇੱਕ ਨਾਈ ਦਾ, ਮੇਰਾ ਜਿਹੜਾ ਪਰਾਂ ਹੋਇਆ ਸੀ ਮੇਰਾ ਯਾਰ ਮੇਰੇ ਤੋਂ। ਹਾਂਜੀ, ਉਹਦਾ ਰਹਿ ਗਿਆ, ਇੱਕ 70 ਵਾਲਾ। 70 ਵਾਲਿਆਂ ਦਾ। ਜੇ ਟਾਈਮ ਨਾਈ ਮੈਨੂੰ ਕਹਿਣ ਲੱਗਾ ਹੁਣ ਸਾਹਮਣੇ ਕਿੱਥੇ ਆ, ਮੈਂ ਆਖਿਆ ਮੈਂ ਇਹਦੇ ਕੋਲ ਹਰ ਸ਼ਾਇਦ ਦਵਾਈ ਦੀ, ਮੈਂ ਮਾਰਿਆ ਘੱਸਾ ਵੀ ਜਿੱਥੇ ਮਰਜ਼ੀ ਸਾਂਭ ਲਈਏ, ਇੱਥੇ ਹੀ ਸਾਂਭ ਲਈਏ, ਆਖੇ ਇੱਕ ਦਵਾਈ ਪਈ ਹੈ ਅਤੇ ਜੇ ਉਹ ਆ ਜਾਵੇ, ਮੈਂ ਆਖਿਆ ਯਾਰ ਚੰਗੀ ਆ ਤਾਂ ਕੋਈ ਮੰਗਵਾ ਲਾ ਮੈਨੂੰ, ਤਾਂ ਮੈਂ ਤਾਂ ਲੱਗ ਆਪਣੇ ਬੇਲੀ ਨੂੰ ਗਿਆ। ਆ ਅੱਛਾ, ਉਦੋਂ ਮੇਰੇ ਨਾਲ ਸਲਾਮ ਦੁਆ ਵੀ ਨਹੀਂ ਲਈ ਵੀ ਸਾਡੇ ਉੱਤੇ ਇਹਨੇ ਬਹਿ ਜਾਣਾ, ਅਸੀਂ ਕਿ ਉਹਨੂੰ ਮੁਲਵਜ਼ ਕਰਾਂ ਨਾਲ। ਅੱਛਾ ਜੀ। ਜੇ ਟਾਈਮ
ਉਹ ਦਵਾਈ ਦਿੱਤੀ ਕਬੂਤਰ ਉਹਦੇ ਨੇ ਤਾਂ ਕਮਜ਼ੋਰ ਸੀ ਗਲਾਚੀ ਦੇਣਾ ਸੀ ਮੇਰਾ ਵੀ ਥੋੜ੍ਹਾ ਜਿਹਾ ਗਲਾਚ ਗਿਆ ਸਵੇਰੇ ਕਹਿੰਦਾ ਤੇਰਾ ਤਾਂ ਕਬੂਤਰ ਬਣ ਗਿਆ ਮੇਰਾ ਨਹੀਂ ਬਣਿਆ ਮੈਨੂੰ ਤਾਂ ਪਤਾ ਸੀ ਵੀ ਇਹਨੇ ਬਣਨਾ ਇੱਦਾਂ ਹੀ ਆ ਮੈਂ ਤਾਂ ਮਾਲ ਚਾ ਰਿਹਾ ਹਾਂਜੀ ਉਹ ਨਹੀਂ ਕਾਰਾਗਰੀ ਤਾਂ ਨਹੀਂ ਸਹੀ ਮਾੜਾ ਜਿਹਾ ਗਰਮ ਹੋਇਆ ਤਿੰਨੇ ਕਬੂਤਰ ਉਹ 70 ਵਾਲੇ ਟਾਂਗੇ ਵਾਲੇ ਨੂੰ ਕਹਿਣ ਲੱਗੇ ਕਿ 4 ਵਜੇ ਆਈ ਮੇਰੇ ਪੈਰਾਂ ਦੀ ਮਿੱਟੀ ਨਿਕਲ ਗਈ ਵੀ ਇੰਨੇ ਅੱਜ ਉੱਡਣਗੇ ਮੁੱਠਾ ਦਿੱਤੀਆਂ 9 ਵਜੇ ਛੱਪੜ ਚੋ ਮੇਰੇ ਯਾਰ ਦਾ ਡੱਬਾ ਪੈਣ ਲੱਗ ਪਿਆ ਅੱਛਾ ਜੀ ਜਫੇ ਪਾਉਣ ਲੱਗ ਪਿਆ ਤੇ 70 ਵਾਲਿਆਂ ਦਾ 11:30 ਵਜੇ ਨਿੰਮ ਤੇ ਚੜ ਗਿਆ ਆਪਣਾ ਆਵੇ ਮਾਰੇ ਚੱਕਰ ਅਸਮਾਨ 'ਚ ਕਹਿੰਦੇ ਤੂੰ ਗੋਲੀ ਦਿੱਤੀ ਆ ਅੱਛਾ ਜੀ ਮੈਨੂੰ ਕਹਿੰਦੇ ਤੂੰ ਗੋਲੀ ਦਿੱਤੀ ਅੱਜ ਗੋਲੀ ਤਾਂ ਉਹ ਦੇਸੀ ਪਹਿਲੇ ਦਿਨ ਵੀ ਸੀ ਠੰਡਾ ਕਬੂਤਰ ਕਾਰ ਨਾ ਕਰੇ ਹਾਂਜੀ ਹਾਂਜੀ ਉਹ ਸਰਕਾਰ ਫਿਰ ਆਪਾਂ ਇਹਨਾਂ ਦੇ ਡਿੱਗ ਪਏ ਉਹ ਨਹੀਂ ਭੱਜਿਆ ਵੀ ਲਾ ਲਈਏ ਕਬੂਤਰ ਹਾਂਜੀ ਮੇਰਾ ਤਾਂ ਇੱਕ ਦਿਲ ਆ ਕੇ ਵੀ ਮੈਂ ਤੈਨੂੰ ਭਾਈ ਵਾਲੇ ਨਾ ਛੱਡਿਆ ਵੀ ਤੈਨੂੰ ਤੂੰ ਲਾ ਲਈ ਹਾਂਜੀ ਪਰ ਫਿਰ ਸੋਚ ਆਈ ਵੀ ਇਹ ਸਿਆਣਾ ਇਹਨੂੰ ਆਈ ਨਹੀਂ ਮੈਨੂੰ ਤਾਂ ਆਉਂਦੀਆਂ ਤਾਂ ਇਹਨੂੰ ਤਾਂ ਅੱਧੇ ਪੈਸੇ ਦੇਣੇ ਮੈਂ ਲਾ ਜਾ ਲਾ ਲਾ ਅੱਛਾ ਜੀ ਫਿਰ ਜੀ ਕਬੂਤਰ 2:30 ਵਜੇ ਫੁਟਕਾ ਫੁਟਕਾ ਲਾਇਆ 70 ਵਾਲੇ ਵੇਖ ਕੇ ਗਏ ਵੀ ਕਬੂਤਰ ਵਿਖਾ ਦੇਗਾ ਕਬੂਤਰ ਜਿਹੜਾ ਤੁਹਾਡਾ ਸੀਗਾ ਹਾਂਜੀ ਵੇਖ ਲਾ ਇਹ ਕਬੂਤਰ ਤੁਹਾਡਾ ਕਿਹੜੇ ਯਾਰਾਂ ਦਾ ਸੀ ਸ਼ਾਹ ਖਾਬੇ ਦਾ ਸ਼ਾਹ ਖਾਬੇ ਦਾ ਅਤੇ ਮੋਢੇ ਨਾਲ 70 ਕਬੂਤਰ ਕਿੰਨਾ ਰੱਖ ਕੇ ਤੁਸੀਂ ਛੱਡਿਆ ਸੀ ਉਦੋਂ 100-200 ਸਿਰਫ ਹੁੰਦਾ ਸੀ ਬਲਕਿ 200 ਵੀ ਨਹੀਂ ਸੀ ਹੋਇਆ 100-100 ਹੁੰਦਾ ਸੀ ਅੱਛਾ ਜੀ ਹਾਂਜੀ ਇਹ ਤੁਸੀਂ 2 ਬਾਜ਼ੀਆਂ ਜਿੱਤ ਲਈਆਂ ਬਗੈਰ ਉਸਤਾਦ ਤੋਂ ਉਸਤਾਦ ਤੋਂ ਅੱਛਾ ਜੀ 8-7 ਸਾਲ ਇਸੇ ਬੁੱਢੇ ਨੇ ਮੈਨੂੰ ਮੇਲੇ 'ਤੇ ਘੇਰੀ ਰੱਖਿਆ ਗੁਆਮੇ ਨੇ ਬੁੱਢੇ ਨੇ ਹਾਂਜੀ ਉਹਨੂੰ ਕੋਈ ਲੱਭਦਾ ਨਹੀਂ ਸੀ ਹਾਂਜੀ ਕਬੂਤਰ ਇੱਕ ਬਾਜੀ ਨਹੀਂ ਮੇਰੇ ਤੋਂ ਜਿੱਤ ਸਕਿਆ ਆਹ ਸ਼ਖਸ ਵੀ ਸੁਣਦਾ ਅੱਛਾ ਫਿਰ ਮੇਰੇ ਨਾਨਾ ਜਦੋਂ ਇੰਨਾ ਕੰਮ ਹੋਇਆ ਤਾਂ ਮੈਨੂੰ ਇਹ ਛਿੰਜ ਘੁਆਲੀ ਵਾਲੇ 'ਤੇ ਆਣ ਕੇ ਕਹਿੰਦਾ ਪੁੱਤਰ ਜੇ ਆਪਾਂ ਬਾਜੀ ਨਾ ਲਾਈਏ ਹਾਂਜੀ ਅਤੇ ਤੂੰ ਵੀ ਤੇਲ ਲਾਉਂਦਾ ਮੇਰਾ ਮੁੰਡਾ ਵੀ ਲਾਉਂਦਾ ਕਹਿੰਦਾ ਚਾਚਾ ਅੱਬਾ ਮੈਂ ਵੀ ਲਾਉਂਦਾ ਉਹ ਵੀ ਤੇਲ ਲਾਉਂਦਾ ਅਤੇ ਨਾ ਆਪਾਂ ਕਬੂਤਰ ਛੱਡੀਏ ਉਹਦੇ ਨਾਲ ਮੈਂ ਕਿਹਾ ਚਾਚਾ ਤੈਨੂੰ ਅੱਜ ਤੱਕਰ ਬਾਜੀ ਨੂੰ ਆਖਿਆ ਤਾਂ ਤਾਂ ਦੱਸ ਤੈਨੂੰ ਲੱਭਦਾ ਕੋਈ ਨਹੀਂ ਤੂੰ ਮੇਰੇ ਦੁਆਲੇ ਹੋ ਜਾਂਦੇ ਜੀ ਅੱਛਾ ਜੀ ਨਹੀਂ ਨਹੀਂ ਪੁੱਤ ਇੱਦਾਂ ਨਹੀਂ ਠੀਕ ਜਦੋਂ ਰੱਜ ਹੋ ਗਿਆ ਹਾਂਜੀ ਜਦੋਂ ਰੱਜ ਹੋ ਗਿਆ ਫਿਰ ਉਹ 6 ਤੋਂ ਬਾਅਦ ਪਹਿਲਾਂ ਹੀ ਮੇਲਾ ਫੇਰ ਆਇਆ ਅੱਛਾ ਜੀ ਆਪਣੇ ਸ਼ਾਗਿਰਦ ਨੂੰ ਇੱਕ ਨੂੰ ਪਾਸੋਂ ਕਹਿਤਾ ਵੀ ਇਹਨੂੰ ਬਾਜੀ ਛੱਡ ਇਹਨੂੰ ਆਖਾ ਲਈ ਨੂੰ ਵੀ ਬਾਜੀ ਛੱਡੇ ਅੱਛਾ ਜੀ ਗਾਮਾ ਵੀ ਉੱਥੇ ਬੈਠਾ ਉਹਦੇ ਸ਼ਾਗਿਰਦ ਵੀ ਹਾਂਜੀ ਮੈਂ ਕਿਹਾ ਜੇ ਤਾਂ ਤੁਸੀਂ ਨਸਲੀ ਸ਼ਾਗਿਰਦ ਜੇ ਇਸ ਬੁੱਢੇ 'ਤੇ ਹਾਂਜੀ ਇੱਕੋ ਵਾਰੀ ਛੱਡ ਲਓ ਸਾਰੇ ਲਿਆਓ ਫਿਰ ਇੱਕੋ ਵਾਰ ਹੁਣ ਬੰਨ ਲਓ ਜਿਹੜੀ ਬਣਨੀ ਹੈ ਇੱਕੋ ਵਾਰੀ ਫਿਰ ਦੜਾ ਸਾਡਾ ਕੂਲੀ ਵੱਜਿਆ ਜੀ ਅੱਛਾ ਜੀ ਕਿੰਨੇ ਮੁੱਢ ਦਾ ਦੜਾ ਬੰਨ ਹੋਇਆ ਸੀਗਾ ਜੀ ਉੱਥੇ ਉਹ ਵੀ 100-100 ਰੁਪਈਆ ਅੱਛਾ ਜੀ ਦੜਾ ਅੱਛਾ ਵਕਤ ਬੜੇ ਉਦੋਂ ਨਾਰਮਲ ਸੀ ਥੋੜ੍ਹੀ ਉਮਰ 'ਚ ਹੀ ਕੰਮ ਕਰਦਾ ਚੱਲਦਾ ਰਿਹਾ ਮੇਰਾ ਫਿਰ ਕਬੂਤਰਬਾਜ਼ੀ ਨਾਲੇ ਹੈ ਵੀ ਉਦੋਂ ਬਹੁਤ ਘੱਟ ਸੀ ਬਹੁਤ ਘੱਟ ਸੀ ਅੱਛਾ ਜੀ 100 ਰੁਪਈਏ ਮੁੱਢ 'ਚ ਕਬੂਤਰ ਦਾ ਦੜਾ ਬੰਨ ਹੋ ਗਿਆ ਫਿਰ ਕਿੰਨੇ ਕਬੂਤਰ ਉੱਥੇ ਉੱਡੇ ਜੀ ਉੱਥੇ ਕਬੂਤਰ ਹੋਣੇ ਆ ਜੀ 12-14 ਅੱਛਾ ਜੀ ਇੱਕ ਧੌਲ ਮਾਜਰੋਂ ਕਬੂਤਰ ਆਇਆ 2 ਘੰਟੇ ਬਾਅਦ ਲਾਲ ਗੁੱਜਰ ਦਾ ਅੱਛਾ ਜੀ ਉਹਦਾ ਸਹੁਰਾ ਲੈ ਕੇ ਆਇਆ ਜਦੋਂ ਪੱਗ ਬੰਨ ਕੇ ਆਇਆ ਮੈਂ ਹੈ ਜੋੜੀ ਵਾਲੇ ਕਿੱਧਰ ਆਉਂਦੇ ਆ ਉਹ 2 ਘੰਟੇ ਬਾਅਦ ਆਏ ਉਹ ਜਦੋਂ ਵੇਖਿਆ ਉਹਨੇ ਆਖਿਆ ਛੋਟੇ ਭਾਈ ਹੈ ਮੈਂ ਆਖਿਆ ਮੈਂ ਤਾਂ ਆਖਿਆ ਕਿਤੇ ਜੋੜੀ ਵਜਾਉਣ ਵਾਲੇ ਆਉਣ ਡਏ ਨੇ ਅੱਛਾ ਜੀ ਉਹ ਇਹ ਕੀ ਕਹਿੰਦਾ ਜੁਆਈ ਆ ਆਪਣਾ ਛੋਟੇ ਭਾਈ ਮੈਂ ਆਖਿਆ ਠੀਕ ਹੈ ਉਹਦੇ ਨਾਲ ਲਾ ਸੀ ਮੇਰੇ ਮਸੇਰਾਂ ਦਾ ਬੜਾ ਅੱਛਾ ਜੀ ਇਹਨਾਂ ਨੇ ਫੈਸਲਾ ਕੀਤਾ ਵੀ 1 ਘੰਟਾ ਬਾਅਦ ਡਾਉਣਾ ਹੈ ਅਤੇ ਜੇ ਲਾ ਕੇ ਜੇ 1 ਘੰਟਾ ਬਾਅਦ ਡਾਏ ਤੇਰੀ ਬਾਜੀ ਹਾਂਜੀ ਅਤੇ ਨਹੀਂ ਤਾਂ ਤੂੰ ਹਰੇਂਗਾ ਹਰੇਂਗਾ ਠੀਕ ਮੁੱਠਾਂ ਲਾ ਤੀਆਂ ਲਾ ਕੇ ਦੀ ਕਬੂਤਰ ਮੇਰੇ ਨੂੰ ਢੰਗ ਹੀ ਲਾ ਤੀ ਉਹਨਾਂ ਨੇ ਹਾਂਜੀ ਰਾਣਿਆਂ ਨੇ ਲਾਉਣ ਵਾਸਤੇ ਅੱਛਾ ਮੈਨੂੰ ਬੰਦੇ ਕਹਿੰਦੇ ਉਹਨਾਂ ਨੂੰ ਆਖੀਏ ਚੱਲ ਕੇ ਮੈਂ ਆਖਿਆ ਨਾ ਬਹਿੰਦਾ ਬਹਿ ਜੇ ਇੰਨਾ ਵੀ ਫਰਕ ਢਾਂਗੀ 'ਚ ਲਾਲ ਬਹੁਤਾ ਹੋ ਗਿਆ ਗੂੜਾ ਹੋ ਗਿਆ ਮੇਰਾ ਕਬੂਤਰ ਨਹੀਂ ਪੈਂਦਾ ਅੱਛਾ ਜੀ ਉਹ ਫਿਰ ਜਿਹੜੇ ਰਾਣੇ ਲਾਉਂਦੇ ਸੀ ਗੁੱਜਰ ਇੱਕ ਸੀ ਹਾਂਜੀ ਫੈਲਾ ਉਹ ਮੇਰਾ ਵੀ ਬੇਲੀ ਸੀ ਉਹ ਵੀ ਖਾੜਕੂ ਸੀ ਉਹਨੂੰ ਜਦੋਂ ਪਤਾ ਲੱਗਿਆ ਵੀ ਅਲੀ ਦੇ ਕਬੂਤਰ ਨੂੰ ਲਾਉਂਦੇ ਉਹਨੇ ਰਾਣੇ ਨੂੰ ਆਣ ਕੇ ਆਖਿਆ ਉਹ ਕਟਾਂਗੀਆਂ ਦੀਆਂ ਭੇਜ ਦਿਓ ਸੱਕਿਆ ਭੱਜ ਇੱਥੋਂ ਸਾਡੇ ਸਿਰ ਨਾ ਪੜਵਾ ਦੀ ਇੱਥੇ ਜੇ ਤੁਹਾਨੂੰ ਇਹਦਾ ਦੁੱਖ ਆਉਂਦਾ ਹਾਂਜੀ ਅਤੇ ਹੋ ਸਕਦਾ ਅਲੀ ਦਾ ਵੀ ਕਿਸੇ ਨੂੰ ਆਉਂਦਾ ਹੋਵੇ ਹਾਂਜੀ ਉਹ ਨਰਮ ਹੋਵੇ ਅੱਛਾ ਜੀ ਘੱਟ ਵੱਧ ਸ਼ਾਮ ਪਈ ਸਾਰੇ ਕਬੂਤਰ ਆਖਰੀ ਪੀਰੂ ਹਾਂਜੀ ਉਹਦੇ ਹੀ ਰਿਸ਼ਤੇਦਾਰ ਦੀ ਕਬੂਤਰੀ ਆਖਰ 'ਤੇ ਰਹੀ ਹਾਂਜੀ ਮੇਰੇ ਕਬੂਤਰ ਨਾਲ ਅਤੇ ਉੱਚੀ ਨਾਨਾ ਅੱਛਾ ਜਦੋਂ ਮੈਂ ਉਹਨੂੰ ਆਖਿਆ ਨੀਵੀਂ ਫਿਰਨ ਲੱਗ ਪਈਆਂ ਨੇ ਹੁਣ ਬਹਿ ਜਾਣਾ ਹੈ ਕਬੂਤਰ ਮੇਰਾ ਠੱਪੇ ਮਾਰਦਾ ਪਿਆ ਮੈਨੂੰ ਤਾਂ ਪਤਾ ਸੀ ਸ਼ਾਮ ਕਰਨੀਆਂ ਨੇ ਹਾਂਜੀ ਅਤੇ ਆਪਾਂ ਲਾ ਲਾਂਗੇ ਬਰਾਬਰ ਕਰ ਲਏ ਉਹਦੇ ਕਬੂਤਰ ਵਾਲੇ ਚੀਨੇ ਵਾਲੇ ਨੂੰ ਜਵਾਈ ਉਹਦੇ ਨੂੰ ਉਹਨੇ ਆਖਿਆ ਵੇਖੀ ਜਾਊ ਮੈਂ ਕਿਹਾ ਲੈ ਪੁੱਤ ਫਿਰ ਹੁਣ ਬਾਜੀ ਨਾ ਤੂੰ ਲਿਆ ਅੱਛਾ ਸਾਰਾ ਤੁਸੀਂ ਉੱਥੇ ਕਬੂਤਰ ਛੱਡਿਆ ਸੀਗਾ ਹਾਂਜੀ ਉਹ ਕਿਹੜੇ ਯਾਰਾਂ ਦਾ ਸੀਗਾ ਸ਼ਾਹ ਖਾਬੇ ਦਾ ਉਹੀ ਸ਼ਾਖ ਹੈ ਤੁਹਾਡੇ ਕਬੂਤਰ ਜਿਹੜੇ ਸੀਗੇ ਸਾਰੇ ਸ਼ਾਖ ਹੀ ਸੀ ਉਹ ਕਬੂਤਰ ਕਬੂਤਰੀਆਂ ਨੇ ਸ਼ਾਖ ਆ ਪਾਇਆ ਸੀ ਕਬੂਤਰੀ ਖੱਟੀਆਂ ਖਾਂਦੀ ਕੱਢਦੇ ਕਾਲ ਕੈਂਤਰੀ ਦੇ ਕਬੂਤਰ ਪਰ ਕੱਢਦੇ ਸ਼ਾਖ ਅੱਛਾ ਅੱਛਾ ਯਾਨੀ ਕਿ ਤੁਹਾਡੇ ਕੋਲ ਉਹੀ ਨਸਲ ਚੱਲੀ ਆ ਰਹੀ ਸੀ ਠੀਕ ਉਹ ਸਰਕਾਰ ਜੇ ਟਾਈਮ ਇਹ ਗੱਲ ਹੋਈ ਅਤੇ ਜਦੋਂ ਕਬੂਤਰੀ ਉਹਨਾਂ ਦੀ ਬਹਿ ਗਈ ਹਾਂਜੀ ਅਤੇ
ਉਹਦਾ ਸਹੁਰਾ ਕਹਿੰਦਾ ਛੋਟੇ ਭਾਈ ਕਬੂਤਰ ਲਾ। ਮੈਂ ਕਿਹਾ ਕਬੂਤਰ ਕਿੱਦਾਂ ਲਾਵਾਂ? ਆਪਣੇ ਜੁਆਈ ਨੂੰ ਪੁੱਛ ਪਹਿਲਾਂ ਇਹਨੇ ਕੀ ਆਖਿਆ, ਬਾਜੀ ਮੇਰੀ ਆ। ਹਾਂਜੀ, ਇਹਦਾ ਉੱਤੇ ਸੀ ਵੀ ਇਹ ਖਰੇ ਦੇ ਮਗਰ ਬਹਿ ਜੂ। ਮੇਰਾ ਕਬੂਤਰ ਚੱਕਰ ਮਾਰਨਾ ਸ਼ੁਰੂ ਹੋ ਗਿਆ, ਉਹ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ। ਮੈਂ ਕਿਹਾ ਬਲਕਿ ਤਾਂ ਮੈਨੂੰ ਪਹਿਲਾਂ ਬੈਠੂ। ਹਾਂਜੀ, ਅਤੇ ਜੇ ਨਾ ਪਹਿਲਾਂ ਬੈਠਿਆ ਘੰਟਾ ਹਨੇਰੇ 'ਚ ਇਹਨੇ ਕਿੱਥੋਂ ਛੱਡ ਲੈਣਾ ਮੇਰਾ ਕਬੂਤਰ, ਟਾਈਮ ਤੋਂ ਪਹਿਲਾਂ ਬਹਿਣਾ ਹੀ। ਹਾਂਜੀ, ਕਿੰਨੇ ਵਜੇ ਉਹ ਰਹੇਗਾ ਜੀ ਦੋਨੋਂ ਹੀ? ਸਾਢੇ ਪੰਜ। ਸਾਢੇ ਪੰਜ? ਸਾਢੇ ਪੰਜ। ਉਹਨੇ ਘੰਟਾ ਵੱਧ ਉੱਡਣਾ ਸੀ। ਹਾਂਜੀ, ਅੱਧਾ ਘੰਟਾ ਦਿਨ 'ਚ ਛੇ ਵੀ ਵੱਜਣੇ ਸੀ। ਹਾਂਜੀ, ਡੇਢ ਘੰਟਾ ਰਹਿ ਜਾ, ਅੱਧਾ ਘੰਟਾ ਆਪਣੇ ਤੋਂ ਮਗਰੋਂ ਬਹਿਣਾ ਸੀ। ਹਾਂਜੀ ਹਾਂਜੀ। ਸ਼ਾਮ ਪਈ, ਮੈਂ ਬਾਜੀ ਮੇਰੀ ਆ, ਉਹਨੇ ਆਖਿਆ ਛੋਟੇ ਭਾਈ ਬਾਜੀ ਲੈ, ਤੂੰ ਸਾਰੀ ਲੈ ਜੀ ਕਬੂਤਰ ਲਾ। ਅੱਛਾ ਜੀ। ਮੈਂ ਮੁੰਡਾ ਫਕੀਰਾਂ ਦਾ ਚੜ੍ਹਾਇਆ ਉੱਤੇ ਟਾਂਗੀ ਦਾ, ਕਬੂਤਰ ਆਵੇ ਵੇਖ ਕੇ ਚਲੇ ਜਾ ਜੇ। ਮੈਂ ਕਿਹਾ ਮੈਂ ਜਿੰਨਾ ਚਿਰ ਚੜਿਆ ਨਹੀਂ ਇਹਨੇ ਬਹਿਣਾ ਨਹੀਂ। ਹਾਂਜੀ, ਉਹ ਬੰਦਾ ਹੀ ਪਛਾਣਦਾ। ਮੈਂ ਆਖਿਆ ਕਬੂਤਰ ਬੜੇ ਸਿਆਣੇ ਨੇ, ਬੰਦੇ ਪਛਾਣਦੇ ਆ। ਹਾਂਜੀ, ਮੈਨੂੰ ਚੜਾਓ। ਮੈਂ ਚੜਿਆ, ਛਣਕਾੜ ਦਿੱਤਾ, ਕਬੂਤਰ ਆਇਆ ਆਣ ਕੇ ਇੱਕ ਵਾਰੀ ਠੱਪੇ ਮਾਰ ਕੇ ਤੁਰ ਗਿਆ। ਦੂਸਰੀ ਵਾਰੀ ਜਦੋਂ ਵੇਖਿਆ ਹਰ ਸ਼ਾਇ ਵੇਖ ਕੇ ਅਤੇ ਠੱਪੇ ਮਾਰ ਕੇ ਬਹਿ ਗਿਆ ਆਪਣੀ ਛੱਤੀ 'ਤੇ ਬਹਿ ਗਿਆ, ਛੱਤਰੀ 'ਤੇ ਬਹਿ ਗਿਆ। ਅੱਛਾ, ਲਾ ਲਿਆਂਦਾ। ਲਓ ਜੀ, ਆਖਰੀ ਗੇਮ ਉਹਨਾਂ ਦੀ ਇਹ ਸੀ ਮੇਰੇ ਨਾਲ। ਹਾਂਜੀ, ਇੱਕ ਇਸ ਤੋਂ ਪਹਿਲਾਂ ਉਹ ਗੱਲ ਪਿੱਛੇ ਰਹਿ ਗਈ। ਹਾਂਜੀ, ਮੈਨੂੰ ਕਹਿੰਦਾ ਸਾਡੇ ਨੂੰ ਭੱਜ ਜਾਂਦੇ ਤੂੰ ਬਿਠਾ ਕੇ ਹਾਰੇ ਅਤੇ ਫੇਰ ਆਉਣਾ। ਮੈਂ ਕਿਹਾ ਜੀ ਅੱਲਾ ਕਰਮ ਕਰ। ਅੱਛਾ ਜੀ, ਇੱਥੋਂ ਅਸੀਂ ਆਪਣਾ ਉਹੀ ਸ਼ਾਹ ਕਰ ਗਏ ਜਿਹੜਾ ਦੜਾ ਵਧਿਆ। ਅੱਛਾ ਜੀ, ਲਿਜਾ ਕੇ ਇੱਕ ਲੈ ਗਏ, ਚਾਰ ਕਬੂਤਰ ਲੈ ਕੇ, ਪੀਰੂ ਦੀ ਕਬੂਤਰੀ, ਦੋ ਆਪਣੇ, ਇੱਕ ਇਹਦਾ ਉਹਨਾਂ ਦਾ ਮਿਲਣ ਵਾਲਾ ਘੁਆਲੀ ਦਾ ਚੌਂਕੀਦਾਰ ਨੀਫਾ, ਚਾਰ ਲੈ ਕੇ ਗਏ। ਅੱਛਾ ਜੀ, ਕਬੂਤਰ ਵੇਖ ਕੇ ਛੱਡਾਂਗੇ। ਇਹ ਕਿਹੜੇ ਪਿੰਡ ਜਾ ਕੇ ਛੱਡੀ ਤੁਸੀਂ ਇਹ ਬਾਜ਼ੀ? ਇਹ ਕੂਲੀ 'ਚ। ਕੂਲੀ 'ਚ? ਕੋਈ ਨਹੀਂ। ਅੱਛਾ ਜੀ, ਕਿੰਨਾ ਮੋਟ ਰੱਖ ਕੇ? ਇਹੋ ਜੀ 200-200। 200-200? ਦੋ ਦੋ ਇਹ ਬਾਜ਼ੀ 200-200 ਦੀ ਸੀ ਜਿਹੜੀ ਇਹ ਚਾਰ ਲੈ ਕੇ ਆਏ। ਅੱਛਾ ਅੱਛਾ, ਬਿਠਾ ਕੇ ਆ ਰਹੇ ਤੇ ਮੈਂ ਠੀਕ ਅੱਲਾ ਦੇ ਕੰਮ ਆ। ਮੈਂ ਆਖਿਆ ਚਲੋ, ਇਹ ਕਹਿੰਦਾ ਕਿ ਇੱਕ ਹੋਰ ਹੁੰਦਾ ਤਾਂ ਇੱਕ ਹੋਰ ਛੱਡ ਲੈਂਦੇ। ਮੈਂ ਆਖਿਆ ਜਿਹੜਾ ਤੁਹਾਡਾ ਪਿੰਜਰੇ ਬਣਦਾ ਨਾ ਪਹਿਲਾਂ ਤਾਂ ਉਹ ਛੱਡੋ। ਅੱਛਾ, ਬਾਕੀ ਬਾਅਦ ਛੱਡਾਂਗੇ। ਫਿਰ ਇੱਕ ਮੇਰਾ ਦੋਸਤ ਹੁੰਦਾ ਸੀ ਜਲਾ, ਉਹਨੇ ਆਖਿਆ ਪੀਰੂ ਤੂੰ ਵੀ ਇਹ ਗੱਲ ਆਖੀ ਸੀ ਅਲੀ ਦੇ ਕਬੂਤਰ ਨੂੰ, ਸਾਡੀ ਕਬੂਤਰੀ ਜੁੱਤੀਆਂ ਮਾਰੂਗੀ ਤਾਂ ਤੂੰ ਵੀ ਛੱਡ ਲਾ ਅੱਲਾ ਦਾ ਪੈਸੇ ਲਾ ਕੇ। ਅੱਛਾ ਜੀ, ਨਹੀਂ ਮੇਰੀ ਤਾਂ ਬਿਮਾਰ ਆ, ਮੇਰੀ ਤਾਂ ਬਿਮਾਰ ਆ। ਉਹਨਾਂ ਫਿਰ ਕੜੱਤਣ ਜਿਹੀ ਵਾਲਾ ਪੱਠਾ ਛੱਡਿਆ। ਹਾਂਜੀ, ਅਤੇ ਮੇਰੇ ਕਬੂਤਰ ਨੂੰ ਆ ਜਿਹੜੇ ਐਂਟੀਨੇ ਨੇ ਨਾ, ਹਾਂਜੀ, ਲੱਗੇ। ਹਾਂਜੀ, ਇੰਨਾ ਉੱਚਾ ਰਹੇ ਤਾਂ ਮੇਰਾ ਕਬੂਤਰ ਥੱਲੇ ਅਤੇ ਉਹ ਪੱਠਾ ਉੱਤੇ ਰਵੇ। ਅੱਛਾ ਜੀ, ਸਾਢੇ ਚਾਰ ਕੁ ਦਾ ਟਾਈਮ ਹੋਇਆ, ਮੋਚੀ ਇੱਕ ਮੁੰਡਾ ਸਾ ਇੱਥੇ ਜੁੱਤੀਆਂ ਕਹਿੰਦਾ, ਉਹਨੇ ਸਾਨੂੰ ਚਾਹ ਬਣਾਈ ਉੱਥੇ ਪੀਣੇ, ਅਤੇ ਉਹ ਨੀਫਾ ਚੌਂਕੀਦਾਰ ਵਿਖਵਾਲੀ ਵਾਲਾ ਉਹਦਾ ਪਾਰਟੀ ਦਾ ਨਿਕਲ ਗਿਆ ਵੇ। ਮੈਂ ਸਲਾਮ ਵਾਲਾਕਮ, ਪੱਠਾ ਜੁੱਤੀਆਂ ਮਾਰ ਲਿਆ ਕਬੂਤਰ ਦੇ। ਮੈਂ ਬਿਲਕੁਲ ਇਹ ਸੱਚੀ ਗੱਲ, ਨੀਫਾ ਮਾਰਦਾ ਸਾਰਿਆਂ ਨੂੰ ਦੇਖਦਾ। ਹਾਂਜੀ, ਚਾਹ ਪੀਬੈ, ਚਾਹ ਪਹਿਲੀ ਫੜਾਈ, ਪੱਠਾ ਘੁੰਮਿਆ ਘੁੰਮ ਕੇ ਬੋਰਡ 'ਚ ਸਾਹਮਣੇ ਉਹਦੇ ਵੱਲ ਚੱਲਿਆ। ਮੈਂ ਕਿਹਾ ਕੁੜੀ ਹੀ ਵਾਰ ਠੱਪੇ ਹੀ ਮਾਰਦਾ ਫਿਰ? ਕਹਿੰਦੇ ਨੇ ਇਹ ਤਾਂ ਬਹਿ ਚੱਲਿਆ ਸੀ। ਮੈਂ ਕਿਹਾ ਨਹੀਂ ਨਹੀਂ, ਠੱਪੇ ਮਾਰਦਾ। ਚੱਕਰ ਮਾਰਿਆ ਉੱਤੇ ਚਲੇ ਗਿਆ, ਕਿੱਦਾਂ ਮੋੜਾਂ 'ਤੇ ਆ ਗਈ ਗੱਲ, ਉੱਥੋਂ ਅੰਦਰਲਾ ਫੜਿਆ ਗਿਆ ਵੀ ਫਿਰ ਮਾਰੇਗਾ ਕੀ ਕਰਾਂਗੇ। ਤੁਸੀਂ ਆਪਣੇ ਆਪ ਨੂੰ ਕਿਹਾ? ਪਰ ਮੈਂ ਆਖਿਆ ਇੱਦਾਂ ਕਰੀ। ਅੱਛਾ, ਅੱਜ 5:15 ਚੱਕਰ ਮਾਰਿਆ। ਹਾਂਜੀ, ਕੋਈ 10-15 ਮਿੰਟਾਂ ਮੀਆਂ ਬਾਅਦ ਧਿਆਨ ਰੱਖਿਓ ਵੀ ਇਹਨੇ ਬਹਿਣਾ ਕਿੱਥੇ ਆ। ਹਾਂਜੀ, ਆਪਣੇ ਨੂੰ ਧਿਆਨ ਰੱਖਿਓ। ਮੈਂ ਕਿਹਾ ਹਾਂਜੀ, ਉੱਥੋਂ ਆਇਆ ਜਿੱਥੋਂ ਮੁੱਠ ਦਿੱਤੀ ਜੀ, ਛੱਪੜ ਦੇ ਕਿਨਾਰੇ। ਅੱਛਾ, ਉਹ ਕਬੂਤਰ ਉਹਨਾਂ ਦਾ ਉੱਥੇ ਗੋਲ ਹੋ ਗਿਆ ਪਾਣੀ ਨੂੰ। ਹਾਂਜੀ, ਛੱਪੜ ਨੂੰ। ਹਾਂਜੀ, ਕਬੂਤਰ ਛੱਡਿਆ ਆਪਣੇ ਕਿਨਾਰੇ ਚਲੇ ਗਿਆ ਇੱਧਰ। ਅੱਛਾ, ਡਿੱਗ ਪਿਆ। ਹਾਂਜੀ, ਕਹਿੰਦਾ ਪੈਸੇ ਲੈ ਲਓ। ਮੈਂ ਕਿਹਾ ਬਾਬਾ ਅਮਾਨ ਨਹੀਂ, ਪੈਸਿਆਂ ਦੀ ਗੱਲ ਕੋਈ ਨਹੀਂ, ਭਾਵੇਂ ਗਰੀਬ ਹੀ ਆ, ਪਰ ਇੰਨਾ ਤੈਨੂੰ ਜੇ ਬਿਠਾ ਕੇ ਆ ਰਿਹਾ, ਤੂੰ ਕਹਿੰਦਾ ਸੀ ਨਹੀਂ, ਰੁਪਈਆਂ ਦੀ ਕੋਈ ਗੱਲ ਨਹੀਂ। ਨਹੀਂ ਨਹੀਂ ਪੁੱਤ, ਲੈ ਲਓ ਲੈ ਲਓ। ਮੈਂ ਕਿਹਾ ਲਿਆ ਫਿਰ, ਅਸੀਂ ਕਿਹੜਾ ਜਾਣਦੇ ਨੇ, ਦੇ ਦਿਓ। ਅੱਛਾ, ਉਹ ਲੈ ਲਏ। ਹਾਂਜੀ, ਫਿਰ ਇਸ ਬੰਦੇ ਨੇ ਜਦੋਂ ਘਰ ਵੱਲੋਂ ਹੁੱਸ ਗਿਆ, ਹਾਂਜੀ, ਫਿਰ ਇਹਨੇ ਕਬੂਤਰ ਇੱਕ ਇੱਥੇ ਚੀਚਾ ਬੰਦੇ ਕਬੂਤਰ ਆਇਆ ਸ਼ਾਖਾ ਦੋਧੀਆਂ ਦੇ। ਅੱਛਾ, ਉਹ ਤਕੜਾ ਕਰਵਾਇਆ। ਅੱਛਾ ਜੀ, ਇੱਕ ਚੀਨਾ ਸ਼ਹਿਰ ਕੀਤਾ ਬਦਾਮ ਕਾਫੀ ਪਾ ਕੇ। ਅੱਛਾ ਜੀ, ਇਹਦਾ ਇੱਕ ਸ਼ਿਕਰਤ ਸੀ ਬਰਵਾਲਾ ਇੱਥੇ ਮੁੰਡਾ। ਅੱਛਾ ਜੀ, ਉਹਦਾ ਨਾਮ ਕੀ ਸੀਗਾ? ਰਾਜਾ ਬਰਵਾਲਾ। ਅੱਛਾ ਜੀ, ਤੁਹਾਡੇ ਪਿੰਡ 'ਚ? ਇੱਥੇ ਸੀ, ਫੈਸਲਾਬਾਦ ਚਲੇ ਗਿਆ। ਇੱਕ ਫਕੀਰ ਮੁੰਡਾ ਸੀ, ਉਹ ਮੇਰੇ ਦੋਸਤ ਦਾ ਤਾਏ ਦਾ ਪੁੱਤਰ ਸੀ, ਚਾਚੇ ਦਾ। ਉਹਦਾ ਨਾਮ ਕੀ ਸੀ? ਬੱਗਾ। ਅੱਛਾ ਜੀ, ਉਹ ਵੀ ਸ਼ੌਕ ਕਰਦਾ ਸੀ? ਉਹ ਵੀ ਸ਼ੌਕ ਕਰਦੇ ਸੀ, ਬਰਖਲਾ। ਅੱਛਾ ਜੀ, ਲਓ ਜੀ ਫਿਰ ਆ ਗਏ ਮੇਰੇ ਵੱਲ ਨੂੰ। ਮੌਸਮ ਚੇਤਰ 'ਚ ਬਾਜੀ ਹੋ ਗਈ ਆ ਖਰੇ। ਅੱਛਾ ਜੀ, ਕਿੰਨਾ ਮੁੱਢ ਰੱਖ ਕੇ? ਮੁੱਢ ਜਦੋਂ ਉਹਨਾਂ ਨੂੰ ਮੈਂ ਪੁੱਛਿਆ ਕੀ ਚਾਹੁੰਦਾ, ਕੀ ਬਹਿ ਜਾਓ, ਮੈਂ ਆਖਿਆ ਮੈਨੂੰ ਪੱਠੇ ਪਾ ਲੈਂਦੇ ਹੋ, ਤੁਹਾਨੂੰ ਚਾਹ ਪਿਆਉਣਾ। ਚਾਹ ਪਿਆਉਣ ਤੋਂ ਬਾਅਦ ਜਿਹੜੀ ਗੱਲ ਹੋਈ ਦੱਸਿਆ, ਹਾਂਜੀ, ਬੈਠਿਆਂ ਚਾਹ ਆਖਦਾ ਕਰਦਿਆਂ ਨੂੰ ਪੱਠੇ ਪੁੱਠੇ ਡੰਗਰਾਂ ਨੂੰ ਪਾਏ, ਹਾਂ ਵੀ ਕਿੱਦਾਂ? ਆਖੇ ਦੋ ਕਬੂਤਰ ਛੱਡਣੇ ਆ ਅਤੇ 100-100 ਰੁਪਈਆ ਕਬੂਤਰ ਦਾ। ਹਾਂਜੀ, ਅਤੇ ਹਰ ਬੰਦੇ ਨੇ ਦੋ ਛੱਡਣੇ ਆ? ਦੋ ਨਹੀਂ, ਤੁਸੀਂ ਵੀ ਅਤੇ ਮੈਂ ਵੀ। ਅੱਛਾ, ਦੋ ਕਬੂਤਰ ਛੱਡਣੇ ਆ, ਠੀਕ, ਅਤੇ 100-100 ਰੁਪਈਆ, 400 ਦੀ ਬਾਜੀ, ਬਾਜੀ ਇੱਕ। ਅੱਛਾ, ਮੈਂ ਕਹਿੰਦਾ ਹਾਂਜੀ, ਇਹ ਤੁਹਾਡੀ ਆਮ ਹੀ ਨਾ, ਇੱਕ 15 ਦਿਨ ਚਾਹੀਦੇ, ਮੈਂ ਖੁੱਡੇ 'ਚੋਂ ਨਹੀਂ ਕੱਢੇ, ਤੁਹਾਡੇ ਕਬੂਤਰ ਤਕੜੇ ਆ। ਕਹਿੰਦੇ ਹਾਂ, ਠੀਕ ਹੈ, ਹਾਂਜੀ, 15 ਦਿਨ ਦਿੱਤੇ, ਉਹ ਤਾਂ ਪੱਕਿਆ ਪਿੱਛੋਂ ਕਰਕੇ ਧੋਰੇ ਨਾ ਉਹਨੇ ਗਾਮੇ ਨੇ। ਹਾਂਜੀ, 15 ਦਿਨ ਦਿੱਤੇ, ਮੈਂ ਆਖਿਆ ਇੱਕ ਕੱਢੇ ਨਹੀਂ ਮੈਂ ਅੰਦਰੋਂ, 15 ਦਿਨ ਚਾਹੀਦੇ ਨੇ, ਬਾਜੀਆਂ 10, ਫਿਰ ਕਿੱਥੇ ਜਾਣਾ, ਫਿਰ ਇੱਥੇ ਹੀ ਖੇਡੀ ਚੱਲਾਂਗੇ ਤੁਹਾਡੇ ਨਾਲ। ਅੱਛਾ ਜੀ, ਉਹ ਵੀ ਪੱਕੀਆਂ ਕਰਾ ਲਈਆਂ। ਅੱਛਾ,
ਫਿਰ ਸੋਚਿਆ ਵੀ ਹੁਣ ਉਹ ਬਾਜ਼ੀਆਂ ਜਿਹੜੀਆਂ 10 ਫੁੱਟੀਆਂ ਪੱਕੀਆਂ ਹੋਈਆਂ ਪੱਕੀ ਉਹ ਕਿੰਨਾ ਮੁੱਢ ਰੱਖ ਕੇ ਹੋਈਆਂ ਉਹ ਉਹੀ ਮੁੱਢ ਜੀ 100-100 ਰੁਪਏ 100 ਰੁਪਏ ਮੁੱਢ 400 ਦੀ ਬਾਜ਼ੀ ਸਾਰੀ ਚੌਂ ਕਬੂਤਰਾਂ ਚੌਂ ਕਬੂਤਰਾਂ ਦੀ ਠੀਕ ਪਹਿਲੀ ਬਾਜ਼ੀ ਉੱਡੀ ਜੀ ਹਾਂਜੀ ਮੈਂ ਕਬੂਤਰ ਛੱਡਦਾ ਰਿਹਾ ਆਪ ਮੇਰੇ ਕੁਦਰਤ ਅੱਲਾ ਦੀ ਜੋ ਉਧਰੋਂ ਬਾਜ਼ੀ ਹੋਈ ਅਤੇ ਉਧਰੋਂ ਕਬੂਤਰ ਦੋ ਛੱਡ ਕੇ ਚਲ ਗਿਆ ਝੜੀ ਲੱਗੀ ਵੱਡਾ ਮੁੰਡਾ ਐਡਾ ਕੁ ਸੀ ਮੈਂ ਤੂੜੀ ਲੈ ਕੇ ਆਈਏ ਅੱਛਾ ਜੀ ਉਸ ਨੇ ਜੀ ਜਦੋਂ ਤੂੜੀ ਲੈਣ ਗਏ ਝੜੀ ਹੋ ਗਈ ਸਿਗਰਟ ਲਾ ਕੇ ਉੱਥੇ ਪੀਤੀਆਂ ਪੀ ਕੇ ਰੇੜੀ 'ਤੇ ਰੱਖ ਕੇ ਆਏ ਅਤੇ ਆਉਂਦੇ ਇੱਕ ਬੰਦੇ ਨੇ ਆਖਤਾ ਭਾਈ ਸਾਊਦੀਆਂ 'ਚੋਂ ਛੁੱਟੀ ਆਏ ਨੇ ਅੱਛਾ ਖੁਸ਼ੀ ਬੜੀ ਹੋਈ ਅੱਛਾ ਜੀ ਖੁਸ਼ੀ ਇਸ ਚੀਜ਼ ਦੀ ਬੜੀ ਹੋਈ ਹਾਂਜੀ ਜਦੋਂ ਖੁਸ਼ੀ ਹੋਈ ਅਤੇ ਜਦੋਂ ਚੇਤਾ ਆਇਆ ਵੀ ਇਹ ਆਖਣਗੇ ਬਾਜੀ ਲਾਉਂਦਾ ਰਹਿੰਦਾ ਇਹੋ ਜਿਹੇ ਕੰਮ ਕਰਦਾ ਰਹਿੰਦਾ ਹਾਂਜੀ ਉੱਥੋਂ ਬਦਲਿਆ ਜੇਨ ਠੀਕ ਹੈ ਇੱਕ ਮੇਰੇ ਕਬੂਤਰ ਇੱਥੇ ਮਿਸਤਰੀਆਂ ਦੇ ਘਰ ਸੀ ਉੱਧਰੋਂ ਕਬੂਤਰ ਲਿਆ ਵੀ ਤੂੰ ਬਦਾਮ ਪਾਉਣੇ ਇੱਕ ਰਹਿਮਨ ਜਲਾ ਸੀ ਅੱਛਾ ਗੁਰੂ ਗੁਰੂ ਉਹਨੂੰ ਕਹਿੰਦੇ ਹੁੰਦੇ ਸੀ ਕਬੂਤਰ ਡਾਉਣ ਦਾ ਪਤਾ ਨਹੀਂ ਮੈਂ ਬਚਪਨ 'ਚ ਹੀ ਉਹਦੇ ਕਬੂਤਰ ਡਾਉਂਦਾ ਸੀ ਮੈਂ ਅੱਛਾ ਜੀ ਉਹ ਸਰਕਾਰ ਇੱਕ ਉਹਦੇ ਘਰੋਂ ਬੱਚਾ ਪਵਾਇਆ ਹਾਂਜੀ ਦੋਵੇਂ ਪਵਾ ਕੇ ਅਤੇ ਛੱਡਣੇ ਸ਼ੁਰੂ ਕਰਤੇ ਉਸਤਾਦ ਕੋਈ ਨਹੀਂ ਅਜੇ ਮੇਰਾ ਕੋਈ ਉਸਤਾਦ ਮੇਨ ਇਹ ਮੇਰੇ 'ਚ ਹਾਂਜੀ ਵੀ ਹੁਣ ਉਸਤਾਦ ਲਿਆਉਣਾ 10 ਬਾਜ਼ੀਆਂ ਅਤੇ ਹੁਣ ਇਹਨਾਂ ਨਸੀਜੇ ਨੇ ਦਿਨ ਗਾਵਾਂਗੇ ਹਾਂਜੀ ਸਿੱਧੂ ਬੁਰੀਏ ਤਾਲਬ ਨੇ ਮੈਨੂੰ ਹਾਂਜੀ ਉਸਤਾਦ ਦੇ ਕੋਲ ਚਾਰ ਚਲ ਗਿਆ ਸੀ ਉਹ ਰੀਸੈਂਟ ਦਾ ਜਨਰਲ ਸੈਕਟਰੀ ਸੀ ਕੰਟੀਨ ਦਾ ਵੀ ਚੈੱਕਰ ਸੀ ਅੱਛਾ ਜੀ ਕਹਿੰਦਾ ਚੱਲ ਫਿਰ ਮੈਂ ਕਿਹਾ ਉਹ ਤੰਗ ਬੜੇ ਗੋਇਰੇ ਵਾਲੇ ਕਰਦੇ ਆ ਮੂੜਾਂ ਦਾ ਉਹ ਹੁਣ ਕੀ ਹੁੰਦੇ ਨੇ ਹਾਂਜੀ ਕਹਿੰਦਾ ਚੱਲ ਚਾਰ 'ਚ ਗਏ ਉਸਤਾਦ ਨੇ ਆਖਿਆ ਇਹ ਚਾਰ ਜ਼ਰਾ ਦੱਸਿਓ ਕਿਹੜੀ ਜਗ੍ਹਾ ਵਾ ਇਹ ਲਾਹੌਰ ਰੋਡ ਦੇ ਉੱਤੇ ਗੱਟ ਵਾਲੇ ਦੇ ਉਰਲੇ ਪਾਸੇ ਸਟਾਪ ਹੈ ਚਾਰ ਦਾ 8 ਦੇ ਨਾਲ 9 ਦੇ ਨਾਲ ਕਬੂਤਰਬਾਜ਼ੀ ਦਾ ਗੜ ਅੱਛਾ ਜੀ ਉਸਤਾਦ ਮੇਰੇ ਦਾ ਨਾਂ ਸੀ ਮੁਹੰਮਦ ਸਦੀਕ ਉਰਫ ਨੱਥੂ ਅੱਛਾ ਜੀ ਨਾਂ ਤੋਂ ਮਸ਼ਹੂਰ ਸੀ ਪਰ ਆਮੀ ਹੋਣਾ ਨਾ ਮੰਮੀ ਹੋਣਾ ਨਾ ਉਹਦੀ ਕਬੂਤਰਬਾਜ਼ੀ ਸੀ ਚੱਲਦੀ ਅੱਛਾ ਜੇ ਟਾਈਮ ਸਰਕਾਰ ਉੱਥੇ ਗਏ ਕਿਤੇ ਬਾਜ਼ੀ ਪੈ ਗਈ ਅਤੇ ਕਹਿੰਦਾ ਕੋਈ ਨਹੀਂ ਆ ਜਾਣਾ ਅੱਛਾ ਜੀ ਕਬੂਤਰ ਛੱਡਣੇ ਸ਼ੁਰੂ ਕਰਤੇ ਆਪੇ ਹੀ ਕਾੜਿਆਂ ਨਾਲ ਛੱਡਣੇ ਸ਼ੁਰੂ ਕਰਤੇ ਉਹਨਾਂ ਦਾ ਤੀਸਰੇ ਦਿਨ ਪੋਟ ਵੱਜ ਗਈ ਜਿਹੜਾ ਗੋਇਰੇ ਆਇਆ ਸੀ ਉਹ 11 ਵਜੇ ਪੈ ਗਿਆ ਇਕੱਲਾ ਰਹਿ ਗਿਆ ਮੇਰਾ 5ਵੇਂ ਦਿਨ ਜਿਹੜਾ ਬੱਚਾ ਸੀ ਹਾਂਜੀ ਇੱਧਰ ਬਾਹਰੋਂ ਪੱਠਿਆ ਜੋ ਮੁੱਠਦੇ ਸੀ ਪਿੰਡ ਤੋਂ ਬਾਹਰ ਹਾਂਜੀ ਉਹ 20 ਮਿੰਟ ਰਹਿੰਦਿਆਂ ਭੁੱਖ ਦੁੱਖੇ ਗਿਰੀਆਂ ਵੀ ਵਧਾਉਣੀਆਂ ਪੈਂਦੀਆਂ ਉਹ ਖਿਆਲਾਤ ਹੀ ਨਹੀਂ ਵੀ ਇੱਦਾਂ ਵੀ ਕਰੀ ਜਾ ਪਤਾ ਹੀ ਨਹੀਂ ਸੀ ਬਿਲਕੁਲ ਪਤਾ ਨਹੀਂ ਸੀ ਅੱਛਾ ਉਹ ਜੀ 20 ਮਿੰਟ ਰਹਿੰਦਿਆਂ ਬਹਿ ਗਿਆ ਕਬੂਤਰ ਇਹ ਫਿਕਰ ਆ ਗਿਆ ਅੱਛਾ 5ਵੇਂ ਦਿਨ ਉਡਾ ਕੇ 6ਵੇਂ ਦਿਨ ਕਬੂਤਰ ਛੱਡਿਆ ਮੈਂ ਹਾਂਜੀ ਅਤੇ ਉਸਤਾਦ ਆ ਗਿਆ ਉਧਰੋਂ ਟੈਲੀਫੋਨ ਖੜ ਗਏ ਉੱਧਰ ਉਸਤਾਦ ਨੂੰ ਵੀ ਇੱਦਾਂ ਫਸ ਗਿਆ ਮੇਰਾ ਦੋਸਤ ਹੁਣ ਜਾਓ ਅੱਛਾ ਜੀ ਜਿਹਨਾਂ ਨੂੰ ਤੁਸੀਂ ਵੀ ਮੈਂ ਉਸਤਾਦ ਮੰਨਣਾ ਉਹ ਆ ਗਿਆ ਆ ਗਏ ਅੱਛਾ ਜੀ ਜੇ ਟਾਈਮ ਆ ਗਏ ਸਰਕਾਰ ਵੇਖਣਾ ਤਾਂ ਕੰਮ ਸੀ ਨਾ ਜਿਹੜਾ ਅਨੋਖਾ ਦੁਨੀਆ ਤੋਂ ਹੋਵੇ ਉਸਤਾਦ ਅਤੇ ਉਹ ਫੜਿਆ ਜਾਂਦਾ ਹਾਂਜੀ ਸਹੀ ਗੱਲ ਉਹ ਆ ਗਏ ਉਸਤਾਦ ਅਤੇ ਉਹਨੇ ਆਖਿਆ ਐ ਮੈਨੂੰ ਬੈਠ ਕੇ ਨਿਊਟਰਲ ਦਿਓ ਜਿੱਥੇ ਕੋਈ ਜੀ ਆਵੇ ਨਾ ਜਾਵੇ ਨਾ ਅੱਛਾ ਜੀ ਠੀਕ ਹੋ ਗਿਆ ਜੀ ਕਈ ਤਾਂ ਬੈਠਕਾਂ ਨਾ ਪੇ ਸਾਹਬ ਚਾਹੀਆਂ ਕਬੂਤਰ ਫੜਾਤਾ ਜੀ ਛੱਡਣਾ ਸ਼ੁਰੂ ਕਰਤਾ ਉਸਤਾਦ ਜੀ ਅੱਛਾ ਜੀ ਫਿਰ ਇੱਕ ਬੈਠ ਕੇ ਤੁਹਾਡੇ ਉਸਤਾਦ ਨੇ ਜਿਹੜੀ 9ਵੀਂ ਬਾਜ਼ੀ ਸੀ ਜਦੋਂ ਆ ਗਿਆ ਸੀ ਇਹ ਉਦੋਂ ਹਾਂਜੀ ਪਹਿਲੀ ਬਾਜ਼ੀ ਮੋੜ ਪੈ ਰਿਹਾ ਸੀ ਮੋੜ ਪੈ ਰਹੇ ਸੀ ਅੱਛਾ ਹੁਣ ਜ਼ਮਾਨੇ ਦੀ ਚੀਜ਼ ਸੀ ਮੇਰੀ ਸੰਦੂਗੜੀ ਦੇ ਵਿੱਚ ਪੈਦਾ ਇਸ਼ਕ ਇੰਨਾ ਸੀ ਹਾਂਜੀ ਬਾਹਰ ਦੀਆਂ ਚੀਜ਼ਾਂ ਵੀ ਅਤੇ ਅੰਦਰ ਦੀਆਂ ਵੀ ਅਤੇ ਕਸੂਬਰੀਆਂ ਵੀ ਅਤੇ ਹਰ ਸ਼ਾਇ ਪਤਾ ਪਰ ਕਿਸੇ ਸ਼ਾਇ ਕਿੱਧਰ ਨੂੰ ਦੇਣਾ ਕੀ ਕਰਨਾ ਕੀ ਨਹੀਂ ਕਰਨਾ ਉਸਤਾਦ ਆ ਗਿਆ ਕਬੂਤਰ ਫੜ ਲਿਆ ਜੀ ਕਬੂਤਰ ਉੱਡਣ ਲੱਗ ਪਏ 15 ਦਿਨ ਜਦੋਂ ਲੰਘੇ ਨਾ ਮੈਨੂੰ ਕਹਿੰਦਾ ਮੈਂ ਪਿੰਡ ਨਾ ਹੋਇਆ ਉਸਤਾਦ ਮੇਰਾ ਅੱਛਾ ਜੀ ਮੈਂ ਕਿਹਾ ਜੀ ਜਾਇਓ ਫਿਰ ਹਾਂਜੀ ਜਦੋਂ ਗਏ ਦਿਨ ਸੀ ਚੇਤਰ ਦੇ ਹਾਂਜੀ ਆ ਫੱਗਣ ਤੋਂ ਚੇਤਰ ਚੜ੍ਹਨਾ ਨਾ ਹਾਂਜੀ ਇਹਦੇ 'ਚ ਮੈਂ ਕਿਹਾ ਠੀਕ ਹੈ ਜਾਇਓ ਕਹਿੰਦਾ ਸੌਣਾ ਨਹੀਂ ਮੈਂ ਕਿਹਾ ਜੀ ਉਸਤਾਦ ਜੀ ਮੈਂ ਸੌਂ ਸਕਦਾ ਉੱਧਰ ਮੁਕਾਬਲਾ ਤੁਹਾਡਾ ਹੁਣ ਮੈਂ ਕਿੱਦਾਂ ਸੌਂ ਸਕਦਾ ਹਾਂਜੀ ਰੋਜ਼ 5-7 ਦਿਨ ਉਹਨੇ ਮੋੜ ਲੱਗਣਾ ਡੋਈ ਦਾ ਹੇਲਾ ਪਾਸਾ ਡੋਈ ਦਾ ਹੀ ਗੋਲ ਕਰ ਲੈਣਾ ਤੇ ਖਰਲ ਬਣੇ ਨੇ ਤੇ ਮੌਜਾਂ ਲੱਗੀਆਂ ਜਦੀਦ ਦੌਰ ਆ ਜੀ 42 'ਚ ਰਗੜਨਾ ਤੂਰੇ ਤੀਰੇ ਦਿਨ ਮੋੜ ਕਰ ਲਿਆ ਵੀ ਇਹ ਤੇ ਆਹ ਹੀ ਕੁਛ ਹੈ ਜਿਹੜੀ ਸ਼ਾਇਦ ਪੁੱਛਣੀ ਸੰਦੂਗੜੀ 'ਚੋਂ ਦੇ ਦੇਣੀ ਹਾਂਜੀ ਤਿਆਰ ਹੁੰਦੇ ਰਹੇ ਵੀ ਮੋੜ ਬਣ ਗਿਆ ਜਿੱਦਣ ਉਸਤਾਦ ਤੁਹਾਡੇ ਸਾਹਮਣੇ ਕਬੂਤਰ ਮੋੜਦੇ ਰਹੇ ਸਾਹਮਣੇ ਉਹ ਰਗੜਦੇ ਹੀ ਦਵਾਈ ਪਾ ਕੇ ਤੇ ਮੈਂ ਹਰ ਗੱਲ ਨੂੰ ਸਮਝਦਾ ਵੀ ਆਹ ਸ਼ਾਇਦ ਆਇਆ ਤੇ ਆਹ ਯਾਨੀ ਕਿ ਤੁਹਾਡੇ ਕੋਲ ਪਹਿਲਾਂ ਲੁਕਾਉਂਦੇ ਨਹੀਂ ਸੀ ਹਾਂਜੀ ਉਸ ਤੋਂ ਬਾਅਦ ਜਦੋਂ ਇਹ ਕੰਮ ਚੱਲਿਆ ਤਾਂ ਜਾਣ ਲੱਗਿਆ ਮੈਨੂੰ ਕਹਿੰਦੇ ਸੌਣਾ ਨਹੀਂ ਹਾਂਜੀ ਮੈਂ ਠੀਕ ਹੈ ਜੀ ਸੌਗੀ ਦੇ ਵਿੱਚ 200 ਸੌਦੇ ਦੇ ਕੇ ਦਾਣਿਆਂ 'ਚ ਹਾਂਜੀ ਆਹ ਕਿੱਦਾਂ 12 ਵਜੇ ਲਾਉਣੀ ਹੈ ਅਤੇ ਆਹ 4 ਵਜੇ ਲਾਉਣੀ ਹੈ ਮੈਂ ਕਿਹਾ ਜੀ ਠੀਕ ਹੋ ਗਿਆ ਪਹਿਲਾਂ ਤਾਂ ਯਾਰ ਹੋਣਾ ਨੇ ਸੌਗੀ ਖੋਲ੍ਹੀ ਵੇਖਿਆ ਵੀ ਇਹਦੇ 'ਚ ਕੀ ਆ ਅਤੇ ਉਹਦੇ 'ਚ ਕੀ ਆ ਹਾਂਜੀ ਉਹ ਚੈੱਕ ਕੀਤਾ ਕਰਕੇ ਅਤੇ ਦੇ ਕੇ ਸਵੇਰੇ ਕਬੂਤਰ ਛੱਡਤਾ ਉੱਦਣ ਆ ਜਾਣਾ ਸੀ ਰਾਤ ਕੱਟ ਕੇ ਉਸਤਾਦ 3 ਵਜੇ ਆਇਆ ਕਹਿੰਦਾ ਕਿਵੇਂ ਆ ਕਬੂਤਰ ਮੈਂ ਕਿਹਾ ਉਸਤਾਦ ਜੀ ਵੇਖੋ ਉਹ ਖਲੋਤਾ ਸਵੇਰ ਦਾ ਇੱਥੇ ਹੀ ਆ ਨਾ ਉੱਤੇ ਨਾ ਥੱਲੇ ਹਾਂਜੀ ਅਧਿਕਾਰੀ ਤੋਂ ਉੱਤੇ ਥੋੜ੍ਹਾ ਜਿਹਾ ਖਲੋਤਾ ਹੀ ਨਹੀਂ ਨਾ ਇੱਧਰ ਨੂੰ ਜਾਂਦਾ ਆਪਣੇ ਘਰ 'ਤੇ ਉੱਤੇ ਖਲੋਤਾ ਅੱਛਾ ਠੀਕ ਹੈ ਕਹਿੰਦਾ
ਸਾਂਭਿਆ ਜੀ ਬਾਈ ਦਿਨ ਹੀ ਬਾਜੀ ਵਧੇ ਬਾਈਵੇਂ ਦਿਨ ਬਾਈਵੇਂ ਦਿਨ ਬਾਜੀ ਵਧੇ ਅੱਛਾ ਜੀ ਦੂਹਰੀ ਬਾਜੀ ਆ ਗਈ ਅੱਛਾ ਜੀ ਉਸਤਾਦ ਨੇ ਉਹੀ ਬੱਚਾ ਅਤੇ ਉਹੀ ਕਬੂਤਰ ਛੱਡਤਾ ਉਹਨਾਂ ਬਾਈਆਂ ਦਿਨਾਂ ਵਾਲਾ ਛੱਡਤਾ ਅਤੇ ਇੱਕ ਨਵੀਂ ਛੱਡਤੀ ਅੱਛਾ ਜੀ ਜਦੋਂ ਛੱਡਤੀ ਬਾਈਆਂ ਦਿਨਾਂ ਵਾਲਾ ਜਿਹੜਾ ਕਬੂਤਰ ਸੀ ਅਤੇ ਸਿਰ 'ਤੇ ਬਹਿ ਗਿਆ ਹਾਂਜੀ ਤੀਸਰੇ ਦਿਨ ਹਾਂਜੀ ਜਿਹੜੀ ਨਵੀਂ ਹੀ ਚੌਥੇ ਦਿਨ ਬਹਿਣ ਲੱਗ ਪਈ ਤੁਹਾਡੇ ਵਾਲੀ ਉਹਨਾਂ ਵਾਲੀ ਅੱਛਾ ਉਹਨਾਂ ਵਾਲੀ ਉਹਨਾਂ ਵਾਲੀ ਚੌਥੇ ਦਿਨ ਬਹਿਣ ਲੱਗ ਪਈ ਬਾਂ ਬਾਂ ਹੋ ਗਈ ਸਰਕਾਰ ਫਿਰ ਮੁੜ ਕੇ ਉਸ ਰਾਜੇ ਨੂੰ ਮੈਂ ਗੱਲ ਆਖੀ ਉਹਨਾਂ ਦੀ ਬਰਾਲੀ ਦਾ ਖੁਆਲੀ ਦਾ ਮੁੰਡਾ ਵੀ ਕਬੂਤਰਬਾਜ਼ ਸੀ ਬਰਵਾਲਾ ਅੱਛਾ ਜੀ ਭਲਵਾਨੀ ਵੀ ਕਰਦਾ ਸੀ ਮੈਂ ਕਿਹਾ ਚੱਲ ਉਹ ਤੇਰੇ ਬਰਾਲੀ ਬਾਜੀਆਂ ਨੇ ਹੁਣ ਛੱਡਦੀ ਭੱਜਣ ਦੇ ਨੇ ਉਹ ਗਿਆ ਉਹਨਾਂ ਦੀ ਮਾਂ ਨੇ ਗਾਲਾਂ ਕੱਢੀਆਂ ਮੈਨੂੰ ਆਖੇ ਵੀਰ ਇਹਨਾਂ ਦੇ ਡਾਂਗਾਂ ਮਾਰ ਉਹ ਕਰ ਅੱਛਾ ਮੈਂ ਹੋਰ ਵਧਾਤੀ ਗੱਲ ਮੈਂ ਆਖਿਆ ਬਾਜੀ ਇਹ ਤਾਂ ਮੈਨੂੰ ਖਲੋਣ ਨਹੀਂ ਦਿੰਦੇ ਰੋਜ਼ ਮੇਰੇ ਸਰਾਣੇ ਆਉਂਦੇ ਸੀ ਹਾਂਜੀ ਹੁਣ ਇਹਨਾਂ ਨੂੰ ਆਖ ਬਾਜੀਆਂ ਪੂਰੀਆਂ ਵੀਰ ਇਹਨਾਂ ਦੀ ਜੁੱਤੀਆਂ ਮਾਰ ਲਾ ਉਹ ਕਰ ਲਾ ਕਿਉਂ ਉਹਨਾਂ ਦੇ ਟਾਂਗੇ ਭਰ ਕੇ ਆਉਂਦੇ ਸੀ ਗੋਇਰੇ ਉਮੀ ਅਤੇ ਇੱਧਰ ਪੰਤਾਲੀ ਬਾਜੀ ਦੇਖਣ ਲਈ ਅਤੇ ਮਾਲ ਖਾਣ ਲਈ ਅੱਛਾ ਅਤੇ ਮੇਰਾ ਉਸਤਾਦ ਇੱਕ ਚਾਹ ਥਰਮੋਚ ਘੰਟੇ ਬਾਅਦ ਚਾਹ ਪੀਣੀ ਅੱਧਾ ਕੱਪ ਅਤੇ ਰੋਟੀ ਸ਼ਾਮ ਨੂੰ ਖਾਣੀ ਇੱਕ ਮੈਨੂੰ ਕੀ ਦੁਖਦਾ ਸੀ ਦੁਖਦਾ ਸੀ ਬਾਂ ਬਾਂ ਗਈ ਜੀ ਜੇ ਟਾਈਮ ਹੱਥ ਖੜੇ ਕਰਕੇ ਬਾਈਵੇਂ ਦਿਨ ਇੱਕ ਜਿੱਤ ਲਈ ਮੁੜ ਕੇ ਚੌਥੇ ਦਿਨ ਫਿਰ ਜਿੱਤ ਲਈ ਫਿਰ ਬਲਕਿ ਕਬੂਤਰੀ ਬਹਿੰਦੀ ਤੋਂ ਰੌਲਾ ਪਾ ਲਿਆ ਅੱਛਾ ਭੱਜ ਗਏ ਭੱਜ ਗਿਆ ਭੱਜ ਜਦੋਂ ਭੱਜ ਗਏ ਸਰਕਾਰ ਫਿਰ ਮੈਂ ਦੜਾ ਛਡਵਾਇਆ ਆਪ ਆਪਣੇ ਪਿੰਡ 'ਚ ਇਲਾਕੇ ਦਾ ਪਿੰਡ ਆਪਣੇ ਪਿੰਡ 'ਚ ਅੱਛਾ ਜੀ ਭੂਲਪੁਰੀਓ ਅਲੀ ਅਹਿਮਦ ਕਿਹਾ ਏ ਅੱਛਾ ਕਿੰਨਾ ਮੁੱਢ ਰੱਖ ਕੇ ਤੁਸੀਂ ਦੜਾ ਬਣਾਇਆ ਉਦੋਂ 200 ਰੁਪਇਆ ਮੁੱਢ ਕਿਉਂ ਮੈਨੂੰ ਪਤਾ ਗੋਇਰੇ ਵਾਲਿਆਂ ਕਬੂਤਰ ਛੱਡਿਆ ਨਾ ਜਦੋਂ ਹਾਂਜੀ ਇਹਨਾਂ ਮੁੱਠੋ ਕੱਢਦਿਆਂ ਬਹਿ ਗਿਆ ਜਿਹੜਾ ਉੱਧਰ ਸ਼ੇਰ ਦੇ ਲਾਇਆ ਸੀ ਅੱਛਾ ਜਾ ਕੇ ਬਹਿ ਗਿਆ ਮੁੱਠੋ ਕੱਢਦਾ ਘਰ ਕੋਈ ਨਹੀਂ ਸੀ ਅੱਛਾ ਜੀ ਕਹਿਣ ਲੱਗੇ ਵੀ ਤੂੰ ਇਹ ਕਬੂਤਰ ਜਿਹੜਾ ਮੇਰਾ ਫਿਰ ਛੱਡਾ ਮੈਂ ਕਿਹਾ ਛੱਡ ਲਓ 200 ਲੈ ਲਓ ਕਹਿੰਦਾ ਛੱਡ ਦੇ ਮੈਂ ਛੱਡ ਦੇ ਅੱਛਾ ਜੀ ਫਿਰ ਵਿਗੜ ਕੇ ਕਹਿੰਦੇ ਨਹੀਂ ਜੇ ਉੱਚਾ ਨਹੀਂ ਇਹ ਤੁਸੀਂ ਜਦੋਂ ਦੜਾ ਬਣਵਾ ਤਾ 200 ਰੁਪਈਆ ਮੁੜ ਰੱਖ ਕੇ ਹਾਂਜੀ ਕਬੂਤਰ ਕਿੰਨੇ ਉੱਡੇ ਸੀ ਦੜੇ 'ਚ ਕਬੂਤਰ ਉਦੋਂ ਕਿੰਨੇ ਕਿਸੀ ਜੋ ਪਿਆ ਜਦੋਂ ਸਕੂਲ ਦੇ ਵਿੱਚ ਛੱਡਦੇ ਆਖਰੀ ਦੜਾ ਪਰ ਤੇਰਾ ਵੀ ਦਿਮਾਗ ਕਿੱਥੇ ਆ ਤੂੰ ਤੇ ਹੈ ਹੀ ਸੁਸਤੀ ਹੈ ਹੁਣ ਆ ਜੀ 25 ਅੱਛਾ ਜੀ 25-30 ਕਬੂਤਰ ਹੋਣੇ ਅੱਛਾ ਜੀ ਛੱਡਤਾ ਤੇ ਉਹ ਫਿਰ ਉੱਚਾ ਚਲੇ ਗਿਆ ਤੇ ਫਿਰ ਆਣ ਕੇ ਕਹਿੰਦੇ ਆਲਾ 200 ਰੁਪਈਆ ਸਾਡਾ ਉਹ ਖਲੋਤਾ ਮੈਂ ਬੜੀ ਚੰਗੀ ਗੱਲ ਚਲੋ ਇੱਦਾਂ ਹੀ ਰਾਜੀ ਰਹੋ ਅੱਛਾ ਜੀ ਫਿਰ ਦੁਬਾਰਾ ਦੁਆਤਾ ਸ਼ਾਮ ਨੂੰ ਦੜੇ ਦਾ ਸਾਰੇ ਕਬੂਤਰਾਂ ਤੋਂ ਪਹਿਲਾਂ ਉਹ ਬੈਠਾ ਅੱਛਾ ਜੀ ਫਿਰ 5-7 ਮੇਰੇ ਕੋਲ ਇੱਧਰੋਂ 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 ਜਦੋਂ ਮੇਰੇ ਕੋਲ ਉਸਤਾਦ ਬਣਾਉਂਦਾ ਸੀ ਮੈਂ ਤੇ ਫਿਰ ਥੱਬਿਆਂ ਦੇ ਥੱਬੇ ਔਖਾ ਹੋ ਕੇ ਵੀ ਬਣਾਏ ਅੱਛਾ ਜੀ ਉਹ ਦੜਾ ਜਿਹੜਾ ਸੀਗਾ ਦੜਾ ਦੱਸਦਾ ਤੁਹਾਨੂੰ ਹਾਂਜੀ ਸਾਰੇ ਕਈ ਮੇਰੇ ਕੋਲ ਆ ਗਏ ਜਾਨ ਹੌਲੀ ਹੌਲੀ ਛੁੱਟੀ ਗਈ ਛੁੱਟੀ ਗਈ ਛੁੱਟੀ ਗਈ ਮੈਂ ਐਡਾ ਪੱਠਾ ਸੀ 16 ਗਿਰੀਆਂ ਮਸਾਂ ਖੇਡਦਾ ਸੀ ਅੱਛਾ ਜੀ ਰਹਿ ਗਿਆ ਭੂਲਪੁਰੀਆਂ ਦਾ ਇੱਕ ਹਾਂਜੀ ਪੰਜਵੇਂ ਚੌਥੇ ਦਿਨ ਦੜਾ ਸਾਰਾ ਖਤਮ ਹੋ ਗਿਆ ਹੋ ਰਹਿ ਗਿਆ ਉਹਨਾਂ ਨੂੰ ਮੈਂ ਇਹ ਗੱਲ ਆਖੀ ਜੇ ਤੁਸੀਂ ਪਰਦੇਸੀ ਜੇ ਬਰਾਬਰ ਕਰਕੇ ਜਾਣਾ ਜਾ ਸਕਦੇ ਹੋ ਅਸੀਂ ਵੀ ਕੰਮ ਕਰੀਏ ਤੁਸੀਂ ਕਰ ਲਓ ਹਾਂਜੀ ਉਹੋ ਹੀ ਰਾਜੇ ਨੇ ਉਹਨਾਂ ਦੇ ਸ਼ਗਿਰਦ ਨੇ ਉਹ ਵੀ ਕਬੂਤਰ ਫੜ ਲਿਆ ਆਪਣੇ ਹੱਥ ਕਰ ਲਿਆ ਆ ਲਿਆ ਅਤੇ ਕਬੂਤਰੀ ਕੂਲੀ ਦੀ ਸਾਂਭ ਕੇ ਫਿਰ ਗਾਮੇ ਦਾ ਮੁੰਡਾ ਤਾਜ ਹਾਂਜੀ ਸਵੇਰੇ ਕਿੱਦਾਂ ਪੈਸੇ ਲੱਗਦੇ ਆ ਮੈਂ ਕਿਹਾ ਹਾਂਜੀ ਕਿੰਨੇ ਕਿੰਨੇ ਸਰਕਾਰ ਲਾਉਣੇ ਆ 500 ਮੈਂ ਕਿਹਾ ਚੱਲ ਹੋ ਗਿਆ ਇਹ ਤੁਹਾਨੂੰ ਕੋਈ ਯਾਦ ਆ ਕਿਹੜੇ ਸੰਨ ਦੀ ਗੱਲ ਆ ਇਹ ਮੈਂ ਇਹਦਾ ਕੋਈ ਸੰਨਾ ਦਾ ਨਹੀਂ ਕੋਈ ਯਾਦ ਅਨਪੜ੍ਹ ਬੰਦੇ ਅੱਛਾ ਅੱਛਾ ਇਹ ਬਹੁਤ ਦੇਰ ਦੀ ਜਵਾਨੀ ਅਜੇ ਨਹੀਂ ਸੀ ਚੜਿਆ ਮੈਂ ਅੱਛਾ ਅੱਛਾ ਜੇ ਟਾਈਮ ਸਰਕਾਰ ਉਹ ਅੰਦਾਜ਼ਾ ਲਾ ਲਓ ਵੀ ਜਵਾਨੀ ਨੇ ਚੜਿਆ ਆਧੀ ਉਮਰ ਹੀ ਲਾ ਲਓ 70-30 ਸਾਲ ਦਾ ਹੂੰ 35 ਸਾਲ ਦਾ ਹੋਊਗਾ 63 ਸਾਲ ਹੁਣ ਵੀ ਮੇਰੀ 61 ਸਾਲ 70 ਸਾਲ ਉਮਰ ਹੈ 71 ਸਾਲ ਹਾਂਜੀ ਜੇ ਟਾਈਮ ਸਰਕਾਰ ਇਹ ਗੱਲ ਹੋਈ ਕਬੂਤਰੀ ਸ਼ਾਮ ਨੂੰ ਉਹ ਵੀ ਯਾਰ ਮੈਂ ਕਿਹਾ ਤੂੰ ਹੀ ਤਾਂ ਤੁਹਾਡਾ ਤਾਂ ਬਹਿ ਗਿਆ ਤੂੰ ਇਹ ਵੀ ਮੈਂ ਸਾਂਭੀ ਆ ਕਹਿੰਦਾ ਮੈਂ ਕਿਹਾ ਠੀਕ ਹੋ ਗਿਆ 500 ਸ਼ਾਮ ਨੂੰ ਉਹ ਵੀ ਲੈ ਲਿਆ ਅੱਛਾ ਜਦੋਂ ਇਹਨਾਂ ਨਾਲ ਗੱਲ ਕੀਤੀ ਰਾਜਾ ਲੈ ਗਿਆ ਮੈਂ ਕਹਿੰਦੇ ਜੀ ਹੁਣ ਰਾਜੇ ਨੂੰ ਪੁੱਛ ਲਓ ਜੇ ਬਰਾਬਰ ਕਰਨਾ ਮੈਂ ਕਿਹਾ ਫਿਰ ਠੀਕ ਹੈ ਉੱਡਣ ਦੇ ਜਦੋਂ ਉੱਡਣ ਲੱਗ ਪਏ ਫਿਰ ਤੱਲੇ ਮਾਰਨ ਲੱਗ ਪਿਆ ਮਰ ਲੱਗ ਪਏ ਅੱਛਾ ਬਰਾਬਰ ਮੈਂ ਕਿਹਾ ਰਾਜੇ ਨੂੰ ਲਿਆ ਕੇ ਮੈਨੂੰ ਆਖਿਆ ਆਣ ਕੇ ਵੀ ਬਰਾਬਰ ਹੁਣ ਇੱਦਾਂ ਨਹੀਂ ਹੋਣੀ ਪੁੱਤਰ ਹਾਂਜੀ 8-9 ਦਿਨੀ ਰਾਤ ਨੂੰ ਉਸਤਾਦ ਵੀ ਆ ਗਿਆ ਅੱਛਾ ਉਸਤਾਦ ਆ ਗਿਆ ਕਹਿੰਦਾ ਗਿਰੀਆਂ ਥੋੜ੍ਹੀਆਂ ਦਿਨਾਂ ਹੈ ਮੈਂ ਕਿਹਾ ਜੀ ਕਿੰਨੀਆਂ ਦੇਈਏ ਕਹਿੰਦਾ 20 ਤੇ ਘਰ ਪੋਰਟ ਤੇ ਇੰਨੀ ਸੀ ਪੱਠੇ ਦੀ 16 ਜੁੱਧ ਨਾਲ ਸਾਮ ਹਜ਼ਮ ਕਰਦਾ ਸੀ ਹਾਂਜੀ ਅਤੇ ਕਹਿੰਦਾ 4 ਹੋਰ ਦੇ ਮੈਂ ਕਿਹਾ 4 ਹੋਰ ਦੇ ਦਿੰਦੇ ਹਾਂ ਹਾਂਜੀ ਉਸਤਾਦ ਨੇ ਜਿਹੜਾ ਕੰਮ ਕੀਤਾ ਸੀ ਉਹ ਤਾਂ ਰੋਜ਼ ਮੈਂ ਕਰਦਾ ਸੀ ਹਾਂਜੀ ਉਹ ਚਾਰੇ ਗਿਰੀਆਂ ਲੈ ਕੇ ਬੈਠਾ ਮੈਨੂੰ ਕਹਿੰਦਾ ਹੁਣ ਉਹ ਪਲਟਾਉਂਦਾ ਨਹੀਂ ਸੀ ਮੈਂ ਜੀ ਪਲਟਾ ਕੇ ਛੱਡ ਦਿੰਦੇ ਹੁਣ ਹਾਂਜੀ ਫਿਰ ਸਾਰੀ ਦਿਹਾੜੀ ਨਾ ਨਹੀਂ ਲਿਆ ਜਾਣਦਾ ਵੀ ਪਲਟਾਇਆ ਕੀ ਰਿਜ਼ਲਟ ਨਿਕਲਦਾ ਨਿਕਲਦਾ ਉਸਤਾਦ ਹੁਣਾਂ ਨੇ ਹਾਂ ਅੱਛਾ ਸ਼ਾਮ ਨੂੰ ਕਬੂਤਰ ਫਿਰ ਉਤਰਿਆ ਆਰਾਮ ਤਲਬੀ ਨਾ ਹਾਂਜੀ ਮੈਨੂੰ ਕਹਿੰਦਾ ਤੇਰੇ ਹੱਥ ਚੜ ਗਿਆ ਹੁਣ ਮੈਂ ਚਲੇ ਜਾਣਾ ਮੈਂ ਨਾ ਜਾਣਾ ਨਹੀਂ ਇਹ ਤੇਰੇ ਹੱਥ ਉੱਡਦੇ ਉਸਤਾਦ ਹਾਂਜੀ ਮੈਂ ਜਾ ਜਾ ਅੱਛਾ ਤੁਸੀਂ ਉਸਤਾਦ ਹੁਣਾਂ ਦੀ ਆਪਣੀ ਸੱਚ ਅਜੇ ਨਹੀਂ ਸੀ ਉਸਤਾਦ ਬਣਿਆ ਅੱਛਾ ਅੱਛਾ ਛੱਡ ਕੇ ਤਜਰਬਾ ਕੀ ਕਰਦਾ ਸੀ ਮੈਂ ਅੱਛਾ ਠੀਕ ਹਾਂਜੀ ਠੀਕ ਜੇ ਤਾਂ ਤਜਰਬਾ ਕਰਦਾ ਸੀ ਮੈਂ ਆਖਿਆ ਉਸਤਾਦ ਜੀ ਹਾਂਜੀ ਇਹ ਤੁਸੀਂ ਡਾਉਂਦੇ ਹੋ ਬੈਜੋ ਆਰਾਮ ਨਾਲ ਮੈਂ ਨਹੀਂ ਡਾਉਂਦਾ ਤੁਹਾਡੇ ਹੱਥ ਉੱਡਦੇ ਆ ਹਾਂਜੀ ਲਓ ਜੀ ਬੱਦਲ ਆ ਗਿਆ 8-7 ਦਿਨੀ ਉੱਤੇ ਰਾਤ ਨੂੰ ਤੜਕੇ ਮੈਂ ਕਿਹਾ ਲੈ ਜਾ ਖੋਲ੍ਹੀ ਡੱਬੀ ਕੱਖ ਲਾਇਆ ਕਬੂਤਰ ਨੂੰ ਥੋੜ੍ਹਾ ਜਿਹਾ ਤੇਜ਼ ਕੀਤਾ
ਉਹਨਾਂ ਦਾ ਮੈਲਾ ਸੀ, ਮੋਟੀ ਮੋਟੀ ਕਣੀ ਪੈਣ ਲੱਗ ਪਈ। ਐਡਾ ਬਾਰਿਸ਼ ਨਹੀਂ ਪਈ, ਤਿਲਕਣ ਬਣ ਗਈ ਜਾਂ ਮੋਟੀ ਸ਼ੁਰੂ ਹੋ ਗਈ, ਕੱਪੜੇ ਪਿਉਂ ਹੋ ਗਈ। ਅੱਛਾ ਜੀ। ਸਾਡਾ ਫਿਰ ਉੱਤੇ ਹੈ ਅਤੇ ਉਹਨਾਂ ਦਾ ਐਂ ਹੋ ਗਿਆ। ਅੱਛਾ। ਇੱਕ ਵਾਰੀ ਮਾੜਾ ਜਿਹਾ ਇੱਥੇ ਗਿਆ, ਦੂਰੀ ਵਾਰੀ ਆਣ ਕੇ ਢਿੱਡ ਭਰ ਪੈ ਗਿਆ 9:30 ਸੁਬਹ ਨੂੰ ਹੀ। ਸੁਬਹ ਅੱਛਾ ਢਹਿ ਗਿਆ, ਜਿੱਤ ਲਿਆ। ਜਿਹੜਾ ਤੁਸੀਂ ਇਸ ਦਲੇ ਵਿੱਚ ਆਪਾਂ ਕਬੂਤਰ ਛੱਡੇ ਆ, ਹਾਂ, ਉਹ ਤੁਸੀਂ ਕਿਹੜੇ ਯਾਰਾਂ ਦਾ ਕਬੂਤਰ ਛੱਡਿਆ ਅਤੇ ਉਹ ਪਿਛਲੀ ਉਹਨਾਂ ਸੋ ਚੱਲੀ ਆ ਰਹੀ ਸੀ? ਨਾ ਇਹ ਜਲਾਏ ਗੁਰੂ ਦੇ ਘਰੋਂ ਫੜਿਆ ਫੜਾਇਆ ਹੀ ਛੱਡਿਆ ਸੀ ਜੀ। ਉਹ ਨਸਲ ਆਪਣੀ ਦਾ ਕਬੂਤਰ ਨਹੀਂ ਸੀ ਕਬੂਤਰਾਂ। ਅੱਛਾ ਅੱਛਾ। ਹਾਂਜੀ। ਉਹ ਕਿਹੜੇ ਯਾਰਾਂ ਦਾ ਸੀਗਾ ਕਬੂਤਰ? ਉਹ ਕਾਲੇ ਦਾਗਾਂ ਵਾਲਾ ਪੱਠਾ ਜਿਹਾ ਸੀ, ਐਡਾ ਕੀ ਛੋਟੀ ਪੋਟ ਦਾ ਸੀ, ਕਾਲੇ ਦਾਗ ਸੀ। ਯਾਨੀ ਕਿ ਫੜਿਆ ਫੜਾਇਆ, ਫੜਿਆ ਫੜਾਇਆ ਜਾਂ ਉਹਦੇ ਘਰ ਦੇ ਬੱਚਿਆਂ ਦਾ ਉਗੋ ਹੋ ਸਕਦੇ ਅਸੀਂ ਕਹਿ ਲੈਂਦੇ। ਅੱਛਾ, ਯਾਨੀ ਕਿ ਆਪਣੇ ਘਰੋਂ ਨਹੀਂ ਸੀ ਛੱਡਿਆ? ਘਰੋਂ ਨਹੀਂ ਛੱਡਿਆ। ਅੱਛਾ। ਬਾਜ਼ੀ ਜਿੱਤ ਲਈ ਜੀ? ਬਾਜ਼ੀ ਜਿੱਤ ਲਈ। ਹਾਂਜੀ, ਬਾਜ਼ੀ ਜਿੱਤ ਕੇ ਕਬੂਤਰਬਾਜ਼ੀ ਗੋਇਰੇ ਵਾਲਿਆਂ ਦੀ ਉਸੇ ਹੀ ਦਿਨ ਖਤਮ ਹੋ ਗਈ। ਸਰਕਾਰ ਮੁੜ ਕੇ ਕਬੂਤਰਬਾਜ਼ੀ ਨਹੀਂ ਉਹਨਾਂ ਕੀਤੀ। ਹਾਂਜੀ, ਗੋਇਰੇ ਵਾਲੇ ਬੁੱਢੇ ਨੇ ਫਿਰ। ਹਾਂਜੀ। ਜਦੋਂ ਆ ਮੇਰਾ ਹੁਣ ਫਿਰ ਜਿਉਂ ਮੈਂ ਚੱਲਦਾ ਚੱਲਦਾ ਗਾਂਹ ਨੂੰ ਉਤਰਿਆ, ਫਿਰ ਇਹ ਗੰਜਨਫਰ ਸਾਹਿਬ ਆਏ ਬੁੜੇ ਵਾਲੀ ਗਾਂਹ ਨੂੰ। ਗੰਜਨਫਰ ਸਾਹਿਬ, ਤੁਸੀਂ ਜਿਹੜੇ ਉਸਤਾਦ ਸੀ ਤੁਹਾਡੇ? ਹਾਂਜੀ। ਬਾਜ਼ੀਆਂ ਤੁਸੀਂ? ਹਾਂ, ਉਹ ਅਖੀਰ ਜਾਂਦੇ। ਅੱਛਾ। ਜਦੋਂ ਬਾਜ਼ੀ ਮੈਂ ਜਿੱਤ ਲਈ, ਹਾਂਜੀ, ਮੈਂ ਫਿਰ ਲੱਡੂ ਜਿੰਨੇ ਕੁ ਮਾੜੇ 'ਤੇ ਹੈਗੇ ਸੀ, ਹਾਂਜੀ, ਉਹ ਜਿਹੜਾ ਕੰਮ ਨਾ ਚੋਰੀ ਸਾਹਿਬ ਕਰਿਓ ਮਾੜਾ ਹੀ ਹੁੰਦਾ ਹੈ, ਮਾਲ ਜਾਲ ਖੁੱਲ੍ਹਾ ਡਿੱਗੇ ਉੱਤੋਂ ਫੇਰ ਹੈ। ਹਾਂਜੀ। ਉਹ ਜਦੋਂ ਬਾਜ਼ੀ ਜਿੱਤ ਲਈ ਫਿਰ ਮੈਂ ਨਾ ਲੱਡੂ ਵੀ ਲਗਿਆ ਪੇਸ਼ ਕੀਤੇ। ਹਾਂਜੀ। ਬੋਲਣਾ ਨਹੀਂ, ਪੇਸ਼ ਕੀਤੇ, 100 ਰੁਪਈਆ ਵੀ ਦਿੱਤਾ ਵੀ ਆਹ ਲਓ ਵੇਖੋ ਜੀ, ਤੁਸੀਂ ਸਾਡੇ ਉਸਤਾਦ, ਅਸੀਂ ਤੁਹਾਡੇ ਸ਼ਗਿਰਦ, ਦੱਸਿਓ ਕੁਛ ਭਾਵੇਂ ਨਾ ਦੱਸਿਓ, ਹੱਥ ਤੁਹਾਡੇ ਉੱਡਦੇ। ਤੁਸੀਂ ਆਪਣੇ ਉਸਤਾਦਾਂ ਨੂੰ ਜਾ ਕੇ ਇਹ ਗੱਲ ਕਹੀ? ਅੱਛਾ ਜੀ। ਫਿਰ ਬਾਅਦ 'ਚ ਉਸਤਾਦ ਮੇਰੇ ਨੇ ਆਖਿਆ ਆਉਂਦਿਆਂ ਜਾਂਦਿਆਂ, ਹਾਂਜੀ, ਕਹਿੰਦਾ ਜੇ ਕੋਈ ਸ਼ੈ ਹੋਰ ਵੀ ਚਾਹੀ। ਮੈਂ ਆਖਿਆ ਇੰਨੀ ਬੜੀ ਆ, ਜੱਟ ਬੰਦੇ ਆ, ਚਲੋ ਇੰਨਾ ਕੀ ਤੁਰ ਰਹਿਮਤ ਅੱਲਾਹ ਤਾਲਾ ਦੀ, ਬੜਾ ਉਸਤਾਦ ਦੀ ਗੱਲ ਨਾ ਫਿਰ ਨਾ ਨਿਕਲਿਆ ਜੀ। ਹਾਂਜੀ। ਅੱਜ ਵੀ ਜਾਨੀਆ ਮੰਡੀ ਤੋਂ ਰਾਤ ਦਾ ਟੈਲੀਫੋਨ ਆਇਆ, ਰਾਤ, ਹਾਂਜੀ, ਬਈ ਅਸੀਂ ਤੁਹਾਡੇ ਕੋਲ 4 ਦਿਨਾਂ ਦੇ ਵਿੱਚ ਪਹੁੰਚਦੇ ਹਾਂ, ਸਾਨੂੰ ਆ ਜ਼ਰੂਰਤ। ਆ ਇੱਕ ਇਸ ਏਰੀਏ 'ਚ ਫਿਰ ਕੇ ਗਿਆ ਟੋਬੇ ਗੋਇਰੇ ਬੰਦਾ, ਹੋਵੇ ਪਾਕ ਪੱਟਣ ਦਾ, ਹਾਂਜੀ, ਕਹਿਣ ਲੱਗਾ ਮੈਂ ਹਾਫਜ਼ ਘਰਾਣੇ ਦਾ, ਹਾਂਜੀ, ਅਤੇ ਮੈਨੂੰ ਇਸ਼ ਕਬੂਤਰਾਂ ਦਾ, ਮੈਂ ਤੁਹਾਡਾ ਬੱਚਾ ਬਣਨਾ ਚਾਹੁੰਦਾ। ਮੈਂ ਆਖਿਆ ਯਾਰ ਬੱਚਾ ਤੂੰ ਕੀ ਬਣਨਾ, ਜਿਹੜੀ ਸ਼ਾਇਦ ਮੰਗੇਗਾ ਤੈਨੂੰ ਦੇ ਦਾਂਗੇ, ਤੂੰ ਕਿਹੜਾ ਸਾਡੇ ਇਲਾਕੇ ਦਾ? 15 ਦਿਨ ਹੀ ਟੈਲੀਫੋਨ ਆ ਜਾਏ, ਮਹੀਨੇ ਬਾਅਦ ਆ ਜਾਏ, ਜੇ ਮੱਥੇ ਨਹੀਂ ਲੱਗੇ ਤਾਂ ਇਸਲਾਮਾਬਾਦ ਉਹਦਾ ਫਰਨੀਚਰ ਦਾ ਕੰਮ ਹੈ। ਹਾਂਜੀ। ਮੱਥੇ ਨਹੀਂ ਲੱਗੇ, ਕਹਿੰਦਾ ਜਿੱਦਣ ਹੁਣ ਆ ਗਿਆ ਹੁਣ ਮੈਂ ਤੇਰੇ ਕੋਲ ਬਾਬਾ ਪਹੁੰਚ ਕੇ ਜਾਊਂਗਾ ਮਿਲ ਕੇ। ਅੱਛਾ ਜੀ। ਅਤੇ ਤੁਸੀਂ ਉਸਤਾਦਾਂ ਨੂੰ ਉਸਤਾਦ ਫੜ ਲਿਆ? ਹਾਂਜੀ। ਉਹ ਤੋਂ ਬਾਅਦ ਤੁਸੀਂ ਆਪਣੇ ਉਸਤਾਦਾਂ ਦੇ ਹੱਥ ਤੋਂ ਕਬੂਤਰ ਛੱਡਣ ਲੱਗ? ਉੱਥੇ ਹੀ ਛੱਡਦੇ ਰਹੇ। ਫਿਰ ਤੁਸੀਂ ਇੱਥੇ ਆਪਣੇ ਪਿੰਡ 'ਚ ਬਾਜ਼ੀ ਛੱਡਦੇ ਰਹੇ ਕਿ ਬਾਹਰ ਵੀ ਕਿਸੇ ਪਾਸੇ ਨਿਕਲੋ? ਬਾਹਰ ਜੀ, ਪਾਸੇ ਆਸੇ ਫਿਰ ਉੱਡੀ ਜੀ ਬਾਜ਼ੀ ਜਦੋਂ ਉਸਤਾਦ ਫੜ ਲਏ। ਹਾਂਜੀ। ਫਿਰ ਉਸ ਤੋਂ ਬਾਅਦ ਤਕੜਾ ਕਬੂਤਰ ਖੁਆਲੀ ਦੇ ਵਿੱਚ ਸੀ। ਅੱਛਾ। ਮੇਰੇ ਪਿੰਡ ਦੇ 2 ਮੁੰਡੇ ਉਹ ਮੁੱਲ ਲੈਣ ਗਏ 45 ਵਾਲੇ ਘੋੜੀ ਕੋਲੋਂ। ਅੱਛਾ। ਵੀ ਸਾਨੂੰ ਲੈ ਦੇ। ਉਹਨੇ ਆਖਿਆ ਮੈਂ ਤੁਹਾਨੂੰ ਲਿਆ ਦੇਣਾ, ਤੁਹਾਨੂੰ ਉਹਨਾਂ ਨੇ ਨਹੀਂ ਦੇਣਾ। ਉਸ ਕਬੂਤਰ ਕੋਲ ਆਇਆ, ਆਣ ਕੇ ਕਹਿੰਦਾ ਵੀ ਕਬੂਤਰ ਮੁੱਲ ਦੇ ਦਿਓ। ਉਹਨੇ ਆਖਿਆ ਅਸੀਂ ਨਹੀਂ ਵੇਚਦੇ, ਵੇਚਣਾ। ਆਖਿਆ ਫਿਰ ਮੈਨੂੰ ਬਾਜ਼ੀ ਛੱਡ ਲੈਣ ਦਿਓ, ਮੇਰੇ ਪਿੰਡ ਦੇ ਆਸ਼ਕ ਜਲਾ ਨੂੰ। ਅੱਛਾ ਜੀ। ਉਹ ਗੁਰੂ ਦਾ ਮੁੰਡਾ ਸੀ, ਬੱਚਾ ਮੇਰਾ ਵੀ ਸਮਝ ਲਾ ਇੱਦਾਂ ਹੀ, ਪਰ ਕਬੂਤਰ ਉਹਦੇ ਮੈਂ ਬਰਖਲਾਫ ਲੜਾਉਂਦਾ ਸੀ। ਮੈਨੂੰ ਕਹਿੰਦਾ ਚਾਚਾ ਬਰਖਲਾਫ ਲਾਵੇਗਾ, ਸਾਡੀ ਖੇਡ ਚੱਲਦੀ ਰਹੂਗੀ। ਅੱਛਾ ਜੀ। ਹੋਰ ਦੌਰਿਆ, ਉਹਨੇ ਨਹੀਂ ਹੜ ਛੱਡਿਆ, ਹਰੀ ਗਿਆ, ਹਰੀ ਆ ਘਰੋਂ ਇਹਦੇ ਬਾਜ਼ੀ ਨਹੀਂ ਕਦੇ ਪਿੰਡ ਦਿੱਤੀ। ਇਹ ਵੀ ਮੇਰੇ ਕੋਲ ਪਿੰਡ ਹੁੰਦਾ ਸੀ। ਹਾਂਜੀ। ਅਤੇ ਬਾਜ਼ੀ ਨਹੀਂ ਸੀ ਲੱਭਦੀ, ਨਿਆਣਾ ਸੀ ਉਹ ਵੀ। ਹਾਂਜੀ। ਉਹ ਉਸਤਾਦ ਅੱਜ ਤੱਕ ਨਹੀਂ ਉਹਨੇ ਫੜਿਆ, ਬੁੱਢਾ ਹੋ ਗਿਆ ਅਤੇ ਉਸਤਾਦ ਉਹਨੇ ਵੀ ਨਹੀਂ ਫੜਿਆ। ਬੇ ਉਸਤਾਦ ਦਾ ਕੰਮ ਨਹੀਂ ਚੱਲਦਾ। ਹਾਂਜੀ। ਜੇ ਟਾਈਮ ਸਰਕਾਰ ਇੱਥੇ ਉਹ ਕਬੂਤਰ ਕਹਿੰਦਾ ਆਇਆ ਨੂੰ, ਉਹ ਤੂੰ ਆਣ ਕੇ ਸਾਨੂੰ ਦੱਸਿਆ ਨਹੀਂ, ਕਹਿੰਦਾ ਭਾਈ ਇਹ ਨਹੀਂ ਦਿੰਦੇ, ਇਹ ਕਹਿੰਦੇ ਬਾਜ਼ੀ ਲਾ ਲਾ। ਆਸ਼ਕ ਨੂੰ, ਆਸ਼ਕ ਨੇ ਆਖਿਆ ਲਾ ਲਾ, ਉਤਲੀ ਉਤਲੀ ਗੱਲ ਕਰੀ ਗਿਆ। ਉਹਨੇ ਆਖਿਆ ਇਹ ਕਹਿੰਦੇ 9 ਦਿਨ ਲੈਣੇ ਆ ਬਾਜ਼ੀ ਦੇ, ਅਤੇ ਤੇਰਾ ਚਿੱਟੀ ਅੱਖ ਦਾ ਲਾਲਚੀ ਨਾ ਉਹਦਾ ਕਬੂਤਰ ਨੂੰ ਛੱਡ ਕੇ ਆ ਜਾਵੇ, ਤੇਰਾ ਉਹ। ਇਹ ਕਹਿੰਦੇ ਬਾਜ਼ੀ 9 ਦਿਨਾਂ ਨੂੰ ਆ ਦੇ। ਜਦੋਂ ਮੋਟਰਸਾਈਕਲ ਘੋੜੀ ਤੋਰਿਆ, ਆਸ਼ਕ ਨੇ ਆਖਿਆ ਮੈਨੂੰ ਤਾਂ ਦੱਸਦਾ ਕੀ ਗੱਲ? ਉਹਨੇ ਆਖਿਆ ਤੇਰੀ ਮੇਰੀ ਬਾਜ਼ੀ ਪੱਕੀ ਇਸ ਕਬੂਤਰ 'ਤੇ, ਘੋੜੀ ਘਰ ਨੂੰ ਭੱਜ ਗਿਆ। ਅੱਛਾ ਜੀ। ਆਸ਼ਕ ਸਿੱਧਾ ਚੱਲਿਆ ਇੱਥੇ ਮੇਰੇ ਕੋਲ ਆ ਗਿਆ, ਹਾਲਾਂ ਮੇਰੇ ਬਰਖਲਾ ਕਬੂਤਰ ਡਾਉਂਦਾ ਸੀ। ਹਾਂਜੀ। ਟਾਹਲੀਆਂ ਥੱਲੇ ਬੈਠਿਆ ਕਹਿੰਦੇ ਚਾਚਾ ਮੈਨੂੰ ਬੜਾ ਖਸੂਤਾ ਫਸਾਇਆ ਘੋੜੀ ਨੇ, ਅਤੇ ਆਹ ਗੱਲ ਆ ਅਤੇ ਆਹ ਬਾਤ ਆ। ਅੱਛਾ। ਮੈਂ ਆਖਿਆ ਫਿਰ ਆਸ਼ਕਾ ਗੱਲ ਸੁਣ ਲੈ ਮੇਰੀ, ਗਲਤੀ ਕੀਤੀ ਤੂੰ ਕਬੂਤਰ 'ਤੇ ਬਦਲ ਲਾ। ਉਹ ਕਬੂਤਰ ਮੇਰੇ ਕਬੂਤਰਾਂ 'ਚੋਂ ਐਂ ਤਕੜਾ ਕਬੂਤਰ, ਹਨੇਰੀ 'ਚ ਮੇਰਾ ਚਿੱਟੀ ਅੱਖ ਦਾ ਕਬੂਤਰ ਭਤੀਜੇ ਵੱਲੋਂ ਉੱਥੇ ਜਾ ਡਿੱਗ ਗਿਆ, ਮੇਰੇ ਕਬੂਤਰ ਦਾ ਆਂਡੇ ਲੱਗਿਆ ਸੀ, ਉਹਨਾਂ ਨੇ ਲੈ ਕੇ ਉਹਦਾ ਬੱਚਾ ਹੈ ਸ਼ਾਹ ਅੱਖਾ ਕਬੂਤਰ ਦਾ, ਚਿੱਟੀ ਅੱਖ ਵਾਲੇ ਦਾ, ਤਕੜੇ ਕਬੂਤਰ ਨੇ, ਉੱਤੇ ਹੀ ਖਲੋਤਾ ਬਾਜ਼ੀ ਜਿੱਦਾਂ ਦਾ ਸੀ ਪਿੰਡੋਂ ਲੋਕਾਂ ਤੋਂ। ਅੱਛਾ ਜੀ। ਹਾਂਜੀ। ਅਸੀਂ ਵੇਖਣ ਗਏ ਵੀ ਕਿਸ ਤਰੀਕੇ ਉੱਡਦਾ ਕੀ ਕਰਦਾ। ਲਓ ਸਰਕਾਰ ਛੱਡਾਂਗੇ ਅੱਲਾਹ ਦੀ ਸਬਦ, ਜੇ ਆ ਹੀ ਗਿਆ ਤੇ ਉਹ ਜਿਹੜਾ ਅੱਗੇ ਉਹ ਕਬੂਤਰ ਸੀਗਾ ਉਹ ਵੀ ਤੁਹਾਡੇ ਵਾਲੇ ਕਬੂਤਰਾਂ 'ਚੋਂ ਸੀਗਾ? ਉਹ ਸਾਡੇ ਵਾਲਿਆਂ 'ਚੋਂ ਸੀ। ਅੱਛਾ ਜੀ। ਹਾਂਜੀ। ਉੱਧਰੋਂ ਬੰਦਾ ਉਹ ਵੀ ਤੁਹਾਡੇ ਕੋਲ ਮੰਗਣ ਆ ਗਿਆ?
ਨਹੀਂ ਜੀ ਮੰਗਣ ਨਹੀਂ ਆਇਆ, ਛਡਾਉਣ ਆਇਆ ਮੇਰੇ ਤੋਂ ਵੀ ਉਹ ਮਾੜਾ ਕਬੂਤਰ ਮੇਰੇ ਵਾਲਾ ਟਿੱਕਿਆ ਗਿਆ ਜੀ, ਇੱਦਾਂ ਉਹ ਕਬੂਤਰ ਨੂੰ ਛੱਡ ਕੇ ਥੱਲੇ ਆ ਜਾਂਦੇ, ਫਿਰ ਚੱਕਰ ਮਾਰ ਜਾਂਦੇ, ਅੱਧਾ ਹਰਿਆ ਹੁੰਦਾ ਬੰਦਾ ਜਦੋਂ ਕਬੂਤਰ ਟੁੱਟ ਟੁੱਟ ਕੇ ਆਵੇ। ਹਾਂਜੀ ਬਿਲਕੁਲ, ਜਦੋਂ ਤੁਸੀਂ ਮੇਰਾ ਕਬੂਤਰ ਬਾਜ਼ੀ ਛੱਡ ਦੋ। ਹਾਂਜੀ ਮੇਰਾ ਤੂੰ ਬਾਜ਼ੀ ਮੇਰੀ ਛੱਡੋ। ਅੱਛਾ ਜੀ, ਮੈਂ ਕਿਹਾ ਜਾ ਅੱਜ ਕੱਲ੍ਹ ਚਲੇ ਜਾ, ਮੈਂ ਛੱਡੂ ਕਬੂਤਰ ਘਬਰਾ ਨਾ। ਅੱਛਾ, ਮੇਰੇ ਯਾਰ ਦਾ ਪੁੱਤ ਹੈ, ਪਿੰਡ ਆਪਣਾ ਲਡਾਉਂਦੇ ਹੀ ਰਹਿੰਦੇ ਇੱਕ ਦੂਜੇ ਵਰਕ, ਕੋਈ ਗੱਲ। ਹਾਂਜੀ, ਤੀਸਰੇ ਦਿਨ ਘੋੜੀ ਆ ਗਿਆ ਰਾਣਾ ਆਸਫ ਆ ਗਿਆ 45 ਦਾ, ਨਾਲ ਮੇਰੇ ਪਿੰਡ ਦਾ ਸੁਨਿਆਰਾ ਉਹਨਾਂ ਦਾ ਯਾਰ ਸੀ। ਅੱਛਾ ਜੀ, ਇਤਨੇ ਆ ਗਏ, ਬਾਬਾ ਜੀ ਤੁਸੀਂ ਕਬੂਤਰ ਨਹੀਂ ਛੱਡਣਾ, ਅਸੀਂ ਤੀਸਰੇ ਦਿਨ ਇਹਨੂੰ ਕੁੱਟਣਾ। ਅੱਛਾ, ਮੈਂ ਆਖਿਆ ਗੱਲ ਸੁਣ ਘੋੜੀ, ਤੂੰ ਕੀ ਗੱਲ ਆ, ਤੈਨੂੰ ਮੈਂ ਕਿਹਾ ਕੀ ਗੱਲ ਆ। ਹਾਂਜੀ ਬਾਜੀ ਆ ਮੇਰੀ ਇਤਿਹਾਸ ਦੀ, ਮੈਂ ਕਿਹਾ ਮੈਨੂੰ ਇਹ ਤਾਂ ਪਤਾ ਹੀ ਨਹੀਂ ਬਾਜੀ, ਮੇਰਾ ਤਾਂ ਦੁੱਖ ਉਸ ਕਬੂਤਰ ਨਾਲ ਉੱਡਦਾ ਬਹੁਤਾ। ਅੱਛਾ ਜੀ, ਮੈਨੂੰ ਤਾਂ ਇਹ ਪਤਾ ਨਹੀਂ ਵੀ ਤੇਰੀ ਬਾਜੀ ਆ, ਕਬੂਤਰ ਨਾਲ ਦੋਖਾ ਡਾਕਾ ਲੈਣਾ। ਮੈਂ ਆਖਿਆ ਹਾਂਜੀ ਛੱਡਾਂਗੇ ਜ਼ਰੂਰ ਘੋੜੀ, ਮੈਂ ਕਿਹਾ ਹਰੀਏ ਜਿੱਤੀਏ। ਬਾਬਾ ਕਹਿੰਦਾ ਜਾਨਾਂ ਆਉਂਦੀਆਂ, ਨਾ ਇਹ ਗੱਲ ਨਾ ਕਰ, ਤੂੰ ਇੱਦਾਂ ਨਾ ਕਰ, ਮੈਂ ਅਸੀਂ ਇਹਨੂੰ ਕੁੱਟ ਲੈ ਤੀਸਰੇ ਦਿਨ। ਮੈਂ ਕਿਹਾ ਜੋ ਮਰਜ਼ੀ। ਹਾਂਜੀ ਹਰ ਜੀਏ ਜਿੱਤੀਏ ਘੋੜੀ, ਮੈਂ ਗਲਾਰਾ ਨਹੀਂ ਲਾਉਂਦਾ, ਉਹਨੂੰ ਮੈਂ ਹਾਂ ਕਰ ਬੈਠਾ, ਕਬੂਤਰ ਮੈਂ ਛੱਡਣਾ ਉਹਦਾ। ਹਾਂਜੀ ਛੱਡਣੀ ਸ਼ੁਰੂ ਕਰਤੇ ਜੀ। ਅੱਛਾ ਜੀ, ਜਲਾਲ ਨੂੰ ਇਹ ਆਖਿਆ ਜੇ ਮੇਰੀ ਗੋਲੀ ਤੋਂ ਤੂੰ ਗੋਲੀ ਕੋਈ ਕੀਤੀ, ਕੋਈ ਹੁਸ਼ਿਆਰੀ ਕੀਤੀ ਹੈ ਨਹੀਂ ਕਰਨੀ। ਹਾਂਜੀ ਮੈਨੂੰ ਦੱਸਣਾ ਕਬੂਤਰ ਅੱਜ ਕੀ ਕਰਦਾ ਸੀ, ਅੱਜ ਕੀ ਕਰਦਾ। ਅੱਛਾ ਜੀ, ਲਓ ਜੀ ਦਹਿਨ ਨਾਲ ਪੂਰੇ ਸਖਤ। ਹਾਂਜੀ ਕਬੂਤਰ ਉੱਡਣ ਲੱਗ ਪਏ। ਜਦੋਂ 11 ਦਿਨ ਹੋਏ। ਅੱਛਾ ਜੀ, ਅਤੇ ਤਰਲੇ ਫਿਰ ਘੋੜੀ ਬਰਾਬਰ ਕਰੀਏ, ਬਰਫ਼ ਦਾ ਕੰਮ ਜਾਂਦਾ, ਉਹ ਹੁੰਦਾ ਉਹ ਹੁੰਦਾ, ਬਹਾਨੇ ਲਾਉਣ ਲੱਗ, ਬਹਾਨੇ ਲਾਉਣੇ, ਪੁਲਿਸ ਪੈ ਜੂ, ਉਹ ਹੋ ਜੂ। ਮੈਂ ਕਿਹਾ ਜਲਾਇਆ ਹੁਣ ਬਦਲਣਾ ਨਹੀਂ ਗੱਲ ਤੋਂ, ਜੋ ਮਰਜ਼ੀ ਹੁੰਦਾ ਹੋਵੇ, ਫਾਈਨਲ ਕਰਨਾ ਘੋੜੀ ਨਾਲ। ਹਾਂਜੀ ਜੇ ਟਾਈਮ ਸਰਕਾਰ 11ਵੇਂ ਦਿਨ ਉਸ ਕਬੂਤਰ ਨੇ ਨਾ ਚੌੜੀ ਪੂਛ ਕੀਤੀ ਸ਼ਾਮ ਨੂੰ। ਅੱਛਾ ਜੀ, ਉਹਨਾਂ ਦਿਨ। ਅੱਛਾ, ਤਗੜਾ ਆਇਆ ਸੀ, ਛੇਤਰ ਖਾ ਕੇ ਬਰਾਬਰ ਹੋ ਗਿਆ। ਅੱਛਾ ਜੀ, ਅਗਲੇ ਦਿਨ ਇਹਨਾਂ ਅੰਗਰੇਜ਼ੀਆਂ ਲਾ ਕੇ ਸੁਨਿਆਰਾ ਆਖਦਾ, ਫਿਰ ਇਹ 32-34 ਦੀ ਕਾਰਵਾਈ ਕੀਤੀ ਹੈ, ਜਾਂ ਅੱਜ ਇਹ ਹਾਰ ਜਾਣਗੇ ਜਾਂ ਕੱਲ੍ਹ ਨੂੰ ਅਸੀਂ ਹਾਰ ਜਾਵਾਂਗੇ। ਅੱਛਾ ਜੀ, 12ਵੇਂ ਦਿਨ ਫਿਰ ਆਹ ਗੱਲ ਆ ਗਈ। ਆਹ ਗੱਲ ਆ ਗਈ। ਅੱਛਾ ਜੀ, ਸ਼ਾਮ ਨੂੰ 4 ਵਜੇ ਫਿਰ ਭੈਣ ਚੋ ਚੌੜੀ ਪੂਛ ਕਰਕੇ ਡੁੱਲ ਗਿਆ, ਅਤੇ ਕੁੱਟ ਖਾਂਦਾ ਫਿਰ ਐਡਾ ਤਕੜਾ ਕਬੂਤਰ, ਫਿਰ ਸੰਭਲ ਗਿਆ। 12 ਦਿਨ ਹੋ ਗਿਆ, 12 ਦਿਨ ਹੋ ਗਏ। ਅੱਛਾ, 13ਵੇਂ ਦਿਨ ਫਿਰ 10:30 ਹੈ, ਖਿਲਾਰ ਕੇ 10:30 ਵਜੇ ਪੂਛ ਢਿੱਡ ਭਰ ਜਾ ਜਾ ਪਿਆ ਜੀ। ਅੱਛਾ, ਉਸ ਤੋਂ ਬਾਅਦ ਘੋੜੀ ਆ ਜਿਉਂਦਾ ਜਾਗਦਾ। ਹਾਂਜੀ, ਉਸਤਾਦ ਨੇ ਭੜੋਲੇ ਵਾਲੇ ਦਾ ਫੜਿਆ ਹੋਇਆ ਮੁੰਡੇ ਨੂੰ। ਅੱਛਾ ਜੀ, ਹਾਂਜੀ ਉਹ ਮੈਨੂੰ ਹੀ ਸੱਦਿਆ ਸੀ ਦਾਵਤ 'ਤੇ, ਜੰਜ ਘਰ ਦੇ ਵਿੱਚ ਰੋਟੀ ਪਾਣੀ ਨੂੰ ਉੱਥੇ। ਹਾਂਜੀ, ਅੱਛਾ, ਅਤੇ ਸੱਦਿਆ ਕਾਫੀ ਖਰਚ ਕਰਕੇ ਉਹ ਸਰਕਾਰ ਦੀ ਸਮਝ, ਘੋੜੀ ਪਿੰਡ ਦੇ ਕਬੂਤਰ ਛੱਡਿਆ ਮੈਂ, ਇਸ ਬੰਦੇ ਨੂੰ ਵੀ ਪਤਾ ਇੱਕ ਅੰਨੇ ਸੀ ਸਾਰੇ। ਅੱਛਾ, ਉਹਨਾਂ ਦਾ ਕਬੂਤਰ ਸੀ 45 ਦੇ ਵਿੱਚ, ਉਹਨੂੰ ਗੁੱਜਰ ਕਹਿੰਦੇ ਕਬੂਤਰ। ਅੱਛਾ, ਐਡੀ ਲੰਮੀ ਤੌਣ, ਉਹ ਪਾਲਟੀ ਕਾਕੇ ਬਾਬਾ, ਜਦੋਂ ਕਬੂਤਰ ਅਸੀਂ ਕੋਈ ਦਾਣਾ ਪਾਣੀ ਦੇ ਕੇ ਜਾਂ ਕੋਈ ਗੋਲੀ ਗੱਪਾ ਦੇ ਕੇ ਜਾਂ ਉੱਡਦਾ ਨਹੀਂ, ਅਤੇ ਉੱਦਾਂ ਕਬੂਤਰ ਬੜਾ ਉੱਡਦਾ। ਮੈਂ ਕਿਹਾ ਹਟ ਦੜਾ ਹੋਵੇ। ਅੱਛਾ ਜੀ, ਹਾਂਜੀ ਕਬੂਤਰਾਂ ਦਾ ਕੋਈ 20 ਦਾ ਹੋਣਾ ਉਹ ਦੜਾ। ਅੱਛਾ ਜੀ, ਕਿੰਨਾ ਮੁੜ ਸਕਦਾ ਕਬੂਤਰ ਯਾਦ ਆ? ਉਹ 45,000 ਦਾ ਕੁੱਲ ਸੀ। ਅੱਛਾ ਅੱਛਾ, ਹਾਂਜੀ 45,000 ਦਾ ਦੜਾ, ਉਸ ਦੜੇ 'ਚ ਸਾਬਾ ਅਤੇ ਰਿਆਸਤ ਵੀ ਪੈਂਸਰੇ ਵਾਲੇ ਆਏ। ਅੱਛਾ, ਸਾਬਾ ਜਿਹੜਾ ਇਹ ਹੈ ਸਰਸ਼ਮੀਰ ਦਾ, ਹਾਂਜੀ, ਅਤੇ ਉਹ ਜਿਹੜਾ ਰਿਆਸਤ ਹੈ ਉਹ ਪੈਂਸਰੇ ਦੇ ਉੱਤੇ ਗੋਸ਼ਤ ਕਰਦਾ। ਅੱਛਾ, ਇਹ ਲੋਪੋ ਕੀ ਦਾ ਸੀ, ਇੱਥੋਂ ਚਲੇ ਗਏ ਨੇ, ਉੱਥੇ ਆੜੀ ਆੜੀ ਮੁੱਛ ਰੱਖੀ ਆਪਣੇ ਬੇਲੀ ਆ ਉਹਦਾ। ਅੱਛਾ, ਉਹ ਵੀ ਆਏ ਸਾਬੇ, ਚੰਗੇ ਖਿਡਾਰੀ ਆ ਜੀ। ਦੂਸਰ ਤੇ ਉਹ 3:30 ਵਜੇ ਬਹਿ ਗਈ। ਅੱਛਾ ਜੀ, ਬਾਕੀ ਬਹਿੰਦੇ ਰਹਿੰਦੇ ਉੱਠਦੇ ਰਹਿੰਦੇ ਕੋਈ 5-7 ਦਿਨੀ। ਉਸ ਦਿਨ ਮੇਰੇ ਕੋਲ 7 ਕਬੂਤਰ ਸੀ ਜੀ ਸਾਂਭਣ ਵਾਲੇ। ਅੱਛਾ, ਇੱਕ ਜਾਤੀ ਮੇਰਾ ਇੱਧਰ 5-5,000 ਦੀ ਆਸ਼ਕਨਾ ਬਾਜੀ ਸੀ। ਹਾਂਜੀ, ਸ਼ਾਖਾ ਕਬੂਤਰ ਸੀ ਮੇਰਾ ਤਿਆਰ ਕੀਤਾ, ਤੁਹਾਡੇ ਆਪਣੇ ਵਾਲੇ ਕਬੂਤਰਾਂ 'ਚ ਸੀ ਉਹ? ਹਾਂਜੀ, ਉਹ ਆਪਣੇ ਵਾਲਿਆਂ 'ਚੋਂ ਸੀ। ਅੱਛਾ ਜੀ, ਉਹ ਕਬੂਤਰ 5-5,000  'ਚ ਇੱਥੇ ਉੱਡਦਾ ਸੀ ਮੋੜ 'ਤੇ ਸੀ। ਇੱਕ ਸਖੀਰਾ ਤੋਂ ਕਬੂਤਰ ਹੀ ਸੀ, ਮਰਾਸੀ ਮੇਰਾ ਬੇਲੀ ਸੀ, ਪਰ ਮੇਰਾ ਜਿਹੜਾ ਬੇਲੀ ਜੱਟ ਸੀ ਉਹਨੇ ਦੂਰੇ ਪਾਸੇ ਜਲਾ ਦੀ ਫਰਮਾਇਸ਼ ਕਰਕੇ ਕਬੂਤਰੀ ਚੁੱਕ ਲਿਆ, ਪੇਟ 'ਚੋਂ ਰੇਸ਼ਾ ਆਵੇ, ਪਤਾ ਨਹੀਂ ਕੀ ਵਜ੍ਹਾ, ਉਹਨੂੰ ਟਾਕੀ ਰੱਖ ਕੇ ਉਹਨੂੰ ਪਾਣੀ ਤਾਣੀ ਦੇ ਕੇ। ਮੈਂ ਕਿਹਾ ਤੂੰ ਮੈਨੂੰ ਬੇਇੱਜ਼ਤ ਕਰਾਏਗਾ, ਮਰਾਸੀ ਮੇਰਾ ਬੇਲੀ ਸੀ। ਹਾਂਜੀ, ਇਹ ਪਤਾ ਨਹੀਂ ਆ ਕੇ ਪਤਾ ਨਹੀਂ ਲੱਗਣਾ, ਮੈਂ ਪਤਾ ਲੱਗ ਜਾਂਦਾ। ਹਾਂਜੀ, ਉਹ ਕਬੂਤਰੀ ਦੌੜ ਦੇ 93, ਹਾਂਜੀ ਦੌੜ ਦੇ ਹੀ ਮਾਝੀ ਆ, 7 ਕਬੂਤਰਾਂ ਦੀ ਰਾਤ ਮੈਂ ਉਹ ਸਾਂਭੇ ਸੀ। ਅੱਛਾ ਜੀ, ਆਈ ਬਾਰਿਸ਼ ਦੂਸਰ ਤੀਸਰ 'ਤੇ, ਇੱਧਰੋਂ ਨੇੜੀ ਆਈ, ਅਤੇ ਉਹ ਜਿਹੜੇ 93 ਵਾਲੇ ਸੀ ਉਹ ਸਾਡੇ ਉੱਤੇ ਖਲੋਤੇ ਸੀ। ਸ਼ਹਿਰ ਤਾਂਦੇ ਵਾਲਾ ਤਾਰੀ ਝੀਰ ਹੈ, ਚੰਗੇ ਕਬੂਤਰ ਉਡਾਉਂਦਾ, ਉਹਦੇ ਥੱਲੇ ਫਿਰਦੇ ਸੀ ਮੀਂਹ ਤੋਂ ਡਰਦਿਆਂ, ਤਰਲੇ ਮਾਰ ਕੇ ਬਰਾਬਰ ਕੀਤੀ ਵੀ ਸਾਡਾ ਬਾਰਿਸ਼ ਆ ਗਈ, ਉਹਨਾਂ ਹੌਲੀ ਆਉਣਾ, ਇਹਨਾਂ ਨੇ ਦਵਾ ਦੋ ਪੈਣਾ, ਇਹ ਬਰਾਬਰ ਹੋ ਗਈ। ਜੇ ਮਾਝੀ ਵਾਲ ਇਵੇਂ ਹੀ ਸਾਡੇ ਬੱਚੇ ਉੱਤੇ ਸੀ ਛੱਡਦਿਆਂ ਸਾਰ, ਅਤੇ ਦੂਜਿਆਂ ਦੇ ਥੱਲੇ ਸੀ, ਉਹ ਵੀ ਇੱਦਾਂ ਹੀ ਬਰਾਬਰ ਹੋਏ। ਅੱਛਾ, ਆਹ ਸਾਡਾ ਪਾਸਾ ਛੱਡ ਗਈ ਨੇਰੀ। ਹਾਂਜੀ,
ਗੁਜ ਉਹ ਕੁਛਕੀ ਨਾਲੀ ਵੀ ਉਦਣੀ ਵੱਧ ਗਈ। ਹਾਂਜੀ ਸਾਡਾ ਮੋੜ ਤਾਂ ਦੂਸਰ 'ਤੇ ਇਹਨਾਂ ਤੋਂ ਵੱਧਦਾ। ਹਾਂਜੀ ਜਦੋਂ ਵਧਿਆ ਕਬੂਤਰ ਉੱਤੇ ਖਲੋਤਾ ਸਰਕਾਰ ਇਹਨਾਂ ਦਾ 2:30 ਵਜੇ ਤੋੜ ਕੀਤੀ ਨਾ 2 ਵਜੇ ਤੋੜ ਕਰਕੇ 75 ਸਿੱਧੇ ਚੜ੍ਹ ਗਿਆ ਬਰਖਿਲਾਫਾਂ ਦਾ ਉੱਥੇ ਮਨਾਰ 'ਤੇ ਚੜ੍ਹ ਗਿਆ ਮੈਂ ਟੈਲੀਫੋਨ ਕੀਤਾ ਕਬੂਤਰ ਜਨੂ ਆਇਆ ਕਹਿੰਦੇ ਆ ਮਨਾਰ 'ਤੇ ਬੈਠਾ ਇਹਨਾਂ ਨੂੰ ਆਖੋ ਲੈ ਜਾਣਾ। ਹਾਂਜੀ ਕੀ ਰੰਗ ਹੈ ਮੈਂ ਬੋਟਾ ਨੀਲਾ ਅਤੇ ਪੂਛ ਨੀ। ਹਾਂਜੀ ਕਹਿੰਦਾ ਉਹ ਬੈਠਾ ਇੱਥੇ ਲੈ ਗਿਆ ਕਬੂਤਰ ਖੁੱਲ੍ਹੇ ਛੱਡ 'ਤੇ ਜੀ 7:30 ਵਜੇ ਤਰਲੇ ਮਾਰ ਮਾਰ ਪੱਠਾ ਲਾਇਆ ਮੈਨੂੰ ਬੰਦਿਆਂ ਕੋਲ ਉੱਥੇ ਬੈਠਾ ਮੈਂ ਪਿੰਡ ਕਹਿੰਦੇ ਚਾਚਾ ਜਾ ਕੇ ਕਬੂਤਰ ਲਾ ਕਬੂਤਰ ਨਹੀਂ ਲੈਂਦਾ ਦੇ 7:30 ਵਜੇ ਪੱਠਾ ਲੱਥਾ ਆਪਣਾ। ਅੱਛਾ ਜੀ ਦੂਈ 5-5 ਹਜ਼ਾਰ ਦੀ ਫੇਰ ਸੀ। ਹਾਂਜੀ ਉਹ ਕਬੂਤਰ ਫਿਰ ਦੂਰ ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣਾ। ਹਾਂਜੀ ਜਿਹੜੀ ਤੁਹਾਡੀ ਖੇਡ ਸੀਗੀ, ਹਾਂਜੀ ਇਹ ਖੇਡ ਤੁਸੀਂ ਆਪਣੇ ਉਸਤਾਦਾਂ ਲਈ ਲੈ ਕੇ ਆ ਰਹੇ ਸੀ? ਮੈਂ ਖੇਡ ਦਾ ਉਸੇ ਤਰੀਕੇ ਆ ਵਾਧੇ ਥੋੜ੍ਹੇ ਜਿਹੇ ਗੋਲੀਆਂ ਗੱਪਿਆਂ ਦੇ ਪਾਸੋਂ ਕਰ ਲਈ ਆਪਣੇ ਕੋਲ, ਬਾਕੀ ਤੁਸੀਂ ਆਪਣੇ ਉਸਤਾਦ ਉਦੋਂ ਦੇਸੀ ਹੱਥ ਬਾਕੀ ਉਸਤਾਦਾਂ ਦਾ ਹੱਥ। ਹਾਂਜੀ ਪੱਕੀ ਗੋਲੀ ਸਾਡੀ ਦੇਸੀ, ਹਾਂਜੀ ਅਤੇ ਮੋੜ ਉਸਤਾਜ ਦੇ ਉਹਦੇ ਇਸ ਏਰੀਏ 'ਚ ਜਨਾਬ ਕਿਤੇ ਮਰਜ਼ੀ ਤੁਰੇ ਫਿਰੇ ਮੇਰੇ ਉਸਤਾਜ ਦੇ ਮੋੜ ਨਾ ਪਰੋਜਪੁਰੀਆਂ ਨਾਲ ਰਲਣ, ਕੋਈ ਕੁਸ਼ਤਿਆਂ ਨਾਲ ਮੋੜਦਾ ਕਬੂਤਰ। ਹਾਂਜੀ ਆਂਡੇ ਦੀ ਜਰਦੀ ਕਰ ਲਈ ਉਹਦੇ ਕੁਸ਼ਤੇ ਲਾ ਕੇ ਕਬੂਤਰ ਮੋੜ ਲਿਆ, ਕਿਸੇ ਨੇ ਕਾੜਾ ਲਾ ਲਿਆ, ਕਿਸੇ ਨੇ ਨਾਲ ਕਾੜਾ ਇਲਾਜ਼ਮੀ ਲਾਉਂਦੇ ਆ। ਅਸੀਂ ਜ਼ਿੰਦਗੀ 'ਚ ਆਪਣੀਆਂ ਗੋਲੀਆਂ ਤੋਂ ਬਗੈਰ ਕਾੜਾ ਨਹੀਂ ਲਾਇਆ ਸੀ। ਹਾਂਜੀ ਜਿਵੇਂ ਤੁਸੀਂ ਆਪਣੇ ਉਸਤਾਦਾਂ ਦੇ ਹੱਥੀ ਖੇਡ ਹੱਥੀ ਖੇਲ ਉਸ ਟਾਈਮ ਮੇਰੇ ਉਸਤਾਦ ਇਹ ਗੱਲ ਦੱਸੀ ਸੀ। ਹਾਂਜੀ ਉਹਨੇ ਆਖਿਆ ਅਲੀ ਗੱਲ ਸੁਣ, ਸਦੀਕ ਸਰਦਾਰ ਸਦੀਕ ਆ ਸਰਦਾਰ ਸਦੀਕ ਸ਼ਾਹ ਜੱਕੇ ਵਾਲੇ ਪਾਕਿਸਤਾਨ ਦੇ ਵਿੱਚ ਕਬੂਤਰਬਾਜ਼ੀ ਦੇ ਚੱਕਰ ਉਹਨਾਂ ਦਾ ਨਾਮ ਨਾ ਲਈਏ ਤਾਂ ਕਬੂਤਰਬਾਜ਼ੀ ਨਹੀਂ ਜੀ ਹੈਗੀ ਬਿਲਕੁਲ। ਘਰ ਉਹ ਕਰੀਏ ਇਸ ਇਲਾਕੇ 'ਚ ਕਬੂਤਰ ਇੱਕ ਇੱਕ ਦੋ ਦੋ ਹੈ, ਭੱਟੀਆਂ ਕੋਲ ਵੀ ਸੀ, ਹੋਰ ਕੋਲ ਵੀ, ਸਰਦਾਰ ਸਦੀਕ ਨੇ। ਹਾਂਜੀ ਕਹਿਣ ਲੱਗਾ ਜਾਂ ਦਵਾਈਆਂ ਸਦੀਕ ਦੀਆਂ ਆਪਣੇ ਨਾਲ ਰਲਦੀਆਂ ਨੇ ਹੋਰ ਕਿਸੇ ਬੰਦੇ ਦੀਆਂ ਨਹੀਂ। ਆਮ ਹਾਜੀ ਮਾਜਦ ਹਰਥਾਂ ਫਿਰ ਲੈਣਾ, ਹਾਂਜੀ ਜਾ ਕੇ ਹਰਦਾ ਨਿਚੋੜੇ ਨੇ ਕੱਢਿਆ, ਸ਼ੇਖ ਦਾ ਵੀ ਕੱਢਿਆ, ਦੂਰਿਆਂ ਦਾ ਵੀ ਕੱਢਿਆ, ਸਾਰਿਆਂ ਦਾ ਕੱਢ ਕੇ ਆਪ ਤਸਲੀਮ ਬੰਦਿਆਂ 'ਚ ਕਰਦਾ ਕਹਿੰਦਾ ਚਾਚਾ ਨਹੀਂ ਆਪਣੇ ਨਾਲ ਦੀ ਦਵਾਈ ਜਿਹੜੀ ਹੈ ਨਾ ਮੋੜਾਂ ਵਾਲੀ ਰਲਦੀ ਕਿਸੇ ਨਾਲ। ਹਾਂਜੀ ਹਾਰ ਜੇ ਤਾਂ ਵਕਤਾਂ ਵਕਤਾਂ ਦੀ ਬਿਲਕੁਲ, ਜਿਹਨੇ ਬਹੁਤੀ ਜ਼ਿਆਦਾ ਮਿਹਨਤ ਕਰਨੀ ਜੀ ਉਹਨੇ ਆਪਣਾ ਫਲ ਪਾਉਣਾ। ਹਾਂਜੀ ਸਹੀ ਗੱਲ। ਫਿਰ ਇੱਥੋਂ ਆ ਗਏ 75 ਕਬੂਤਰ ਬੰਨਿਆ। ਅੱਛਾ ਅਸੀਂ 2 ਬੰਨੇ ਨਹੀਂ ਸੀ, ਉਹਨਾਂ ਵੀਜੇ ਵਾਲੇ ਕਾਲੇ ਹੁਣਾਂ ਨੇ ਬੰਨੇ ਸੀ। ਅੱਛਾ ਜੀ 75 ਦੇ ਵਿੱਚ ਦਲੇ ਉੱਡਦੇ ਸੀ, ਅਸੀਂ ਵੀ 2 ਬੱਚੇ ਉੱਥੇ ਚਾਹ ਛੱਡੇ। ਅੱਛਾ ਜੀ ਇੱਕ ਸਾਡਾ ਰਲ ਗਿਆ ਚੀਨੇ ਨਾਲ ਉੱਤੇ ਐਸ ਰੁੱਕ ਡਗਰ ਬਨ ਲਈ ਅਧਿਕਾਰੀ ਤੋਂ ਕਬੂਤਰਾਂ ਤੋਂ ਉੱਤੇ ਹੀ। ਅੱਛਾ ਜਾਣ ਆਉਣ ਜਾਣ ਆਉਣ। ਇੱਕ ਬੱਚੇ ਨੇ ਕਾਲੇ ਵਾਲਿਆਂ ਕਬੂਤਰਾਂ 2 ਚੀਨਿਆਂ ਨਾਲ ਬੰਨੇ ਸੀ, ਉਹਨਾਂ ਨੇ ਹੀ ਪੇਚਾ ਪਾ ਲਿਆ ਵੀ ਲੈ ਤੁਸੀਂ ਅਤੇ ਮੈਂ ਜਿੱਥੇ ਤੁਸੀਂ ਉੱਡੋਗੇ ਉੱਥੇ ਮੈਂ ਉੱਡਣਾ ਸਵੇਰ ਤੋਂ ਲਾ ਕੇ ਸ਼ਾਮ ਤੱਕ। ਅੱਛਾ ਜੀ ਇਹ ਬੱਚਾ ਜਦੋਂ ਇਹਨਾਂ ਨੇ ਖੜਕਾਏ ਉੱਥੇ ਲੱਗੇ ਸੀ ਬਿਠਾਉਣ ਲੱਗੇ, ਹਾਂਜੀ ਸਾਡਾ ਵੀ ਮਗਰੀ ਆਉਣਾ ਸੀ, ਇਹਨਾਂ ਦਬਦਬ ਆਪਣੇ ਬਿਠਾ ਕੇ ਛਤਰੀ ਥੱਲੇ ਕਰਨ ਲੱਗੇ, ਉਦੋਂ ਨੂੰ ਇਹ ਪਹੁੰਚ ਗਏ ਛਤਰੀ ਗੱਡੇ 'ਤੇ ਖਲੋ ਕੇ ਉੱਥੇ ਬੱਚਾ ਮੋੜਨ ਲੱਗਾ ਨਾ ਜਦੋਂ, ਹਾਂਜੀ ਇਹਨਾਂ ਵੀ ਖੜਕਾ ਕੇ ਲਾ ਲਿਆ ਬਹਿ ਗਏ ਆ ਗਏ। ਉਹ ਜਿਹੜੀ ਰਹਿ ਗਈ ਸਾਡੀ ਉੱਥੋਂ ਕੁਦਰਤ ਅੱਲਾ ਉਹਦੇ ਨਾਲ ਤਾਂ ਪਾੜ ਕੇ ਕਾਲੇ ਚਲੇ ਗਿਆ ਮੇਰਾ ਇੱਕ ਸ਼ਿਕਰਤ ਕੋਲ, ਉਹ ਵੀ ਉਹਨਾਂ ਨੂੰ ਲੈ ਕੇ ਦਿੱਤਾ ਸਖੀਰਿਆਂ ਵਾਲਿਆਂ ਨੂੰ। ਅੱਛਾ ਇਹ ਕਿਤੇ ਰਾਤ ਇੱਧਰ ਧਿਆਨ ਹੋਇਆ ਰਾਤ ਕਿਤੇ ਇੱਥੇ ਆਣ ਬੈਠੀ। ਅੱਛਾ ਤੁਹਾਡੇ ਪਿੰਡ ਆ ਗਏ ਆਪੇ ਹੀ ਆ ਗਈ ਪੱਠੀ ਸਾਡੀ। ਅੱਛਾ ਜੀ ਵੀ ਜੀ ਭਾਈ ਮੈਨੂੰ ਉਸ ਵਕਤ ਹੀ ਦੱਸਿਆ ਬੱਚਿਆਂ ਨੇ ਵੀ ਆ ਕਾਲੀ ਪੂਛ ਵਾਲਾ ਅੱਬਾ ਕਬੂਤਰ ਉੱਡਦਾ, ਮੈਂ ਵੇਖਿਆ ਅਤੇ ਮੈਂ ਦੇਖਿਆ ਅਬਾਸ ਪੱਠੀ ਆ ਗਈ ਹੈ ਅਤੇ ਇਹਨੂੰ ਹੀ ਸਾਂਭੋ ਅਤੇ ਇਹਨੂੰ ਨਹੀਂ ਛੱਡਦੇ, ਕੋਈ ਬੜੀ ਆ ਹੁਣ ਪੱਠੀ ਛੱਡ ਉਹ ਤਿਆਰ ਕਰ ਲਈ ਸੀ। ਅੱਛਾ ਮੁੜ ਅਸੀਂ ਜੀ ਆਪਣਾ ਇਹ ਜਾ ਕੇ ਮੁੱਠ ਲਈ ਦੂਸਰ ਅਤੇ ਫਿਰ ਤਰਲੇ ਮਾਰ ਲੱਗ ਪਏ ਵੀਜੇ ਨਾ, ਉਦੋਂ 24 ਕਬੂਤਰ ਸੀ। ਅੱਛਾ ਕਿੰਨਾ ਮੁੜ ਸੀਗਾ ਉਦੋਂ? ਹੁਣ 1,000 ਰੁਪਈਆ ਹੁੰਦਾ ਇਹਨਾਂ ਦਾ। ਅੱਛਾ ਇਹ ਫਿਰ ਕਾਲੇ ਨੇ ਉੱਥੋਂ ਟੈਲੀਫੋਨ ਮੇਰੇ ਮਾਜਦ ਹਾਜੀ ਦੇ ਆਪ ਤਾਂ ਸਾਊਦੀਆ ਸੀ ਖਾਨ ਨੂੰ ਟੈਲੀਫੋਨ ਕਰ ਕਰ ਵੀ ਬਰਾਬਰ ਕਰ ਲਿਓ। ਮੈਂ ਉਹਨੂੰ ਆਖਿਆ ਗੱਲ ਸੁਣ, ਇੱਕ ਤੁਹਾਡਾ ਕੋਠੀ 'ਤੇ ਤੋੜ ਕਰ ਗਿਆ ਦੂਸਰ 'ਤੇ, ਹਾਂਜੀ ਅੱਧੀ ਬਾਜੀ ਲੈਣੀ ਹੈ ਅਤੇ ਮੈਂ ਮੁੰਡਿਆਂ ਨੂੰ ਟੈਲੀਫੋਨ ਕਰਕੇ ਪੁੱਛ ਲੈਂਦਾ ਅਤੇ ਜੇ ਆਖੋ ਵੀ 2 ਹਿੱਸੇ ਲਈਏ ਉਹ ਨਹੀਂ ਤਾਂ ਕਬੂਤਰ ਸਾਂਭ ਲਿਆਇਓ। ਹਾਂਜੀ ਉਹ ਜੀ ਨਾ ਕਰੇ ਦੇਣ ਨੂੰ, ਸ਼ਾਮ 'ਤੇ ਕਰੇ ਉਹ ਗੱਲ 'ਚ ਲੱਗੇ ਰਹੇ। ਹਾਂਜੀ ਸਵੇਰੇ ਕਬੂਤਰ ਲਿਆਉਣੇ ਪੈਣੇ ਸੀ। ਹਾਂਜੀ ਲਿਆਉਣ ਕੇ ਛੱਡੇ ਤਿਸਰ 'ਤੇ, ਜਦੋਂ ਐਂਡ ਆ ਗਿਆ ਇੱਕ ਬਹਿ ਗਿਆ 4:30 ਵਜੇ, ਹਾਂਜੀ ਦੂਸਰਾ ਉਹਦੇ ਮਗਰ ਲੱਗ ਗਿਆ, ਉਹ ਵੀ ਲੱਭੇ ਵੀ ਹੁਣ ਕਿੱਥੇ ਬੈਠਾ। ਖਾਨ ਨੂੰ ਮੈਨੂੰ ਟੈਲੀਫੋਨ ਕਰਤਾ ਹਾਜੀ ਦੇ ਜਿੱਥੇ ਕਬੂਤਰ ਚੋਰੀ ਹੋਏ ਨੇ ਜਿਹੜੇ ਖਾਨ। ਅੱਛਾ ਜੀ ਮੈਂ ਖਾਨੂੰ ਨੂੰ ਆਖਿਆ ਖਾਨੂੰ ਵੇਖ 2-3 ਦਿਨ ਦੇ ਕਾਲੇ ਨੇ ਇਹੋ ਹੀ ਪੇਸ਼ਾ ਰੱਖਿਆ, ਹੁਣ ਮੇਰੇ ਕੋਲ 100 ਰੁਪਈਆ ਮੈਨੂੰ ਪੈ ਗਿਆ ਲਾਉਣ ਦਾ ਪਤਾ ਨਹੀਂ, ਉਹ ਮੁੱਕ ਗਿਆ ਟੈਲੀਫੋਨ ਕਰਕੇ, ਤੂੰ ਮੇਰੀ ਬਾਸ ਨਾਲ ਗੱਲ ਕਰਾ। ਹਾਂਜੀ ਉਹਨੇ ਉੱਥੋਂ 3 ਨੂੰ ਮਿਲਾ ਕੇ ਗੱਲ ਕੀਤੀ ਖਾਨੂ ਨੇ, ਮੈਂ ਕਹਿੰਦਾ ਬਾਕੀ ਗੱਲ ਆ, ਮੈਂ ਆਖਿਆ ਪੁੱਤਰ ਪੈਸਿਆਂ ਦੀ ਕੋਈ ਗੱਲ ਇਹ ਤਰਲੇ ਮਾਰਦੇ ਨੇ, ਕੱਲ੍ਹ ਦਾ ਜੀਵ ਨਹੀਂ ਕਰਦਾ ਦੋ ਦੀ ਕਰਨ ਨੂੰ, ਹੁਣ ਇੱਕ ਬਹਿ ਗਿਆ ਹੁਣ ਇਹ ਤਰਲੇ ਮਾਰਦਾ। ਕਹਿੰਦਾ ਅੱਬਾ ਇੱਕ ਬਹਿ ਗਿਆ। ਹਾਂਜੀ ਅਤੇ ਕੱਲ੍ਹ ਦੇ ਇਹਨਾਂ ਨੂੰ ਆਖਣ 'ਤੇ ਡਏ ਸੀ ਵੀ ਆਹ ਗੱਲ ਹੈ, ਅਤੇ ਮੈਂ ਆਹ ਕਾਨੂੰਨ ਯਾਰ ਟੈਲੀਫੋਨ ਕਰ ਜਾਂ ਬਰਾਬਰ ਕਰ ਕਰ ਲਾ। ਕਹਿੰਦਾ ਲਿਆਓ ਵੀ ਦੂਸਰਾ ਹੀ ਬਹਿ ਗਏ ਗੱਲਾਂ ਕਰਦੇ। ਅੱਛਾ ਬਹਿ ਗਿਆ ਦੂਸਰਾ ਹੀ ਬਹਿ ਗਿਆ। ਅੱਛਾ ਜੀ ਜਦੋਂ ਦੂਸਰਾ ਹੀ ਬਹਿ ਗਿਆ ਮੈਂ ਕਾਨੂੰਨ ਦੱਸ ਮੈਂ ਕਰ ਸਕਦਾ। ਕਹਿੰਦਾ ਹੁਣ ਬੁੱਧੀ 'ਚ ਵੜੇ ਉਹ ਦੰਦਾ ਜੂ ਇਹਨੂੰ ਆਕੀ ਗਏ ਉਦੋਂ ਮੰਨੇ।
ਹਾਂਜੀ ਹੁਣ ਇਹ ਵੀ ਸ਼ਗਿਰਦ ਮੇਰਾ ਹੋਇਆ ਜੇ ਸੱਦ ਕੇ ਬਾਹਰ ਨਿਕਲ ਕੇ ਛੱਡੀ ਹੋਵੇ ਹਾਂਜੀ ਕੋਈ ਕਿਉਂਕਿ ਤੁਹਾਡੇ ਕੋਲ ਕਬੂਤਰ ਮੈਂ ਸੁਣਿਆ ਕਿ ਲੋਕਾਂ ਦੇ ਵੀ ਬੜੇ ਆਉਂਦੇ ਸੀ ਬਣਨ ਲਈ ਹਾਂ ਤੁਸੀਂ ਕਿਸੇ ਨੂੰ ਇਨਕਾਰ ਨਹੀਂ ਕਰਦੇ ਸੀ ਨਾ ਆਪਾਂ ਗਰੀਬ ਤੋਂ ਗਰੀਬ ਨੂੰ ਨਹੀਂ ਜਵਾਬ ਦਿੱਤਾ ਹਾਂਜੀ ਤੇ ਨਾਲ ਗੱਲ ਇਹ ਵੀ ਹੈ ਇਨਸ਼ਾਅੱਲਾ ਹੁਕਮ ਅੱਲਾ ਦੇਣਾ ਹਾਂਜੀ ਬਈ ਆਪਣਾ ਜੇ ਅਸਲੀ ਸੌਦਾ ਵਰਤਦੇ ਸੀ ਨਾ ਤੇ ਅਗਲੇ ਦਾ ਵੀ ਅਸਲੀ ਵਰਤਦੇ ਇਹ ਨਹੀਂ ਵੀ ਅਗਲੇ ਨੂੰ ਦੋ ਨੰਬਰ ਲਾ ਦੇਣਾ ਹਾਂਜੀ ਤੇ ਇਹ ਕੰਮ ਕਰਨਾ ਨਾ ਇਹ ਨਹੀਂ ਕੀਤਾ ਜੀ ਅੱਛਾ ਜੀ ਹਾਂਜੀ ਫਿਰ ਜੀ 93 ਦੜਾ ਆਇਆ ਅੱਛਾ ਜੀ ਇਹ 93 ਕਿਹੜੀ ਜਗ੍ਹਾ ਤੇ ਜੀ ਇਥੇ ਇਹ ਅੰਨਾ ਪੱਕਾ ਵੱਜਦਾ ਅੱਛਾ ਅੰਨਾ ਪੱਕਾ ਠੀਕ ਬੜੀਆਂ ਬਾਜ਼ੀਆਂ ਤੋੜਦੀਆਂ ਤੋੜਦੀਆਂ ਨਾ ਜੱਟ ਭਰਾ ਨੇ ਫਿਰ ਆਖਰੀ ਕਬੂਤਰ ਬਰਾਬਰ ਕਰਾ ਦਿੰਦੇ ਆ ਜੀ ਧੱਕੇ ਨਾਲ ਹੀ ਅੱਛਾ ਜੀ ਬਈ ਰੌਲਾ ਨਾ ਪਵੇ ਅੱਛਾ ਅੱਛਾ ਇੱਥੇ ਬੱਚਾ ਰਾਣਿਆਂ ਦਾ ਹੋਵੇ ਇੱਕ ਨਿਕਾ ਜਿਹਾ ਸ਼ਾਹ ਖਾਧਾ ਕਿਲੋ ਬਦਾਮ ਖਾਧੇ ਅੱਛਾ ਜੀ ਮੈਨੂੰ ਕਹਿੰਦੇ ਚਾਚਾ ਛੱਡ ਇਹ ਬੱਚਾ ਛੱਡ ਲਈਏ ਮੈਂ ਠੀਕ ਹੈ ਗੋਇਰੋ ਮੇਰਾ ਸ਼ਗਿਰਦ ਬਸ਼ੀਰਾ ਉਹਨੇ ਆਖਿਆ ਪੌਣੀਆਂ ਮੋਗੀਆਂ ਚਾਚਾ ਸ਼ੁਗਲ ਸਾਨੂੰ ਵੀ ਵਿਖਾ ਦਿਓ ਮੈਂ ਸਵੇਰੇ ਆ ਜਾ ਅੱਛਾ ਜੀ ਬੱਚਾ ਦੇ ਕੇ ਭੇਜਤੇ ਜੀ ਹਾਂਜੀ ਦੜਾ ਸੀ ਕੋਈ 30-35 ਕਬੂਤਰਾਂ ਦਾ ਮੁੱਢ ਕਿੰਨਾ ਸੀਗਾ ਜੀ ਮੁੱਢ ਉਹਦੇ ਵਿੱਚ 1000 ਹੀ ਤਾਂ ਹੀ ਕਬੂਤਰ ਜ਼ਿਆਦਾ ਹੁੰਦੇ ਨੇ ਅੱਛਾ ਜੀ ਮੁੱਢ 1000 ਰੁਪਈਆ ਮੁੱਢ ਅੱਛਾ ਜੀ ਉੱਥੇ ਦੜਾ ਉੱਡ ਗਿਆ ਜੀ ਹਾਂਜੀ ਦੜਾ ਉੱਡਿਆ ਅਤੇ ਸ਼ਾਮ ਨੂੰ ਦੜਾ ਸਾਰਾ ਫਰਕ ਹੋ ਗਿਆ ਕਿੰਨੇ ਵਜੇ ਜੀ ਇਹ 6 ਵਜੇ ਅੱਛਾ ਲਾਉਣ ਦੇ ਟਾਈਮ ਮੁੱਕ ਗਏ ਸਾਰੇ ਇੱਕ ਰਹਿ ਗਿਆ ਕਬੂਤਰ 94 ਲੱਖੇ ਦਾ ਅੱਛਾ ਜੀ ਇੱਕ ਸਾਬੇ ਦਾ ਹਾਂਜੀ ਅੱਛਾ ਇੱਕ 66 ਧਾਂਦਰੇ ਦਾ ਹਾਂਜੀ ਤਾਰੀ ਚੀਰ ਦਾ ਸੀ ਅੱਛਾ ਉਹਨੇ ਵੀ ਇੱਥੋਂ ਸਾਂਭਿਆ ਸੀ ਆਣ ਕੇ ਅੱਛਾ ਤਿੰਨੇ ਕਬੂਤਰ 6 ਵਜੇ ਬਹਿ ਗਏ ਹਾਂਜੀ ਸਾਡਾ ਬੱਚਾ ਨਾ ਬੈਠਾ ਇਹ ਜਦੋਂ ਤੁਰੇ ਗੋਇਰੇ ਨੂੰ ਕਹਿੰਦਾ ਵੀ ਕੋਈ ਮੋਟਰਸਾਈਕਲ ਖੋਲੂ ਬਿਸ਼ੀਰਾ ਵੀ ਉੱਥੇ ਮੇਰੇ ਕੋਲ ਆਰਾਮ ਕਰੋ ਸਵੇਰੇ ਘਰਾਂ ਨੂੰ ਚਲੇ ਜਾਓ ਅੱਛਾ ਪਿੱਛੋਂ ਟੈਲੀਫੋਨ ਹੋਇਆ ਵੀ ਟਰੈਕਟਰ ਜਾਂਦਾ ਉਹਦੀ ਲੈਟਰਾਂ ਜਦੋਂ ਵੇਖਿਆ ਬੱਚੇ ਨੇ ਵੀ ਆਹ ਰੁੱਖ 'ਤੇ ਲੜ ਪਈ ਉਹਦੇ ਉੱਤੇ ਬਹਿ ਗਿਆ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਲਾ ਕੇ ਟੈਲੀਫੋਨ ਕਰਤਾ ਤੁਹਾਨੂੰ ਸਾਨੂੰ ਅੱਛਾ ਜੀ ਮੇਰੇ ਸ਼ਗਿਰਦਾਂ ਨੂੰ ਮੈਂ ਤਾਂ ਇੱਥੇ ਇੰਤਜ਼ਾਰ 'ਚ ਬੈਠਾ ਸੀ ਨਾ ਅੱਛਾ ਜੀ ਉਹਨਾਂ ਆਖਿਆ ਬੱਚਾ ਆਪਣਾ ਲੈ ਲਓ ਤੁਹਾਡਾ ਲੱਭ ਗਿਆ ਅੱਛਾ ਜੀ ਉਹਨੇ ਮੇਰੇ ਸ਼ਗਿਰਦ ਮੈਨੂੰ ਟੈਲੀਫੋਨ ਕੀਤਾ ਵੀ ਜਦੋਂ ਹੱਥ 'ਚ ਫੜਿਆ ਨਾ ਮੈਂ ਹਾਂਜੀ ਉਦੋਂ ਟੈਲੀਫੋਨ ਤੈਨੂੰ ਕਰੂੰ ਆਪਣੀ ਤਿਆਰੀ ਚਾਚਾ ਕਰ ਲਈ ਅੱਛਾ ਜੀ ਮੋੜ ਕੇ ਆਪਾਂ ਸੁਬਾਹ ਚੱਲਣਾ ਹਾਂਜੀ ਅੱਛਾ ਜੀ ਜਦੋਂ ਉੱਥੋਂ ਗਏ ਜਾ ਕੇ ਦੱਸਿਆ ਵੀ ਆਪਣਾ ਹੀ ਹੈ ਅੱਛਾ ਜੀ ਅਤੇ ਆਪਣੀ ਤਿਆਰੀ ਕਰ ਲਾ ਅਸੀਂ ਆਏ ਹੁਣੇ ਹਾਂਜੀ 3 ਆ ਗਏ 3 ਉੱਥੇ ਰਹਿ ਗਏ ਹਾਂਜੀ ਬੱਚਾ ਤਿਆਰ ਕੀਤਾ ਕੁਦਰ ਅੱਲਾ ਦੀ ਜ਼ਾਤ ਨੇ ਕਰਨਾ ਬੰਦਾ ਕੀ ਕਰ ਸਕਦਾ ਬਿਲਕੁਲ ਜੀ ਕੋਈ ਸ਼ੱਕ ਦੱਸ ਤੇ ਰਾਤ ਦੇ ਵੱਜ ਗਏ ਗਰਮੀਆਂ ਰਾਤ ਐਡੀ ਐਡੀ ਛੋਟੀ ਹੁੰਦੀ ਹੈ ਜੇਠ ਦੀਆਂ ਹਾਂਜੀ ਬੱਚਾ ਅੱਲਾ ਨੇ ਐਸਾ ਮਦਦ ਕੀਤੀ ਤਿਆਰ ਕੀਤਾ ਮੁੱਠ ਲਾਤੀ ਉਹ ਮੰਨਣੀ ਨਾ ਵੀ ਉਹ ਬੱਚਾ ਮੋਹਰਾਂ ਤੇ ਹੁਣ ਲੱਗੀਆਂ ਸੀ ਹਾਂਜੀ ਉਹਨਾਂ ਦੀਆਂ ਹਾਂਜੀ ਕਬੂਤਰ ਉੱਡ ਗਏ 1:30 ਵਜੇ ਲਾਖੇ ਦਾ ਗਿਆ ਅੱਛਾ ਜੀ ਮੋੜ 'ਚ ਅੱਛਾ ਜੀ 2 ਵਜੇ ਸਾਬੇ ਦਾ ਗਿਆ ਹਾਂਜੀ ਤੀਸਰਾ 66 ਧਾਂਦਰੇ ਵਾਲਾ ਤਾਰੀ ਸੀ ਜਿਹੜਾ ਹਾਂਜੀ ਭਰਿਆ ਜ਼ੋਰ ਪਾ ਲਿਆ ਉੱਤੇ ਜੀ ਬਰਾਬਰ ਕਰੋ ਬਰਾਬਰ ਕਰ ਲਈਏ ਬਰਾਬਰ ਅੱਛਾ ਮੈਨੂੰ ਟੈਲੀਫੋਨ ਆਉਣ ਮੈਂ ਕਿਹਾ ਬਸ਼ੀਰਿਆ ਗੱਲ ਸੁਣ ਜੀ ਇਹ ਜ਼ੋਰ ਪੈਂਦਾ ਨਾ ਜਿੱਥੇ ਰੋਟੀ ਕੱਲ੍ਹਦੀ ਖਾਧੀ ਹੈ ਹਾਂਜੀ ਉਹਨਾਂ ਨੂੰ ਪੁੱਛੋ ਵੀ ਕਰਨਾ ਚਾਹੀਦਾ ਕਿ ਨਹੀਂ ਕਰਨਾ ਸ਼ਾਇਦ ਬਰਖਿਲਾਫ ਹੋਣ ਨਾ ਮੰਨਣਾ ਹੋਵੇ ਉਹਨਾਂ ਨੇ ਹਾਂਜੀ ਅਖੇ ਉਹ ਵੀ ਕਹੀ ਜਾਂਦਾ ਉਹ ਲਾਰਾ ਸੀ ਮੁੰਡਾ ਅੱਛਾ ਜੀ ਉਹ ਮੈਨੂੰ ਵੀ ਉਸਤਾਦ ਹੀ ਮੰਨਦਾ ਹਾਲਾਂ ਸ਼ਗਿਰਦ ਨਹੀਂ ਮੇਰਾ ਜਿੱਥੇ ਦੱਸੂ ਆਖੂ ਮੇਰਾ ਬਾਬਾ ਅਲੀ ਉਸਤਾਦ ਹੈ ਅੱਛਾ ਜੀ ਮੈਂ ਫਿਰ ਕਰ ਲਓ ਪੈਸੇ ਹੁੰਦੇ ਆ ਦੇ ਦਿਓ ਪੈਸਿਆਂ ਦੀ ਕਿਹੜੀ ਯਾਦ ਹਾਂਜੀ 2:20 ਤੇ ਇਹ ਗੱਲ ਹੋ ਗਈ ਹਾਂਜੀ ਬਰਾਬਰ ਹੋ ਗਿਆ ਬਰਾਬਰ ਦੋਵੇਂ ਬਰਾਬਰ ਹੋ ਗਏ ਦੋਵੇਂ ਬਰਾਬਰ ਹੋ ਗਏ ਉਹ 2 ਹਰ ਗਏ ਇਹ ਬਰਾਬਰ ਹੋ ਗਏ ਅੱਛਾ ਜੀ ਜਦੋਂ ਬਰਾਬਰ ਹੋ ਗਏ ਢਾਂਗੀ ਲਾਉਂਦਿਆਂ 10 ਮਿੰਟ 2:30 ਵਜੇ ਉਹ ਵੀ ਸਵਾਰੇ ਤੇ ਚੜ ਗਿਆ ਅੱਛਾ ਜੀ ਇਹ ਨਹੀਂ ਵੀ ਉਹਦੇ ਜਾਨ ਸੀ ਹਾਂਜੀ ਫਿਰ ਬਰਾਬਰ ਹੈ ਉਹ ਕਮਜ਼ੋਰ ਸੀ ਅੱਛਾ ਜੀ ਉਹ ਬਹਿ ਗਿਆ 2:30 ਵਜੇ ਉੱਤੇ ਹਾਂਜੀ ਚਬਾਰੇ ਦੇ ਢਾਂਗੀ ਲਾਉਂਦਿਆਂ ਲਾਉਂਦਿਆਂ ਅੱਛਾ ਜੀ ਇਹਨਾਂ ਬੱਚੇ ਨੂੰ ਢਾਂਗੀ ਲਾਈ ਬੱਚਾ ਢਾਂਗੀ ਨੂੰ ਆਖੇ ਵੀ ਨਹੀਂ ਮੈਂ ਤਾਂ ਇੱਦਾਂ ਕਰਨਾ ਹੀ ਨਹੀਂ ਅਜੇ ਹਾਂਜੀ ਭੜਕੀ 2:30 ਵਜੇ ਦੀ ਲਾਉਣੀ ਸ਼ੁਰੂ ਕੀਤੀ 5:30 ਵਜੇ ਆਪਣਾ ਬੱਚਾ ਫਿਰ ਬੈਠਾ ਜਿੱਤ ਕੇ ਜਿੱਤ ਕੇ ਢਾਂਗੀ ਲੱਗ ਕੇ ਇਹ ਨਹੀਂ ਵੀ 2:30 ਵਜੇ ਢਾਂਗੀ ਲੱਗ ਗਈ ਆ ਹਾਂਜੀ ਅਤੇ 5:30 ਵਜੇ ਆਪਣਾ ਬੱਚਾ ਢਾਂਗੀ 'ਤੇ ਆਪਣੀ 'ਤੇ ਚੜ੍ਹ ਕੇ ਬੈਠਾ ਅੱਛਾ ਜੀ ਫਿਰ ਅੱਲਾ ਨੇ ਇੱਜ਼ਤ ਦਿੱਤੀ ਉਸ ਪਿੰਡ ਬਹੁਤ ਜ਼ਿਆਦਾ ਹਾਂਜੀ ਮੇਰੇ ਭਰਾ ਦੀ ਬੱਚੀ ਸੀ ਉੱਥੇ ਅੱਛਾ ਜੀ ਇਹ ਗਿਆ ਮਿਲਣ ਗਿਲਣ ਕਹਿੰਦਾ ਉੱਥੇ ਕਰਕੇ ਆਇਆ ਵੱਡਾ ਮੇਰੇ ਤੋਂ ਹਾਂਜੀ ਮੈਂ ਕਿਹਾ ਮੈਂ ਉੱਥੇ ਗਿਆ ਵੀ ਨਹੀਂ ਅਤੇ ਮੈਂ ਉੱਥੇ ਕਰਨਾ ਮੇਰੇ ਅੱਲਾ ਦੇ ਹੀ ਸਾਰੇ ਰੰਗ ਨੇ ਮੈਂ ਕੁਛ ਨਹੀਂ ਕਰ ਸਕਦਾ ਹਾਂਜੀ ਕਹਿੰਦਾ ਬਾਬਾ ਅਲੀ ਹੁੰਦੀ ਆ ਬਾਬਾ ਅਲੀ ਅਲੀ ਹੁੰਦੀ ਆ ਮੈਂ ਕਿਹਾ ਉਹ ਮਾਲਕ ਹੈ ਮੇਰਾ ਮਾਲਕ ਹੈ ਬਿਲਕੁਲ ਇੱਜ਼ਤ ਦੇਣ ਵਾਲੀ ਰੱਬ ਦੀ ਜ਼ਾਤ ਆ ਜੀ ਅਸੀਂ ਸਹੀ ਗੱਲ ਫਿਰ ਉਸ ਤੋਂ ਬਾਅਦ ਜੀ ਆਹ ਆਪਣਾ ਇੱਥੇ ਆਹੂਣ ਜਿਹੀ ਦੜਾ ਸੀ ਮਾੜਾ ਜਿਹਾ ਬੰਦਾ ਸੀ ਕਹਿੰਦਾ ਮੇਰਾ ਕਬੂਤਰ ਹਾਲਾਂ ਮੈਂ ਮੁੰਡਾ ਵੀ ਭੇਜਿਆ ਮੈਂ ਆਖਿਆ ਉਹਨੂੰ ਦੱਸ ਵੀ ਬਦਾਮ ਕਿੰਨੇ ਖਾਧੇ ਇਹਨੂੰ ਐਂ ਗਾਲੇ ਦੇ ਤਕੜਾ ਹੋ ਜੇ ਹਾਂਜੀ ਉਡਾਉਣ ਦਾ ਹੀ ਸ਼ੌਕ ਹੈ ਜੀ ਦਾਣਿਆਂ ਦੇ ਕਹਿੰਦੇ ਉੱਡ ਜੇ ਹਾਂਜੀ ਬੰਦਿਆਂ ਨੂੰ ਮਿਹਨਤ ਕਰਨ ਦਾ ਸ਼ੌਕ ਦੂਸਰਿਆਂ ਨੇ ਇੱਥੋਂ ਬਦਾਮ ਚਾਲ ਕੇ ਲਿਜਾ ਕੇ ਉੱਥੇ ਬੰਨਿਆ ਹਾਂਜੀ ਪਹਿਲਾਂ ਇੱਥੋਂ ਖਾਧੇ ਫਿਰ ਉੱਥੋਂ ਖਾਧੇ ਹਾਂਜੀ ਇੰਨੇ ਦਿਨ ਬੱਜਣ ਨੂੰ ਵੀ ਹੋਇਆ ਅਤੇ ਫੇਰਾ ਲਾਈ ਜਾਣਾ ਕਿਤੇ 2-4 ਗਿਰੀਆਂ 5-10 ਦਿਨ ਮੈਂ ਕਿਹਾ ਕਬੂਤਰ ਨੂੰ ਬੱਚੇ ਨੂੰ ਕਿੰਨੇ ਦਿਨ ਬਦਾਮ ਦਿੱਤੇ ਆ ਕਹਿੰਦਾ 15 ਦਿਨ
ਮੈਂ ਕਿਹਾ ਉਹਨਾਂ ਕਿਹਨੇ ਕਿਹਨੇ ਦੇ ਉਹਨਾਂ ਬਹੁਤੇ ਖਾਧੇ ਨੇ। ਅੱਛਾ, ਜਿਹੜਾ ਤਕੜਾ ਸੀ ਆਪਣਾ ਰਾਤ ਰਹਿ ਗਿਆ ਕਹਿੰਦਾ। ਅੱਛਾ ਜੀ, ਇਹ ਮਾੜਾ ਰਹਿ ਗਿਆ, ਮੈਂ ਹੁਣ ਛੱਡਣਾ ਬੀਜ ਸਾਨੂੰ ਕਰਾਉਣਾ ਤੂੰ। ਹਾਂਜੀ, ਕਹਿਣ ਲੱਗਾ ਬਾਬਾ ਸ਼ੁਗਲੀ ਵੇਖਣਾ ਹੈ, ਹਜ਼ਾਰ ਰੁਪਈਆ। ਹਾਂਜੀ, ਇੱਕ ਢੋਲੀ ਸੀ, ਢੋਲੀ ਦਾ ਕਬੂਤਰ ਸੀ। ਅੱਛਾ ਜੀ, ਇੱਕ ਆਸ਼ਕੀ ਇੱਥੋਂ ਲੈ ਕੇ ਗਿਆ ਸੀ, ਇੱਥੋਂ ਲਿਜਾ ਕੇ ਆਪਣੇ ਕੋਈ ਦੋਸਤਾਂ ਦੇ ਬੰਨਿਆ ਸੀ। ਅੱਛਾ ਜੀ, ਇੱਕ ਉਹ ਆਪਣੇ ਕੋਲ ਆ ਗਿਆ, ਇੱਕ ਤੀਰ ਚੌਥਾ ਹੋਰ ਸੀ। ਅੱਛਾ, ਆਸ਼ਕ ਦਾ ਤਾਂ ਉਹ ਤਕੜੇ ਸੀ, ਉਹ ਹਜ਼ਾਰ ਪੰਜ ਪੰਜ ਹਜ਼ਾਰ ਦੀ ਹੋ ਗਈ। ਅੱਛਾ ਜੀ, ਅਤੇ ਇਹ ਹਜ਼ਾਰ ਹਜ਼ਾਰ ਸੀ ਜਿਹੜੇ ਮਾੜੇ ਸੀ। ਮਾੜੇ ਸੀ ਜਿਹੜੇ, ਜਦੋਂ ਛੱਡਿਆ ਅਸੀਂ ਬੱਚਾ ਜੀ, ਉਹ ਪਹਿਲਾਂ ਤਾਂ ਉਹਨੇ ਜਿਹੜੀ ਗਰੀਬ ਕਹਿੰਦਾ ਮੈਂ ਕਦੀ ਪਲਟਾ ਕੇ ਨਹੀਂ, ਜਿਹੜਾ ਰਾਤ ਨੂੰ ਕੁਛ ਹੋਵੇ ਉਹਦੇ ਪਾਣੀ ਦੇ ਕੇ ਛੱਡ ਦਿੰਦਾ। ਅੱਛਾ ਜੀ, ਭਾਵੇਂ ਥੋੜ੍ਹਾ ਗਿਰੀਆਂ ਭਾਵੇਂ ਬਹੁਤੀਆਂ। ਅੱਛਾ, ਬੰਦਾ ਅਣਜਾਣ ਸੀ, ਅਣਜਾਣ। ਜਦੋਂ ਆਇਆ ਮੇਰੇ ਕੋਲ, ਮੈਂ ਆਖਿਆ ਵੀ ਇਹਦੀਆਂ ਗਿਰੀਆਂ ਵੇਖ ਲਾ ਭਾਈ, ਜਿਵੇਂ ਤੂੰ ਪਾਣੀ ਦਿੰਦਾ ਹੁਣ ਅਸੀਂ ਗਜਾਤ ਨਹੀਂ ਇਹਨੂੰ ਦੇ ਸਕਦੇ, ਤੂੰ ਤਾਂ ਪੁੱਠਾ ਗਜਾਇਆ। ਹਾਂਜੀ, ਦੱਸ ਇੱਥੇ ਪਾਣੀ ਦੇ ਕੇ ਗੋਲੀ ਦੇ ਦਈਏ। ਹਾਂਜੀ, ਕਹਿੰਦਾ ਬਾਬਾ ਦੇ ਦਿਓ, ਇੰਨੀਆਂ ਕੀ ਹੁੰਦਾ ਅੰਦਾਜ਼ੇ ਨਾਲ, ਇੰਨਾ ਕੀ ਹੁੰਦਾ। ਉਹ 10 ਵਜੇ ਯਾਰਾਂ ਤੱਕ ਠੇਡੇ ਖਾਂਦਾ ਰਿਹਾ। ਅੱਛਾ ਜੀ, ਫਿਰ ਦਵਾਈ ਦਾ ਅਸਰ ਵਜੂਦ ਗਰਮ ਹੋਇਆ, ਗੋਲੀ ਸ਼ੋਲੀ ਦਾ ਅਸਰ ਹੋ ਗਿਆ, ਘੁੰਮ ਕੇ ਸਾਰਿਆਂ ਦੇ ਉੱਤੇ ਹੋ ਗਿਆ। ਅੱਛਾ ਜੀ, ਰਾਤ ਨੂੰ ਲੱਥਾਂ ਨਾ, ਲੱਥਾਂ ਹੀ ਨਾ, ਲੱਥਾਂ ਹੀ ਨਾ। ਅੱਛਾ ਜੀ, ਅਗਲੇ ਦਿਨ ਟੈਲੀਫੋਨ ਉਸ ਵਕਤ ਕੀਤਾ, ਉੱਡਿਆ ਉੱਡ ਕੇ ਆਣ ਕੇ ਬੈਠਾ, ਕੋਈ ਅੱਧਾ ਘੰਟਾ ਰਹਿੰਦਾ ਸੀ। ਅੱਛਾ ਜੀ, ਬਾਬਾ ਇੱਦਾਂ ਕਰਕੇ ਆਇਆ, ਲਿਆਈਏ। ਮੈਂ ਕਿਹਾ ਲਿਆ ਯਾਰ, ਇਹ ਵੀਰੂ ਖੁਸ਼ ਕਰ ਲਾ। ਹਾਂਜੀ, ਲੈ ਲਿਆ ਕੇ ਕਬੂਤਰ ਸਾਂਭਿਆ, ਬੈਠੇ ਆ। ਮੈਂ ਕਿਹਾ ਲੈ ਅੱਲਾ ਦੀ ਸਬੁਰਦਾ, ਇੰਨੀਆਂ ਗਿਰੀਆਂ ਦੇ ਤੀਆਂ ਨੇ, ਜਾ ਮੁੱਠ ਲਾ ਦੇ। ਸ਼ਾਮ ਨੂੰ ਬਰਾਬਰ ਫੇਰ ਹੋ ਗਿਆ, ਬਰਾਬਰ ਹੋ ਗਿਆ ਜੀ, ਬਰਾਬਰ ਹੋ ਗਿਆ। ਅੱਛਾ ਜੀ, ਤੇ ਸਿਰ 'ਤੇ ਵੀ ਟਿੱਡੋਂ ਕਮਜ਼ੋਰ, ਜਦੋਂ ਉੱਤੋਂ ਟੁੱਟ ਗਿਆ ਜੇ, ਉਹ ਨਸਵਾਰਿਆਂ ਨੂੰ ਪੂਛ ਐਂ ਕਰਨ ਲੱਗ ਪਏ, ਜਦੋਂ ਦਿਲ ਕਰੇ ਚੱਕਰ ਮਾਰ ਕੇ ਉਹਨਾਂ ਦੇ ਉੱਤੇ ਹੀ ਰਵੇ। ਅੱਛਾ ਜੀ, ਚੌਥੇ ਦਿਨ ਗਿਰੀਆਂ, ਰਾਤ ਨੂੰ 18 ਗਿਰੀਆਂ ਵੱਡੀਆਂ ਖਿਚਾਈਆਂ, ਖਿੱਚ ਗਿਆ, 20 ਗਿਰੀਆਂ ਦੇ ਕੇ ਛੱਡਿਆ। ਹਾਂਜੀ, ਜਦੋਂ ਛੱਡਿਆ ਤਾਂ ਭੈਣ ਤੋਂ ਨਗੱਲਾ, 1.5 ਗਿਰੀ ਲੈ ਕੇ 10-15 ਮਿੰਟ, ਹਾਂਜੀ 15 ਮਿੰਟ ਰਹਿੰਦਿਆਂ ਕੁੜੀ ਦਾ ਦਿਲ ਛੱਡ ਗਿਆ, ਬਹਿ ਗਿਆ, ਬਹਿ ਗਿਆ ਚੌਥੇ ਦਿਨ। ਚੌਥੇ ਦਿਨ ਠੀਕ, ਅਤੇ ਦੂਰੇ ਦੂਰਾ ਗਈ। ਹਾਂਜੀ, ਉਹ ਢੋਲੀ ਦਾ ਵੀ 2 ਵਾਰੀ ਭੈੜ ਕਰ ਗਿਆ ਸੀ, ਆਸ਼ਕਾਲੀ ਜਿਹੜੀ ਹੈ, ਤੀਸਰੇ ਦਿਨ ਬੜੀ ਚੱਲੀ ਸੀ, ਫਿਰ ਅੱਲਾ ਨੇ ਰੱਖ ਲਈ, ਜੇਤ ਮੇਰੇ ਰੱਬ ਦੇ ਹੱਥ ਹੈ। ਬਿਲਕੁਲ ਸਹੀ ਗੱਲ, ਉਹ ਰਹਿ ਗਈ। ਹਾਂਜੀ, ਆਸ਼ਕ ਨੂੰ ਇੱਜ਼ਤ ਮਿਲਣੀ ਸੀ, ਉਹਨੂੰ ਜੇਤ ਦੇਣੀ ਸੀ, ਅੱਲਾ ਨੇ ਢੋਲੀ ਦਾ ਉੱਤੋਂ ਬਾਜ਼ ਨੇ ਚੁੱਕ ਲਿਆ, ਬਾਜ਼ ਨੇ ਚੁੱਕ ਲਿਆ, ਬਾਜ਼ ਨੇ ਚੁੱਕ ਲਿਆ, ਕੰਮ ਇੱਜ਼ਤ ਹੈ ਮੇਰੇ ਮਾਲਕ ਮਾਲਕ ਦੇ ਹੱਥਾਂ 'ਚ। ਬਿਲਕੁਲ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਉੱਥੇ ਬਾਅਦ ਜੀ ਫਿਰ ਵੇਖੋ, ਆ ਹੁਣੇ ਹੀ ਦਾਣਿਆਂ 'ਤੇ 75 ਛੱਡੀ ਸੀ ਉਸ ਤੋਂ ਪਹਿਲਾਂ। ਹਾਂਜੀ, ਕਹਿੰਦੇ ਤੁਰਿਆ ਜਾਂਦਾ ਸੀ ਸਾਡਾ ਦੋਸਤ ਵੀ, ਇੱਕ ਮੁੰਡਾ। ਹਾਂਜੀ, ਅਤੇ ਉਹਨਾਂ ਦੂਸਰਾ ਰਾਣਾ ਤੁਰਿਆ ਜਾਂਦਾ ਸੀ, ਉਹਨੇ ਆਖਿਆ ਤਾਂ ਕੋਈ ਜੋੜ ਨਹੀਂ ਆ ਸਾਡੇ ਵਾਲੇ ਕਬੂਤਰੀ ਦਾ। ਹਾਂਜੀ, ਉਹਨੇ ਆਇਆ ਜੋੜ ਨਹੀਂ ਤਾਂ ਬਾਜੀ ਪਾ ਲਾ, ਉਹਨੇ ਪਾ ਲਈ। ਅੱਛਾ ਜੀ, 1500-1500 3000 ਦੀ ਬਾਜੀ ਹੋ ਗਈ। ਹਾਂਜੀ, ਅਗਲੇ ਦਿਨ ਉੱਥੋਂ ਟੈਲੀਫੋਨ, ਬਾਬਾ ਮੇਰਾ ਅੱਬਾ ਕਹਿੰਦਾ ਬਾਬੇ ਕੋਲ ਲੈ ਕੇ ਜਾਇਓ, ਹੋਰ ਕਿਤੇ ਨਾ ਲੈ ਕੇ ਜਾਇਓ। ਅੱਛਾ, ਮੈਂ ਕਿਹਾ ਜਾ ਦਵਾਈ ਲੈ ਜਾ, ਗੋਲੀਆਂ ਦੇ ਤੀਆਂ। ਮੈਂ ਕਿਹਾ ਬਣ ਕੇ, ਹਾਂਜੀ, ਆਹ ਗੋਲੀ ਦੇ ਦੇਣੀ ਆ। ਹਾਂਜੀ, ਅਤੇ ਆਹ ਕੜਾ ਲਾ ਕੇ ਕਬੂਤਰ ਛੱਡ ਦਿਓ। ਅੱਛਾ, ਛੱਡਤੇ ਕਬੂਤਰੀ ਨੇ 5 ਨਹੀਂ ਵਜਾਏ, ਖਿੱਚ ਧੂ ਕੇ ਉਹਨਾਂ 5 ਦਾ ਟਾਈਮ ਲਿਆਂਦਾ, ਸਾਡੇ ਤੋਂ 5 ਵਜੇ ਲਾਉਣੇ ਆ ਕੇ ਹੁਣ। ਕਬੂਤਰ ਆਪਣਾ ਉੱਥੇ ਖਲੋਤਾ, ਹਾਂਜੀ, ਲਾ ਲਿਆ ਪੜਕਾ ਕੇ ਕਬੂਤਰ। ਇਹ ਕੰਮ ਸੀ ਨਸਲੀ ਵਾਲਾ ਕਬੂਤਰ, ਕਾਲੀਆਂ ਲੱਤਾਂ, ਕੁੜੀ ਦੀ ਕਾਲਾ ਚੀਨਾ ਕਬੂਤਰ, ਢਾਂਗੀ ਨੂੰ ਜਦੋਂ ਲੱਗਦੀ ਸੀ ਫੱਟ ਕਬੂਤਰ ਘਰ ਆਉਂਦਾ ਸੀ। ਅੱਛਾ ਜੀ, ਖਲੋਤਾ ਲਾ ਲਿਆ, ਦੂਰੇ ਦਿਨ ਮੋੜ ਕੇ ਆਧਾਰ ਉਹਨਾਂ ਨੇ ਫਿਰ ਲਾ ਲਿਆ। 12 ਵਜੇ ਤੱਕ ਕੁੜਦੇ ਇਕੱਠੇ ਹੁੰਦੇ ਰਹੇ, ਉਹ ਜਾ ਸਫੈਦਿਆਂ 'ਤੇ ਚੜੀ, ਕਬੂਤਰ ਆਪਣਾ ਉੱਤੇ ਖਲੋਤਾ, 5:30 ਵਜੇ ਖੜਕਾ ਕੇ ਫਿਰ ਲਾਇਆ, ਫਿਰ ਲਾਇਆ, ਅੱਲਾ ਜੇਤ ਦੇ ਤੀ। ਹਾਂਜੀ, ਅੱਲਾ ਦੇਣ, ਬਿਲਕੁਲ ਜੀ, ਅੱਲਾ ਦੇਣ, ਨੀਅਤ ਚੰਗੀ ਹੋਵੇ। ਵੇਖੋ ਜੀ, ਉਸਤਾਦ ਮੇਰਾ ਨੱਥੂ, ਹਾਂਜੀ, ਮੇਰੇ ਢਿੱਡ 'ਚ ਇੰਨਾ ਅਦਬ ਹੈ ਨਾ, ਹਾਂਜੀ, ਕਿਤੇ ਉਹਦਾ ਕੋਈ ਜਾਣਨ ਵਾਲਾ ਮੇਰੇ ਪਿੰਡ ਆ ਜਾਏ ਜਾਂ ਕਿਤੇ ਮੇਰਾ ਕਬੂਤਰ ਉੱਡਦਾ ਹੋਵੇ, ਹਾਂਜੀ, ਉਹ ਹਰ ਬਹਿ ਵੀ ਗਿਆ ਹੋਵੇ, ਹਾਂਜੀ, ਅਤੇ ਸਾਡਾ ਉੱਡਦਾ ਹੋਵੇ ਨਾ ਜਦੋਂ, ਹਾਂਜੀ, ਅਸੀਂ ਫਿਰ ਵੀ ਉਹਨੂੰ ਖਾਲੀ ਨਾ ਜਾਣ ਦਿਆਂਗੇ। ਹਾਂਜੀ, ਉਸਤਾਦ ਮੇਰਾ ਨੱਥੂ ਸੀ, ਹਾਂਜੀ, ਨਾਮ ਮੁਹੰਮਦ ਸਦੀਕ ਅਤੇ ਉਰਫ ਨੱਥੂ, ਹਾਂਜੀ, ਅਤੇ ਦਾਦਾ ਉਸਤਾਦ ਸ਼ਾਹ ਧਾਂਦਰੇ ਦਾ ਅਸ਼ਰਫ ਹਕੀਮ। ਅੱਛਾ ਜੀ, ਦਾਦਾ ਉਸਤਾਦ ਸੀ, ਠੀਕ, ਉਸਤਾਦ ਮੇਰਾ ਪਹਿਲਾਂ ਤਾਂ ਫੋਤ ਹੋਇਆ, ਦਾਦਾ ਉਸਤਾਦ ਮੈਂ ਵੀ ਨਹੀਂ ਵੇਖਿਆ। ਅੱਛਾ ਅੱਛਾ, ਆ ਹੁਣ ਮਰ ਗਿਆ ਤੁਹਾਡੇ ਕੋਲ ਬਾਬਾ, ਜਿਹੜੀ ਕਬੂਤਰਾਂ ਦੀ ਨਸਲ ਚੱਲੀ ਆ ਰਹੀ ਹੈ, ਹਾਂਜੀ, ਇਹ ਉਹੀ ਸ਼ੁਰੂ ਵਿੱਚ ਜਿਹੜੇ ਤੁਸੀਂ ਕਹਿੰਦੇ ਸਾਈਆਂ ਵਾਲੇ ਕਬੂਤਰ ਦਾ ਕਬੂਤਰੀ ਦਾ ਕਰਾਸ ਕਰਾਇਆ, ਉਹੀ ਨਸਲ ਆ ਰਹੀ ਹੈ ਜੇ ਤੁਸੀਂ ਆਪਣੇ ਕਬੂਤਰਾਂ ਨੂੰ ਹੁਣ ਕਿਤੇ ਕਰਾਸ ਵੀ ਕੀਤਾ? ਉਹ ਵੀ ਜੀ ਖਤਮ ਹੋ ਗਈ ਪਿੰਡ ਬਿਮਾਰੀਆਂ ਨਾਲ। ਅੱਛਾ ਜੀ, ਇੱਕ ਉਦੋਂ ਸਾਨੂੰ ਇੰਨਾ ਇਸ਼ਕ ਨਹੀਂ ਸੀ, ਅਸੀਂ ਜਿੱਦਾਂ ਦੇ ਕਬੂਤਰ ਚੰਗੇ ਮਾੜੇ ਹੁੰਦੇ ਸੀ, ਗਾਂ ਜਿਹੜਾ ਵੀ ਕੋਈ ਮੰਗਦਾ ਅਸੀਂ ਦੇ ਦਿੰਦੇ ਸੀ। ਅੱਛਾ, ਜੇ ਖਿਡਾਰੀਆਂ ਵਾਲੀ ਕਰਦੇ ਤਾਂ ਆਪਣੀ ਨਸਲ ਪਾਸੇ ਵਧਾਉਂਦੇ। ਹਾਂਜੀ, ਬੱਲਾ ਕਬੂਤਰ ਸੀ ਸਿੱਖ, ਜਿਹੜਾ ਦੜਾ ਤੁਹਾਨੂੰ ਦੱਸਿਆ ਵੀ ਇੱਥੇ ਚੰਦੋਟ ਵਾਲੇ ਵਧਿਆ, ਮੇਰਾ ਅਣਜਾਣ ਪੁਣੇ 'ਚ ਵਧਿਆ। ਹਾਂਜੀ, ਉਹ ਕਬੂਤਰ ਫੈਸਲਾਬਾਦ ਚਲੇ ਗਿਆ ਜਿਹੜਾ ਮੇਰੇ ਥੱਲੇ ਹਰਿਆ ਸੀ। ਅੱਛਾ ਜੀ, ਸ਼ਾਮ ਨੂੰ ਭਰੀ ਟਾਂਗੀ 'ਤੇ ਬਹਿੰਦਾ ਇੱਕ ਕਬੂਤਰ, ਨਿਕਲ ਗਿਆ, ਉਹ ਜ਼ਿਮੀਂਦਾਰਾਂ ਦੇ ਕਾਬੂ ਆ ਗਿਆ, ਬਜ਼ੁਰਗਾਂ ਦੇ ਉੱਥੋਂ ਮੈਨੂੰ ਚੱਲ ਗਿਆ। ਹਾਂਜੀ, ਮੈਂ ਲਿਆਂਦਾ, ਮੇਰਾ ਦੋਸਤ ਸਿੱਧੂਪੁਰ ਲੈ ਗਿਆ। ਅੱਛਾ ਜੀ,
ਉੱਥੇ ਜਾ ਕੇ ਲੈਸ ਕੀਤਾ ਗਜਾਇਆ ਬਾਜੀ ਲੱਗ ਗਈ ਦੂਰੀ ਪਾਰਟੀ ਦਾ ਬੱਚਾ ਫੌਤ ਹੋ ਗਿਆ। ਅੱਛਾ ਜੀ। ਉਹਨਾਂ ਆਖਿਆ ਜੀ ਆਹ ਲਓ ਰੁਪਈਏ ਸਾਡਾ ਬੱਚਾ ਫੌਤ ਹੋ ਗਿਆ ਅਸੀਂ ਛੱਡਣੀ ਨਹੀਂ। ਉਹਨੇ ਆਖਿਆ ਮੈਂ ਵੀ ਨਹੀਂ ਛੱਡਣੀ ਤੁਹਾਡਾ ਬੱਚਾ ਫੌਤ ਹੋ ਗਿਆ। ਹਾਂਜੀ। ਆਹ ਲਓ ਰੁਪਈਏ ਵੀ ਨਹੀਂ ਲੈਣੇ। ਹਾਂਜੀ। ਅਤੇ ਮੈਂ ਬਾਜੀ ਵੀ ਨਹੀਂ ਛੱਡਣੀ। ਅੱਛਾ। ਉਹ ਕਹਿੰਦੇ ਇਹ ਸਾਨੂੰ ਦੇਖਦਾ ਵੀ ਕਬੂਤਰ ਤੇਰਾ ਤਕੜਾ ਤੂੰ ਬਾਜੀ ਵੱਧ ਜਾਣਾ ਸੀ ਅਸੀਂ ਛੱਡ ਲਈ ਜੀ। ਹਾਂਜੀ। ਉਹ ਕਬੂਤਰ ਨਾਲ ਲਿਆਉਣ ਕੇ ਰੰਗ ਵਾਲੇ ਕਬੂਤਰ। ਹਾਂਜੀ। ਚੀਚਾ ਵਧੀਆ ਮਸ਼ਹੂਰ ਸੀ। ਅੱਛਾ। ਕਬੂਤਰੀ ਲਿਆਂਦੀ ਚਿੱਟੀ ਉਸ ਕਬੂਤਰ ਨਾਲ ਲਾਲਚੀ ਨੇ ਨਾ ਪਾਈ। ਹਾਂਜੀ। ਦੋ ਪੱਠੇ ਨਿਕਲੇ ਜਦੋਂ ਮੇਰਾ ਦੋਸਤ ਜਿਹੜਾ ਕ੍ਰੀ ਸੈਂਟ ਜਨਰਲ ਸੈਕਟਰੀ ਸੀ। ਹਾਂਜੀ। ਅਤੇ ਚੈਕਰ ਵੀ ਕੰਟੀਨ ਦਾ। ਹਾਂਜੀ। ਉਹਦਾ ਟਾਈਮ ਨਹੀਂ ਸੀ ਹੁੰਦਾ ਪੱਠੇ ਜੁਆਇਨ ਕਰ ਲਏ ਅਤੇ ਮੈਨੂੰ ਟੈਲੀਫੋਨ ਕੀਤਾ ਕਹਿੰਦਾ ਉਹਦੇ ਲਾਲਚੀਨੇ ਦੇ ਪੱਠੇ ਨਿਕਲੇ ਦੋ ਅਤੇ ਲੈ ਜਾ ਇਹਨਾਂ ਨੂੰ ਬੰਨ ਕੇ ਗਜਾ ਲਾ। ਅੱਛਾ। ਉਹ ਸਿਆਣੇ ਹੋਏ ਮੈਂ ਲਿਆਂਦੇ ਆਣ ਕੇ ਇੱਕ ਕਬੂਤਰ ਦਾ ਪਰ ਐਂ ਫਿਰਦਾ ਸੀ ਵੱਡੇ ਭਰਾ ਦਾ ਉਹ ਕੈਂਚੀ ਨਾਲ ਇੰਨਾ ਛੱਡ ਕੇ ਮੈਂ ਕੱਢ ਦਿੰਦਾ ਸੀ ਵੀ ਤਾਕਤ ਰਵੇ ਜਦੋਂ ਫਿਰਦਾ ਸੀ ਉਹਨੂੰ ਕੱਢ ਦੇਣਾ ਉੱਤੋਂ। ਅੱਛਾ। ਉਹ ਮੈਂ ਜਿੱਥੇ ਛੱਡਿਆ ਉਹਨੇ ਵੀ ਸ਼ਾਮਾਂ ਤੋਂ ਬਗੈਰ ਨਹੀਂ ਲੱਤਾ ਅਤੇ ਨਾ ਕਿਸੇ ਪਿੰਡ ਵੇਲਿਆ। ਉਹਦਾ ਛੋਟਾ ਭਰਾ ਅੜਬਸੀ ਕੌੜਾ। ਹਾਂਜੀ। ਉਹ ਕੁੜੀ ਜਵਾ ਚੱਲਦਾ ਚੱਲਦਾ ਮੇਰੇ ਤੋਂ ਉੱਥੋਂ ਭੱਜ ਗਿਆ ਕਾਲ 75 ਚਲੇ ਗਿਆ। ਹਾਂਜੀ। 75ੋਂ ਮੇਰਾ ਹੀ ਸ਼ਗਿਰਦ ਉਹਨਾਂ ਨੇ ਨਿਆਂ ਦਵਾਇਆ ਵੀ ਜੇ ਅਲੀ ਨੂੰ ਦਿੱਤਾ ਅਤੇ ਵੇਖ ਲਈ ਨਿਆਂ ਦੇ ਉਹਨੇ ਜਾ ਕੇ ਉੱਥੇ ਬੱਚੇ ਕਢਾਉਣੇ ਸ਼ੁਰੂ ਕਰਤੇ। ਅੱਛਾ ਜੀ। ਮੈਨੂੰ ਕਹਿਣਾ ਮੈਂ ਕਬੂਤਰ ਨਹੀਂ ਕਿਤੇ ਰਹਿਣ ਦਿੰਦਾ ਜਿੱਥੇ ਹੋਵੇ ਮੈਂ ਨਹੀਂ ਛੱਡਿਆ ਕਦੇ। ਉਹ ਸਾਲ ਲੰਘ ਗਿਆ ਮੇਰੇ ਮੂੰਹੋਂ ਨਿਕਲ ਗਿਆ ਤੂੰ ਕਹਿੰਦਾ ਮੈਂ ਕਦੇ ਕਬੂਤਰ ਨਹੀਂ ਛੱਡਿਆ ਮੇਰਾ ਕਬੂਤਰ ਤਾਂ 75 ਲਿਜਾ ਕੇ ਮੈਨੂੰ ਲਿਆਉਣ ਕੇ ਦੇ ਨਾ ਸਕਿਆ। ਹਾਂਜੀ। ਉਹਨੂੰ ਸ਼ੱਕ ਪੈ ਗਈ ਵੀ ਇਹਨੂੰ ਪਤਾ ਲੱਗ ਗਿਆ ਉਹਨੇ ਆਖਿਆ ਉਹ ਤਾਂ ਮੈਂ ਉਦੋਂ ਦਾ ਲੈ ਗਿਆ ਪਰ ਮੈਨੂੰ ਮਸੀਤੇ ਵਾਲਿਆ ਸੀ। ਮੈਂ ਕਿਹਾ ਰਾਜੀ ਤੇਰੇ 'ਤੇ ਮੈਂ ਕਬੂਤਰ ਬਹੁਤ ਪਏ ਨੇ ਜਿੰਨੇ ਮਰਜ਼ੀ ਆ ਕੇ ਤੇ ਆ ਮੇਰੇ ਕੋਲ ਪਏ। ਹਾਂਜੀ। ਨਹੀਂ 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 ਸ਼ਰਮਸ਼ਾਰ ਹੋ ਕੇ ਮੈਂ ਬੱਚੇ ਭੇਜੂ ਮੈਂ ਕਰੂੰ ਮੈਂ ਬੱਚੇ ਵੀ ਨਾ ਭੇਜੀ ਮੇਰੇ ਕੋਲ ਕਬੂਤਰ ਬਹੁਤ ਚੰਗੇ ਨੇ। ਹਾਂਜੀ। ਸਰਕਾਰ ਉਹਨੂੰ ਫਿਰ ਮੈਨੂੰ ਕੋਲ ਸਵਾਲ ਕੀਤਾ ਵੀ ਵੀਜ਼ਾ ਮੰਗਵਾ ਦੇ ਬਾਹਰੋਂ। ਅੱਛਾ ਜੀ। ਮੇਰੇ ਲਈ ਗਰੀਬ ਆਦਮੀ ਹੈ ਮੈਂ ਛੋਟੇ ਭਾਈ ਨੂੰ ਆਖਿਆ ਵੀਜ਼ਾ ਭੇਜ ਬਿੱਲੇ ਨੇ। ਅੱਛਾ ਜੀ। ਉਹਨੇ ਦੋ ਭੇਜੇ। ਅੱਛਾ। ਵੀ ਇੱਕ ਬਿੱਲੇ ਨੂੰ ਦੇ ਦਿੱਤੇ ਇੱਕ ਕਲਿਆਰ ਸੀ ਤਰਲੇ ਮਾਰਦੀ ਉਹਨਾਂ ਦੇ ਟੱਬਰ ਬਈ ਆਜ਼ਾਦ ਵੀਜ਼ੇ ਦਾ ਉਹ ਦਿਆ ਉਹਨਾਂ ਕੋਲ ਪੈਸੇ ਨਾ ਕਲਿਆਰਾਂ ਕੋਲੋਂ ਬਣੇ ਇਹਨੇ 80,000 ਉਦੋਂ ਨੂੰ ਕਿਸੇ ਨੂੰ ਹੋਰ ਦੇ ਤਾ। ਉਹ ਵੀਜ਼ੇ ਆਏ ਫਿਰ ਇੱਕ ਭਰਾਈਆਂ ਦਾ ਜਵਾਈ ਭੇਜਿਆ ਅਤੇ ਇੱਕ ਗੁੱਜਰਾਂ ਦਾ 75 ਭੇਜਿਆ। ਜੇ ਤਾਂ ਭੇਜ ਤੇ ਫਿਰ ਮੈਨੂੰ ਸੁਨੇਹਾ ਭੇਜਿਆ ਸਹੀ ਸ਼ਗਿਰਦ ਨੇ। ਅੱਛਾ। ਬਈ ਮੈਂ ਚੱਲਿਆ ਅਤੇ ਕਬੂਤਰ ਲੈ ਜਾ ਸਾਰੇ। ਅੱਛਾ ਜੀ। ਇੱਥੋਂ ਲੈ ਕੇ ਗਿਆ ਮੈਨੂੰ ਲਿਜਾ ਕੇ 60-65 ਕਬੂਤਰ ਉਹਨੇ ਅਤੇ ਵੱਧ ਸੋ ਵੱਧ ਵਿੱਚ ਹੀ ਉਹ ਹੀ ਨਸਲ ਸਿੱਖ ਦੀ ਤੁਹਾਡੇ ਵਾਲੇ ਦੀ ਕਬੂਤਰ ਚਿੱਟਾ ਸੀ। ਹਾਂਜੀ। ਪੱਠਾ ਨਿਕਲਿਆ ਬੱਲੇ ਅਤੇ ਇੱਥੇ ਮੱਥੇ ਦਾਗ ਸੀ ਸਿੱਖ ਵੀ ਕਹਿੰਦੇ ਸੀ ਅਤੇ ਬੱਲਾ ਵੀ ਉਹਨੂੰ ਕਹਿੰਦੇ। ਅੱਛਾ। ਆਹ ਪੁਲਿਸ ਵਾਲੇ ਵੀ ਆਮ ਕਬੂਤਰਬਾਜ਼ ਰੱਖੇ ਨੇ ਕਬੂਤਰ ਪੁਲਿਸ ਵਾਲੇ। ਹਾਂਜੀ। ਇਹ ਵੀ ਅਠਾਣਿਓ ਤਰਲੇ ਮਾਰਨੇ ਇਹਦੇ ਬੱਚੇ ਸਾਨੂੰ ਕਢਾ ਲੈਂਦੇ ਆ ਉਹ ਕਹਿੰਦੇ ਮੈਂ ਤੁਹਾਡੇ ਵਾਸਤੇ ਰੱਖਿਆ ਅਤੇ ਫਿਰ ਉਹ ਸਰਕਾਰ ਉਹ ਵੀ ਜਿੰਨੀ ਕੰਪਨੀ ਸੀ ਫਿਰ ਅਲਗਰਜੀ ਸੀ ਉਦੋਂ। ਹਾਂਜੀ। ਸਮਝਦੇ ਨਹੀਂ ਕਬੂਤਰਬਾਜ਼ੀ ਨੂੰ ਵੀ ਇਹ ਕਬੂਤਰਬਾਜ਼ੀ ਕਬੂਤਰ ਨਹੀਂ ਮੁੜ ਕੇ ਬਣਦੇ। ਹਾਂਜੀ। ਉਹ ਖਤਮ ਹੋਏ। ਅੱਛਾ ਜੀ। ਉਹ ਖਤਮ ਹੋਏ ਅਤੇ ਇੱਥੇ ਆ ਗਿਆ ਮੈਂ ਪਿੰਡੋਂ ਇੱਥੇ ਆ ਗਏ ਮਕਾਨ ਪਏ ਕੁਦਰਤ ਅੱਲਾ ਦੀ ਮੈਂ ਨਮਾਜ਼ ਪੜ੍ਹਨ ਚੱਲਿਆ ਜ਼ੋਰ ਦੀ ਭਾਈ ਉੱਥੇ ਤੂੰ ਥੱਲੇ ਪਿਆ ਤਾਂ ਕਬੂਤਰ ਲਾਲ ਪੂਛ ਅਤੇ ਉਹਦੇ ਪੈਂਦਾ ਬੈਠਾ। ਅੱਛਾ। ਅੱਛਾ ਜੀ। 2:30 ਵਜੇ ਉਹ ਮੈਂ ਧਿਆਨ ਮਾਰਿਆ ਮੈਂ ਕਿਹਾ ਬਾਅਦ ਕਬੂਤਰ ਬੈਠਾ ਕਬੂਤਰ ਲਿਆ ਕੋਈ ਪਾਣੀ ਲੈ ਪਾਣੀ ਦਾ ਧਿਆਨ ਆਉਣਾ ਉਹ ਜਾਂਦਿਆਂ ਨੂੰ ਹੌਲੀ ਦੇਖਿਓ ਉੱਥੇ ਉੱਡਿਆ ਅਤੇ 9 ਵਜੇ ਤੂੰ ਤੇ ਬਹਿ ਗਿਆ ਉਹਦੇ ਪੈਂਦਾ ਵੱਲ ਜਾ ਕੇ ਪਾਣੀ ਦਿਖਾਇਆ ਆ ਗਿਆ ਫੜਿਆ ਉਹ ਕਬੂਤਰ ਦੇ ਫਿਰ ਕਬੂਤ ਬੱਚੇ ਤੋਰੇ। ਉਹ ਕਿਹੜੇ ਯਾਰਾਂ ਦਾ ਕਬੂਤਰ ਸੀਗਾ ਜਿਹੜਾ ਸ਼ਾਹ ਅੱਖਾ ਸੀ ਚਿੱਟਾ ਪਿਓਰ ਸ਼ਾਹ ਅੱਖਿਆ ਚੋਂ ਚਿੱਟਾ। ਅੱਛਾ ਜੀ। ਜੇ ਕਬੂਤਰ ਅਧਿਕਾਰੀ ਫਿਰਦੇ ਆ ਨਾ ਦੂਸਰੇ। ਹਾਂਜੀ। ਉਸ ਕਬੂਤਰ ਦਾ ਕੰਮ ਸੀ ਬਰੀਕ ਹੋ ਜਾਣਾ। ਅੱਛਾ ਜੀ। ਜਦੋਂ ਉਹਨਾਂ ਨੀਵੇਂ ਆਉਣਾ ਉਹਨੇ ਅਧਿਕਾਰੀ ਆ ਜਾਣਾ ਰਲਣਾ ਨਹੀਂ ਉਹਨੇ ਕਿਸੇ ਨਾਲ ਉੱਤੇ ਖਲੋਤੇ ਜਾਣਾ ਜਿੰਨੇ ਤੁਰੇ ਜਾਓ ਵੀ ਆ ਜਾਓ ਅਤੇ ਉੱਤੇ ਤੁਰੇ ਜਾਣਾ। ਅੱਛਾ ਜੀ। ਉਹ ਨਸਲ ਵੀ ਬਿਮਾਰੀ ਨਾਲ ਖਤਮ ਹੋਈ। ਅੱਛਾ ਜੀ। ਹੁਣ ਮਾਜਦ ਦਾ ਹਾਜੀ ਮਾਜਦ ਜਿਹੜਾ ਮੇਰਾ ਸ਼ਗਿਰਦ ਹੈ। ਹਾਂਜੀ। ਕਬੂਤਰ ਮੁੱਲ ਲੈ ਕੇ ਉਹਨੇ ਬਣਾਏ ਨੇ ਵੱਧ ਸੋ ਵੱਧ। ਬਿਲਕੁਲ ਜੀ ਬਹੁਤ ਅੱਛੇ ਕਬੂਤਰ ਬਣਾਏ ਆ ਜਿਹੜੇ ਵੱਧ ਸੋ ਵੱਧ ਲਿਆਉਂਦੇ ਆ ਮੇਰੇ ਤੋਂ ਬਗੈਰ ਵੱਧ ਤੋਂ ਵੱਧ ਕੋਈ ਉਹਨੇ ਭੇਜਿਆ ਹੀ ਕਿਸੇ ਕੋਲ। ਹਾਂਜੀ। ਆਹ ਹੁਣ ਕਬੂਤਰ 50,000 ਦਾ ਜਿਹੜੇ 2 ਲੱਖ ਦੇ ਲਏ ਸੀ 50,000 ਦਾ ਮੇਰੇ ਵੱਲ ਭੇਜਤਾ ਅਤੇ ਉਹ ਦੋ ਇੱਕ ਮੁੰਡੇ ਵੱਲ ਪਏ ਸੀ ਇੱਕ ਇਹਦੇ ਘਰ ਸੀ। ਹਾਂਜੀ। ਉਹ ਵੀ ਪਤਾ ਚੋਰੀਆਂ 'ਚ ਹੀ ਚਲੇ ਗਿਆ ਹੋਵੇ। ਹਾਂਜੀ। ਮੈਂ ਕਿਹਾ ਉੱਥੇ ਕਹਿਣ ਲੱਗਾ ਚਾਚਾ ਮੈਨੂੰ ਇਹ ਦੱਸ ਸ਼ਗਿਰਦ ਦੇ ਘਰ ਕਬੂਤਰ ਚੰਗੇ ਹੋਣ ਅਤੇ ਉਸਤਾਦ ਮੇਰੇ ਦੇ ਘਰ ਕਬੂਤਰ ਨਾ ਚੰਗੇ ਹੋਣ ਅਤੇ ਅੱਜ ਮੇਰੀ ਕਬੂਤਰਬਾਜ਼ੀ ਕਾਹਦੀ। ਹਾਂਜੀ। ਵਾਹ ਬੜਾ ਇਮਾਨਦਾਰ ਪੱਕਾ। ਹਾਂਜੀ। ਸਰਕਾਰ ਮਾਜਦ ਕੋਲੋਂ ਲੁਕੋਇਆ ਵੀ ਹਰਸ਼ਾ ਹੀ ਮੈਂ ਉਹਨੂੰ ਦੇਤੀ ਮੈਂ ਕਿਹਾ ਲੈ ਵੀ ਸੱਜਣ ਜੇ ਮੇਰੇ ਨਾਲ ਤੂੰ ਮਾੜੇ ਤਾਂ ਸਮਝ ਕੇ ਨੇਕੀ ਕਰ ਦੇਣਾ ਤੇ ਆ ਲੈ ਸਾਰੀ ਸ਼ਾਇਦ ਤੂੰ ਹੀ ਮੌਜ ਕਰ। ਹਾਂਜੀ।
ਪਿਛਲਾ ਵੀਜ਼ਾ ਉਹਨੇ ਗੁਆਇਆ। ਹਾਂਜੀ, ਗੁਆ ਕੇ ਕਬੂਤਰਬਾਜ਼ੀ ਹਰਕਤ ਕੀਤੀ ਹੈ ਸੀਜ਼ਨ 'ਤੇ। ਹਾਂਜੀ, ਇਸ ਇਲਾਕੇ ਨੂੰ ਪਤਾ ਜਿੱਦਾਂ ਦੀ ਕੀਤੀ ਹੈ। ਬਿਲਕੁਲ, ਬਹੁਤ ਅੱਛੀ ਕਬੂਤਰਬਾਜ਼ੀ ਕੀਤੀ ਹੈ। ਉਹ ਵੀਜ਼ਾ ਖਰਾਬ ਕਰਕੇ ਨਵਾਂ ਵੀਜ਼ਾ ਬਣਵਾ ਕੇ ਹੁਣ ਗਿਆ। ਹਾਂਜੀ, ਜਿੱਦਾਂ ਦੇ ਕਬੂਤਰ ਨਿਕਲੇ ਪਹਿਲੇ ਦਿਨ ਸੌਦੇ ਉੱਥੋਂ ਭੇਜੇ। ਹਾਂਜੀ, ਚਾਚਾ ਅੱਜ ਸੌਦੇ ਚਲ ਗਿਆ, ਆਉਂਦਾ ਖਾਣ ਨੂੰ ਤਾਂ ਉਹ ਤਿਆਰ ਕਰ ਲਾ ਅਤੇ ਉਹ ਆਪਣਾ ਖੇਡ ਪਾਣੀ ਕਰਿਓ। ਹਾਂਜੀ, ਅਤੇ ਮੈਂ ਕਿਹਾ ਠੀਕ ਹੋ ਗਿਆ। ਜਦੋਂ ਖਾਣ ਨੂੰ ਅਗਲੇ ਦਿਨ ਆਉਣਾ ਸੀ ਸ਼ਹਿਰ, ਜਿਹੜੇ ਦੂਸਰੇ ਰਹਿੰਦੇ ਰੂੰਦੇ ਆ, ਅਤੇ ਉਹ ਵੀ ਮੈਂ ਉਹਨਾਂ 'ਤੇ ਲੈ ਲਈ ਉੱਥੋਂ ਲੈ ਲਿਓ। ਹਾਂਜੀ, ਠੀਕ ਹੋ ਗਿਆ। 10 ਵਜੇ ਟੈਲੀਫੋਨ ਆ ਗਿਆ ਵੀ ਕਬੂਤਰ ਹੀ ਚੋਰੀ ਹੋ ਗਏ। ਉੱਥੇ ਫਿਰ ਭੱਜ ਨੱਟ ਪੈ ਗਈ। ਹਾਂਜੀ, ਫਿਰ ਹਾਜੀ ਮੇਰੇ ਨਾਲ ਟੈਲੀਫੋਨ ਨਹੀਂ ਕੀਤਾ, ਸ਼ਰਮਸ਼ਾਰ ਹੋ ਗਿਆ, ਪਤਾ ਨਹੀਂ ਇੰਨਾ ਗਮਗੀਰ ਨਹੀਂ ਕੀਤਾ। ਹੁਣ 5 ਦਿਨਾਂ ਦਾ ਆਉਣ ਲੱਗਾ ਮੇਰੇ ਨਾਲ ਟੈਲੀਫੋਨ। ਹਾਂਜੀ, ਮੈਂ ਗੱਲ ਸੁਣ, ਦੁਨੀਆਂ ਦੇ ਕਬੂਤਰ ਇਕੱਠੇ ਕਰ ਦੂੰ ਮੈਂ ਜਿੱਥੋਂ ਆਖੇ। ਹਾਂਜੀ, ਅਤੇ ਪਰੇਸ਼ਾਨੀ ਕਾਹਨੂੰ ਲੈਂਦਾ, ਜਿਹੜੇ ਧੀ ਚੌਧ ਕੰਮ ਬਣ ਗਿਆ, ਇਹ ਅਖੀਰ ਫੜੇ ਜਾਣੇ ਨੇ, ਕਬੂਤਰੇ ਖਤਾਉਣੀਆਂ ਇਹਨਾਂ ਲੋਕਾਂ ਕੱਢੇ। ਹਾਂਜੀ, ਪਰ ਉਹ ਚੋਰੀ ਬਜ਼ਰ ਗਿੱਲ ਦੇ ਭਾਣਜੇ ਦੇ ਕਠਾਰਾਂ 'ਚ ਕੱਢ ਲਏ। ਆਪਣੇ ਜਿਹੜੇ ਹੁਣ ਦੇਖਣ ਵਾਲੇ ਆ ਬਾਬਾ ਜੀ, ਉਹਨਾਂ ਨੂੰ ਕਬੂਤਰਬਾਜ਼ੀ ਦੇ ਕੋਈ ਬਾਰੇ 'ਚ ਕੋਈ ਸ਼ਾਇਦ ਦੱਸਣੀ ਚਾਹੁੰਦੇ ਹੋਵੋ, ਕੋਈ ਤਿਆਰੀ ਦੇ ਬਾਰੇ 'ਚ, ਕੋਈ ਬਿਮਾਰੀ ਦੇ ਬਾਰੇ 'ਚ ਕੋਈ ਸ਼ਾਇਦ ਦੱਸ ਦਿਓ ਤਾਂ ਕਿ ਕਿਸੇ 'ਤੇ ਕੋਈ ਕੰਮ ਆਵੇ। ਵੇਖੋ ਜੀ, ਇੱਕ ਗੋਲੀ ਅਸੀਂ ਦੱਸ ਦਿੰਦੇ ਹਾਂ। ਹਾਂਜੀ, ਜਾਤੀ ਜਿਹੜੀ ਕਿਤੇ ਕਿਤੇ ਅਸੀਂ ਵੀ ਇਸਤੇਮਾਲ ਕਰਦੇ ਹਾਂ। ਅੱਛਾ ਜੀ, ਚੰਗੇ ਕਬੂਤਰ ਉਡਾਉਂਦੀ। ਅੱਛਾ, ਆਪ ਉਹਨੂੰ ਚੈੱਕ ਕਰਨਾ, ਯਾਨੀ ਕਿ ਬਾਜ਼ੀ 'ਚ ਛੱਡਣ ਲਈ ਤੁਸੀਂ ਗੋਲੀ ਲਾਉਂਦੇ? ਗੋਲੀ ਲਾਉਂਦੀ ਹੈ ਬਾਜ਼ੀ ਜਦੋਂ ਛੱਡਣੀ ਹੁੰਦੀ ਹੈ, ਪਰਵਾਜ਼ਾਂ 'ਚ ਨਹੀਂ ਅਸੀਂ ਕੁਝ ਕਰਦੇ। ਅੱਛਾ, ਮੋਟੀ ਵਾਲੇ ਇੱਕ ਡਾਲਡਾ ਕਾਟ। ਅੱਛਾ, ਡੈਲਟਾ ਕਾਟਲ। ਹਾਂਜੀ, 2 ਗੋਲੀਆਂ ਇਹ। ਹਾਂਜੀ, ਦੋ ਪਾ ਲੈਣ। ਠੀਕ ਹੈ ਜੀ, ਇੱਕ ਮੈਥੀ ਅਖਬਾਰ ਦੀ ਪਾ ਕੇ। ਠੀਕ, 3 ਗੋਲੀਆਂ ਬਣਾ ਕੇ। ਹਾਂਜੀ, ਵਿੱਚ ਇਹਦੇ ਮੈਦਾ ਪਾਉਣਾ ਓਨਾ ਕੁ ਜਿੰਨਾ ਕੁ ਰਲਾ ਕੇ ਗੋਲੀਆਂ ਸੈੱਟ ਹੋ ਜਾਣ। ਹਾਂਜੀ, ਗਿੱਲਾ ਕਰਕੇ, ਮਿਸਾਲ ਵਿੱਚ ਗਿੱਲਾ ਕਰਨਾ, ਗੋਲੀਆਂ ਵੱਜਣ। ਹਾਂਜੀ, ਉਹਨਾਂ ਪਾ ਲੈਣਾ। ਹਾਂਜੀ, ਉਹ ਪਾ ਕੇ ਗੋਲੀਆਂ ਬਣਾਉਣੀਆਂ, ਇਹਨਾਂ ਗੋਲੀਆਂ ਦੀਆਂ 16। ਠੀਕ ਹੈ, ਜੇ ਜ਼ਿਆਦਾ ਗਰਮੀ ਹੈ ਤਾਂ 20 ਕਰ ਲੈਣਾ, ਨਰਮ ਕਰ ਦੇਣਾ। ਠੀਕ ਹੈ, ਅਤੇ ਗੋਲੀਆਂ ਬਣਾ ਕੇ ਕਬੂਤਰ ਡਰਾਉਣਾ, ਆਪੇ ਮਾਸ਼ਾ ਅੱਲਾ ਵੇਖੋਗੇ ਉੱਤੇ ਖਲੋਤਾ ਰਹੂ ਕਬੂਤਰ। ਮੇਰੇ ਦੇਖਣ ਵਾਲੇ ਵੀਰ ਮੈਨੂੰ ਬੜੀਆਂ ਸਿਫਾਰਿਸ਼ਾਂ ਕਰਦੇ ਆ ਵੀ ਉਸਤਾਦਾਂ ਕੋਲੋਂ ਨਾ ਕੋਈ ਨੁਸਖਾ ਵੀ ਆਖਤ ਲੈ ਕੇ ਦਿਆ ਕਰੋ। ਲਓ, ਬਾਬਾ ਜੀ ਨੇ ਅੱਜ ਤੁਹਾਨੂੰ ਡਾਇਰੈਕਟ ਗੋਲੀ ਦੱਸ ਦਿੱਤੀ ਆ ਕਿ ਤੁਸੀਂ ਆਹ ਗੋਲੀ ਬਣਾ ਕੇ ਤੁਸੀਂ ਬਾਜ਼ੀ ਦੇ ਵਿੱਚ ਇਹ ਜਿਹੜੀ ਗੋਲੀ ਆ ਉਹ ਇਸਤੇਮਾਲ ਕਰ ਸਕਦੇ ਹੋ। ਹਾਂਜੀ, ਅਤੇ ਬਾਕੀ ਰਹਿ ਗਈ ਗੱਲ, ਇਹ ਜਿਹੜਾ ਚੈਨਲ ਤੁਸੀਂ ਬਣਾਇਆ ਸਰਕਾਰ, ਹਾਂਜੀ, ਬੜਾ ਅੱਛਾ ਹੈ। ਹਾਂਜੀ, ਇਹਦੇ ਨਾਲ ਅਮਦਾਦ ਕਰਨੀ ਚਾਹੀਦੀ ਹੈ। ਇੱਕ ਕਬੂਤਰਬਾਜ਼ੀ 'ਚ 2 ਨੰਬਰ ਕੰਮ ਨਹੀਂ ਕਰਨਾ ਚਾਹੀਦਾ। ਹਾਂਜੀ, ਸੱਚ ਚੱਲੋ, ਹੱਕ 'ਤੇ ਚੱਲੋ। ਹਾਂਜੀ, ਅੱਲਾ ਦੇ ਆਸਰੇ ਚੱਲੋ, ਹਰ ਕੇ ਨਾ ਹੋਵੇ ਮੁਸੀਬਤਾਂ 'ਚ ਵੜੋ ਅਤੇ ਮੈਂ ਨਹੀਂ ਹਰਿਆ ਅਤੇ ਮੈਂ ਨਹੀਂ ਹਰਿਆ, ਇਹ ਗੱਲ ਚੰਗੀ ਨਹੀਂ। ਹਾਂਜੀ, ਇਹਦੇ ਨਾਲ ਕਬੂਤਰਬਾਜ਼ੀ ਦਾ ਸ਼ੌਕ ਜਿਹੜਾ ਸ਼ੌਕ ਖਰਾਬ ਹੁੰਦਾ, ਬਦਨਾਮ ਹੋਈਦਾ, ਲੜਾਈ ਦੇ ਵਿੱਚ ਕਰਨੀ ਬਦਨਾਮ ਹੋਈਦਾ। ਹਾਂਜੀ, ਪਿਆਰ ਮੁਹੱਬਤ ਨਾ ਪਰ। ਹਾਂਜੀ ਹਾਂਜੀ, ਕਬੂਤਰਬਾਜ਼ੀ ਦੇ ਵਿੱਚ ਇਹ ਨਹੀਂ, ਜਿੰਨੀਆਂ ਜਿੱਤਦੀਆਂ ਦੱਸੀਆਂ ਤੁਹਾਨੂੰ ਗੱਲਾਂ, ਹਾਰਦੇ ਵੀ ਆਏ ਆ। ਹਾਂਜੀ, ਪਰ ਫਾਈਨਲਾਂ ਦੇ ਵਿੱਚ ਅੱਲਾ ਨੇ ਇੱਜ਼ਤ ਦਿੱਤੀ ਆ। ਹਾਂਜੀ, ਜਿਹੜੇ ਜਿਹੜੇ ਹੋਏ ਨੇ, ਅਤੇ ਜੇ ਕੋਈ ਮਾੜਾ ਸੱਜਣ ਆ ਗਿਆ, ਗਰੀਬ ਦਾਣੇ ਵਾਲਾ ਵੀ ਚੁੱਕ ਲਿਆਉਂਦੇ ਆ, ਥੋੜ੍ਹੇ ਵਾਲੇ ਵੀ ਸ਼ੌਕ ਹਜ਼ਾਰ 'ਚ ਕਰਦੇ ਨੇ। ਹਾਂਜੀ, ਉਹ ਫਿਰ ਤਕੜੇ ਕਬੂਤਰ ਪੈ ਜਾਣ, ਹਾਰ ਵੀ ਜਾਈਦਾ। ਹਾਂਜੀ ਬਿਲਕੁਲ ਜੀ। ਹਾਂਜੀ ਬਿਲਕੁਲ, ਇਹਦੇ ਵਿੱਚ ਪਾਣੀ ਤਾਂ ਪੂਰਾ ਕਰ ਲੈਂਦਾ, ਇਹਦੇ 'ਚ ਖੂਨ ਪੈਦਾ ਨਹੀਂ ਪੂਰਾ ਕਰ ਸਕਦਾ ਇਨਸਾਨ। ਬਿਲਕੁਲ, ਅਤੇ ਹਰੀ ਦਾ ਵੀ ਹੈ। ਹਾਂਜੀ, ਅਤੇ ਪਰ ਇੱਜ਼ਤ ਕਰੋ ਉਸਤਾਦਾਂ ਦੀ। ਹਾਂਜੀ, ਪਿਆਰ ਨਾਲ 2 ਨੰਬਰਬਾਜ਼ੀ ਦੇ ਵਿੱਚ ਕੰਮ ਨਾ ਕੋਈ ਕਰੋ, ਜੋ ਇਨਸਾਫ ਨਾਲ ਸਵਾਦ ਆਉਂਦਾ ਉਹ ਕਬੂਤਰਬਾਜ਼ੀ ਦਾ 2 ਨੰਬਰ ਤਾਂ। ਹਾਂਜੀ, ਨਾ ਹੀ ਕਾਮਯਾਬ ਹੁੰਦਾ ਜੇ 2 ਨੰਬਰ ਬੰਦਾ। ਬਿਲਕੁਲ, ਹਕੀਕਤ ਲਈ ਕਬੂਤਰਬਾਜ਼ੀ ਨੂੰ ਰਲ ਕੇ ਅਸੀਂ ਉੱਤੇ ਚੱਕਣ ਦੀ ਕੋਸ਼ਿਸ਼ ਕਰਨੀ ਆ, ਕਬੂਤਰਬਾਜ਼ੀ ਨੂੰ ਅਸੀਂ ਚੰਗੀ ਖੇਡ ਬਣਾਉਣਾ। ਇਹ ਸਾਡਾ ਇਕੱਲਿਆਂ ਦਾ ਚੈਨਲ, ਸਾਡੇ ਜਿੰਨੇ ਵੀ ਸ਼ੌਕੀਨ ਵੀਰ ਆ ਉਹਨਾਂ ਸਾਰਿਆਂ ਦਾ ਇਹ ਚੈਨਲ ਆ ਜੀ, ਇਹ ਕਬੂਤਰਬਾਜ਼ ਭਾਈਆਂ ਦਾ ਚੈਨਲ ਆ। ਇਸ ਕਰਕੇ ਸਾਡੀ ਕੋਸ਼ਿਸ਼ ਇਹ ਆ, ਇਹ ਚੈਨਲ ਬਣਾਉਣ ਦਾ ਸਾਡਾ ਮਕਸਦ ਇਹ ਨਹੀਂ ਕਿ ਅਸੀਂ ਬੰਦਿਆਂ ਨੂੰ ਚੱਕ ਕੇ ਉੱਪਰ ਲੈ ਕੇ ਆਈਏ, ਅਸੀਂ ਕਬੂਤਰਬਾਜ਼ੀ ਨੂੰ ਵੀ ਚੱਕ ਕੇ ਲੈ ਕੇ ਆਉਣਾ, ਜਿਹੜਾ ਚੰਗਾ ਸ਼ੌਕ ਕਰਦਾ ਉਸ ਬੰਦੇ ਨੂੰ ਵੀ ਅਸੀਂ ਅੱਗੇ ਲੈ ਕੇ ਆਵਾਂਗੇ। ਇਨਸ਼ਾਅੱਲਾ ਕਿਸੇ ਨਵੇਂ ਖਿਡਾਰੀ ਤੁਹਾਡੇ ਕੋਲ ਨਵੀਂ ਇੰਟਰਵਿਊ ਲੈ ਕੇ ਹਾਜ਼ਰ ਹੁੰਦੇ ਹਾਂ। ਹੁਣ ਤੁਹਾਨੂੰ ਬਾਬਾ ਜੀ ਦੇ ਕਬੂਤਰਾਂ ਦਾ ਵੀ ਸ਼ੌਕ ਕਰਾਉਂਦੇ ਹਾਂ, ਆ ਜਾਓ ਕਰਦੇ ਹਾਂ ਜੀ ਬਾਬਾ ਜੀ ਦੇ ਕਬੂਤਰਾਂ ਦਾ ਸ਼ੌਕ, ਨਵੀਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਅਸਲਾਮ ਵਾਲੇ।